ਸ਼ੇਰੇ ਪੰਜਾਬ 600 AM ਤੇ ਨਿੱਘਾ ਹਾਰਦਿਕ ਸਵਾਗਤ ਹੈ। ਮੈਂ ਤੁਹਾਡਾ ਮੇਜ਼ਬਾਨ ਹਰਜੀਤ ਸਿੰਘ ਗਿੱਲ ਦਾ ਹਰਜੀਤ ਸਿੰਘ ਗਿੱਲ ਸ਼ੋਅ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। 10:15 ਹੋਏ ਨੇ। 21 ਅਕਤੂਬਰ ਦਾ ਦਿਨ ਹੈ, ਵਰ੍ਹਾ 2022 ਦਾ, ਸ਼ੁੱਕਰਵਾਰ ਹੈ, ਯੋਮਲ ਯੋਮਾ ਤੇ 5 ਕੱਤਕ ਨਾਨਕਸ਼ਾਹੀ ਸੰਮਤ 554 ਅਹਲਨ व सहलन या ਖਲਕ। ਪੰਜਾਬ ਨੂੰ ਦੇਸ਼ ਪੰਜਾਬ ਦੇ ਝਰੋਖੇ ਚੋਂ ਸਰਦਾਰ ਨਮਕੀਨ ਸਿੰਘ ਪੱਤੀ ਗੱਲਬਾਤ ਕਰਨਗੇ। ਪੱਤੀ ਆਉਣਾ ਤੋਂ ਬਾਅਦ ਫਿਰ ਮਹਿੰਗਾਈ ਦੀਆਂ ਕੁਛ ਗੱਲਾਂ, ਤੁਹਾਡੇ ਸਰੀ ਮੋਰੀਅਲ ਹਸਪੀਟਲ ਦੀਆਂ ਗੱਲਾਂ ਤੇ ਨਾਲ ਦੇਸ਼ ਪੰਜਾਬ ਦੀਆਂ ਗੱਲਾਂ, ਦੀਵਾਲੀ ਦਾ ਪਰ ਸੋਮਵਾਰ ਨੂੰ ਵੀ ਗੱਲ ਕਰਾਂਗੇ। ਤੇ ਨਾਲ ਆਖਰੀ ਘੰਟੇ ਦੇ ਵਿੱਚ ਆਪੋਜੀਸ਼ਨ ਦੇ ਲੀਡਰ ਆਨਰੇਬਲ ਪੀਅਰ ਪੋਲੀਐਵ 12:30 ਵਜੇ ਆਉਣਗੇ। ਗੱਲਬਾਤ ਉਹਨਾਂ ਨਾਲ ਹੋਣੀ ਹੈ ਕਿ ਕੀ ਹੋ ਰਿਹਾ ਓਟਵਾ ਦੇ ਵਿੱਚ। ਕੱਲ੍ਹ ਪ੍ਰਾਈਮ ਮਿਨਿਸਟਰ ਟਰੂਡੋ ਇੱਥੇ ਆਏ ਹੋਏ ਸਨ ਫੰਡ ਰੇਜ਼ਿੰਗ ਦੇ ਉੱਪਰ, ਅਤੇ ਉਹਨਾਂ ਦੇ ਖਿਲਾਫ ਮੁਜ਼ਾਹਰਾ ਵੀ 132 ਤੇ ਹੋਇਆ, ਲੋਕ ਖੜ੍ਹੇ ਸਨ। ਅਤੇ ਕਿੱਧਰ ਨੂੰ ਰਾਜਨੀਤੀ ਚੱਲ ਰਹੀ ਹੈ, ਟ੍ਰਿਪਲ ਟੈਕਸ ਕੀ ਹੈ, ਅਤੇ ਇਮੀਗ੍ਰੇਸ਼ਨ 5th ਸਟੇਟ ਨੇ ਜਿਹੜਾ ਕੁਝ ਦੱਸਿਆ, ਕਲੈਪਸਿੰਗ ਜਿਹੜੀ ਹੋ ਰਹੀ ਹੈ, ਅਤੇ 1 ਮਿਲੀਅਨ ਲੋਕ ਵੇਟ ਕਰ ਰਿਹਾ 10 ਲੱਖ ਦੇ ਕਰੀਬ। ਇਹ ਸਾਰੀਆਂ ਗੱਲਾਂ ਬਾਤਾਂ ਪੀਅਰ ਪੋਲੀਐਵ ਦੇ ਨਾਲ ਕਰਾਂਗੇ। ਅਤੇ ਤੁਸੀਂ ਵੀ ਸ਼ਾਮਲ ਹੋਣਾ। 604 204 0600 604204 0600 ਆਨ-에ਅਰ ਨੰਬਰ ਹੈ, ਅਤੇ 604 729 1224 ਵਟਸਐਪ ਤੇ ਟੈਕਸਟ ਲਈ ਨੰਬਰ ਹੈ 604 729 1224। ਅਸ਼ਰਾ ਤਮਾਨੀਆਂ ਤਹਿਕੀਕ ਤਲਾਤੀਨ ਤਾਨੀਆਂ। 10:18 ਹੋਏ ਨੇ ਤੇ 13 ਸਕਿੰਟ ਨੂੰ ਤਾਨੀਆਂ ਕਹਿੰਦੇ। ਤਾਨੀਆਂ ਕੋਠਿਆਂ ਤੋਂ ਉੱਚਾ ਸਾਨੂੰ ਤੇਰੇ ਉੱਤੇ ਮਾਣ ਚੰਨਾ, ਤੂੰ ਹੀ ਸਾਡੀ ਢਾਲ ਸਫਾ ਜੰਗ ਵੇ। ਕੋਠਿਆਂ ਤੋਂ ਉੱਚਾ ਸਾਨੂੰ ਤੇਰੇ ਉੱਤੇ ਮਾਣ ਚੰਨਾ, ਤੂੰ ਹੀ ਸਾਡੀ ਢਾਲ ਸਫਾ ਜੰਗ ਵੇ। ਸਾਨੂੰ ਤੇਰੇ ਹੇਜਲੇ ਆ ਰੋਸੇ ਚੰਨਾ ਮੇਰੇ ਆਵੇ, 100 ਵਾਰੀ ਪਾਸਾ ਵੱਟ ਲੰਘ ਵੇ। ਪਿਆਰ ਸਾਡਾ ਭਸਰੇ ਦਾ ਫੁੱਲ ਜਿਉਣ ਜੋਗਿਆ ਵੇ, ਸੁੱਚਾ ਤੇ ਸ਼ਫਾਫ ਚਿੱਟਾ ਰੰਗ ਵੇ। ਇੱਕ ਤੇਰੇ ਪੋਟਿਆਂ ਦੀ ਚੋਟ ਨਾਲ ਚੰਨਾ ਸਾਡੇ ਲਹੂ ਵਿੱਚ ਵੱਜੇ ਮਰਦੰਗ ਵੇ। ਕਿੱਕਰਾਂ ਵੀ ਲੈਂਦੀਆਂ ਪਤਾਸਿਆਂ ਦੇ ਸੁਪਨੇ, ਤੇ ਰੱਬ ਬਣ ਜਾਂਦਾ ਇੱਥੇ ਜੰਡ ਵੇ। ਹੁਣ ਇੱਕੋ ਚਾਹ ਸਾਨੂੰ ਨੈਣ ਤੇਰੇ ਤੱਕਣੇ ਦਾ, ਉੱਡ ਗਈ ਭੰਬੀਰੀ ਬਣ ਸੰਗ ਵੇ। ਸੱਚੀ ਸਾਨੂੰ ਤੇਰਿਆਂ ਕਲਾਵਿਆਂ ਦੀ ਸਹੁੰ ਲੱਗੇ, ਤੇਰੇ ਬਿਨਾਂ ਜ਼ਿੰਦਗੀ ਬਰੰਗ ਵੇ। ਰਾਤੀ ਤੇਰੀ ਯਾਦ ਵਾਲੀ ਰੁਮਕੀ ਹਵਾ ਤੇ ਸਾਡੇ ਨੀਂਦਰਾਂ ਦੇ ਬਣ ਗਏ ਪਤੰਗ ਵੇ। ਬੰਨੀ ਫਿਰਾਂ ਚੀਚੀ ਨਾਲ ਅੱਜ ਵੀ ਮੈਂ ਚੰਨਾ ਤੇਰੀ, ਰੇਸ਼ਮੀ ਰਮਾਲ ਇਹੀ ਯਾਦ ਵੇ। ਮਿਲੇ ਸੀ ਜਦੋਂ ਵੀ ਉਦੋਂ ਨਿੱਕਾ ਜਿਹਾ ਸੀ ਹੁੰਦਾ, ਅੱਜ ਮੇਰੇ ਜਿੱਡਾ ਹੋ ਗਿਆ ਕਮਾਦ ਵੇ। ਜਿਹੜੇ ਨਿੰਮ ਥੱਲੇ ਹੁਣ ਲੱਗਦੀਆਂ ਤੀਆਂ, ਉਹਨੂੰ ਪਤਾ ਹੁੰਦਾ ਕੁੜੀਆਂ ਦੇ ਰਾਜ਼ ਵੇ। ਕਾਸ਼ ਵੇ ਕਿਤੇ ਤੂੰ ਸਾਡੇ ਚਾਵਾਂ ਦੀਆਂ ਦੌੜੀਆਂ ਨੂੰ ਜਾਂਦਾ ਜਿਉਣ ਜੋਗਿਆ ਸੁਹਾਗ ਵੇ। ਬੀਜਦੇ ਹਾਂ ਅਸੀਂ ਚੰਨਾ ਕਣਕਾਂ ਦੇ ਦਾਣੇ, ਫਿਰ ਕਾਹਤੋਂ ਉੱਗ ਪੈਂਦਾ ਏ ਬਿਆਜ ਵੇ। ਸ਼ਗਨਾਂ ਦੇ ਰੰਗ ਜਿਹੀ ਲਾਲਿਆਂ ਦੀ ਵਹੀ ਸਾਡੇ ਪਲਕਾਂ ਤੋਂ ਝਾੜ ਦਿੰਦੀ ਖਾਬ ਵੇ। ਲੱਖ ਵਾਰੀ ਹੁੰਦੀਆਂ ਨੇ ਸੱਧਰਾਂ ਕਰੰਡ ਭਾਵੇਂ, ਤਾਂ ਵੀ ਖਿੜ ਪੈਂਦੇ ਨੇ ਗੁਲਾਬ ਵੇ। ਗਮਾਂ ਨੂੰ ਪੜ੍ਹਾਉਂਦੇ ਸਾਡੇ ਅਨਪੜ੍ਹ ਹਾਸਿਆਂ ਦੀ, ਕੰਧਾਂ ਕੋਠੇ ਟੱਪ ਗਈ ਆਵਾਜ਼ ਵੇ। ਕੰਧਾਂ ਕੋਠੇ ਟੱਪ ਗਈ ਆਵਾਜ਼ ਵੇ। ਆਹ ਗੀਤ ਵੀ ਮਨਵਿੰਦਰ ਮਾਨ ਨੇ ਲਿਖਿਆ, ਆਹ 17 ਵੀ ਮਨਵਿੰਦਰ ਮਾਨ ਦੀਆਂ ਨੇ। ਬੱਲੇ ਓ ਸ਼ੇਰਾ। ਇਹ ਗੀਤ ਦੇ ਵਿੱਚ ਸਾਰੇ ਦੇ ਵਿੱਚ ਸੰਗ ਦੀ ਉਹ ਗਾਥਾ ਹੈ ਵੀ ਸੰਗ ਨੂੰ ਤੋੜਨਾ ਕਿਵੇਂ ਆ, ਸੰਗ ਨੂੰ ਰੱਖਣਾ ਕਿਵੇਂ ਆ। ਸੰਗ ਜਿਹੜੀ ਹੈ ਉਹ ਮੂੰਹੋਂ ਕਿਉਂ ਨਹੀਂ ਬੋਲਦੀ, ਆਪਣੇ ਸਰਦਾਰ ਨੂੰ ਕਿਉਂ ਕਹਿ ਰਹੀ ਹੈ ਸਰਦਾਰਨੀ ਕਿ ਮੇਥੋਂ ਨਹੀਂ ਕਹਿ ਹੁੰਦਾ, ਵੰਗ ਦਾ ਨਾਪ ਤੂੰ ਹੀ ਲੈ। ਦਿਲ ਦਾ ਤੂੰ ਕੋਰਾ, ਜਿੱਥੋਂ ਸੰਗ ਗਈ ਤੇ ਉੱਥੋਂ ਸਭ ਕੁਛ ਗਿਆ। ਚੱਲੀਏ ਪੰਜਾਬ ਨੂੰ ਫਿਰ। ਦੇਸ਼ ਪੰਜਾਬ ਦੇ ਝਰੋਖੇ ਦੇ ਵਿੱਚੋਂ ਸਰਦਾਰ ਨਮਕੀਨ ਸਿੰਘ ਪੱਤੀ ਗੱਲਬਾਤ ਤੁਹਾਡੇ ਨਾਲ ਕਰਨਗੇ। ਸਰਦਾਰ ਨਮਕੀਨ ਸਿੰਘ ਪੱਤੀ ਜੀ, ਸਵਾਗਤ ਹੈ, ਸਤਿ ਸ੍ਰੀ ਅਕਾਲ। ਸ਼ੁਕਰੀਆ ਜੀ ਗਿੱਲ ਸਾਹਿਬ। ਸਭ ਤੋਂ ਪਹਿਲਾਂ ਤੁਹਾਨੂੰ ਅਤੇ ਸ਼ੇਰੇ ਪੰਜਾਬ ਰੇਡੀਓ ਸੁਣ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ। ਜਗਮੀਤ ਸਿੰਘ ਬਰਾੜ ਦੀ ਵਿਗੜੋ ਪਊ, ਮੈਨੂੰ ਲੱਗਦਾ ਹੈ ਮਲੂਕਾ ਲਾਤਾ ਪਿੱਛੇ ਫਿਰ। ਜੀ ਗਿੱਲ ਸਾਹਿਬ,
ਸਥਿਤੀ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ, ਉਹ ਕੋਈ ਬਹੁਤੀ ਸਾਜ਼ਗਾਰ ਨਜ਼ਰ ਨਹੀਂ ਆ ਰਹੀ। ਕੱਲ ਆਪਾਂ ਗੱਲ ਕੀਤੀ ਸੀ ਕਿ ਬੀਬੀ ਜਗੀਰ ਕੌਰ ਕਹਿੰਦੀ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਮੈਨੂੰ ਦੇ ਦਿਓ, ਔਰ ਉਧਰੋਂ ਬੀਬੀ ਜਗੀਰ ਕੌਰ ਤੇ ਧਾਮੀ ਸਾਹਿਬ ਦੇ ਵਿਚਾਲੇ ਪੂਰਾ ਮਸਲਾ ਪ੍ਰਧਾਨਗੀ ਨੂੰ ਲੈ ਕੇ ਫਸਿਆ ਹੋਇਆ। ਇਸੇ ਦਰਮਿਆਨ ਜਗਮੀਤ ਸਿੰਘ ਬਰਾੜ ਨੂੰ ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੱਲੋਂ ਇੱਕ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤਾ ਗਿਆ। 1 ਹਫ਼ਤੇ 'ਚ ਉਹਦਾ ਜਵਾਬ ਮੰਗ ਲਿਆ। ਦਰਅਸਲ ਪਿਛਲੇ ਦਿਨਾਂ ਦੇ ਵਿੱਚ ਜਗਮੀਤ ਸਿੰਘ ਬਰਾੜ ਨੇ ਕਾਫੀ ਬਿਆਨ ਨੇ ਜਿਹੜੇ ਉਹ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਮਾਮਲੇ ਦੇ ਵਿੱਚ ਦਿੱਤੇ ਸੀ। ਹੁਣ ਅਕਾਲੀ ਦਲ ਵਾਲੇ ਕਿੱਥੇ ਬਰਦਾਸ਼ਤ ਕਰਦੇ ਨੇ। ਜਗਮੀਤ ਬਰਾੜ ਅੱਜ ਬੋਲ ਵੀ ਰਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਨੇ ਜਿਸ ਦਿਨ ਇਹ ਕਿਹਾ ਸੀ ਕਿ ਅਕਾਲੀ ਦਲ ਦਾ ਪ੍ਰਧਾਨ ਮੈਂ ਸੀ, ਹਾਂ ਰਹਾਂਗਾ, ਮੈਂ ਉਸ ਦਿਨ ਹੀ ਕਹਿੰਦਾ ਬਰਦਾਸ਼ਤ ਨਹੀਂ ਕੀਤਾ। ਔਰ ਜਗਮੀਤ ਸਿੰਘ ਬਰਾੜ ਗਿੱਲ ਸਾਹਿਬ ਉਹ ਲੀਡਰ ਹੈ ਜਿਹੜਾ ਜਿਸ ਵੀ ਪਾਰਟੀ ਦੇ ਵਿੱਚ ਜਾਂਦਾ ਉੱਥੇ ਬਖੇੜਾ ਤਾਂ ਖੜਾ ਹੁੰਦਾ ਹੀ ਹੈ। ਕਾਂਗਰਸ ਹੋਵੇ, ਤਰਨਮੂਲ ਕਾਂਗਰਸ ਦੇ ਵਿੱਚ ਵੀ ਚਲਿਆ ਗਿਆ ਸੀ। ਮਮਤਾ ਬੈਨਰਜੀ ਨੇ ਪੰਜਾਬ ਦਾ ਲੀਡਰ ਬਣਾਤਾ ਸੀ। ਰਾਜ ਸਭਾ ਮਿਲ ਜਾਂਦੀ, ਕੁਛ ਹੋਰ ਹੋ ਜਾਂਦਾ, ਕਿਤੇ ਨਾ ਕਿਤੇ ਆਉਣ ਵਾਲੇ ਸਮੇਂ 'ਚ ਹੋ ਸਕਦਾ ਸੀ ਇਹਦਾ ਵੀ ਦਾਜ ਆ ਮਾੜਾ ਮੋਟਾ ਲੱਗ ਜਾਂਦਾ। ਪਰ ਇਹਨੂੰ ਲੱਗਿਆ ਕਿ ਅਕਾਲੀ ਦਲ ਵਾਪਸੀ ਕਰੂ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਚਲਾ ਗਿਆ। ਸਿਕੰਦਰ ਸਿੰਘ ਮਲੂਕਾ ਹੋਰਾਂ ਤੇ ਦੀ ਬਣਦੀ ਨਹੀਂ, ਮੌੜ ਮੰਡੀ ਤੋਂ ਮਲੂਕਾ ਟਿਕਟ ਭਾਲਦਾ ਸੀ, ਰਾਮਪੁਰੇ ਵਾਲੀ ਆਪਦੇ ਮੁੰਡੇ ਨੂੰ ਭਾਲਦਾ ਸੀ। ਉੱਥੇ ਲਿਜਾ ਕੇ ਜਦੋਂ ਮਲੂਕੇ ਦੇ ਮਸਲੇ ਦੇ ਵਿੱਚ ਜਗਮੀਤ ਬਰਾੜ ਨੂੰ ਉੱਥੇ ਖੜਾ ਕਰਤਾ। ਇਹ ਗੋਰਾ ਨਾ ਜਿਹੜਾ ਸੁਖਬੀਰ ਬਾਦਲ ਨੇ ਪ੍ਰਕਾਸ਼ ਸਿੰਘ ਬਾਦਲ ਤੋਂ ਸਿੱਖਿਆ। ਗਿੱਲ ਸਾਹਿਬ ਅਸੀਂ ਦੇਖਿਆ ਬਰਨਾਲੇ ਸੰਗਰੂਰ ਵਾਲਿਆਂ ਨੇ ਢੀਂਡਸੇ ਨੂੰ ਜਦੋਂ ਥਾਪੀ ਦਿੱਤੀ, ਸਰਜੀਤ ਸਿੰਘ ਬਰਨਾਲਾ ਪਰਿਵਾਰ ਪਾਸੇ ਕੀਤਾ। ਜਦੋਂ ਢੀਂਡਸਾ ਪਰਿਵਾਰ ਪਾਸੇ ਕਰਨਾ ਸੀ, ਸਰਜੀਤ ਸਿੰਘ ਬਰਨਾਲਾ ਦੇ ਪਰਿਵਾਰ ਨੂੰ ਥਾਪੀ ਦੇਤੀ। ਇਹੀ ਕੁਝ ਮਾਝੇ 'ਚ ਚੱਲਿਆ, ਇਹੀ ਦੁਆਬੇ 'ਚ ਚੱਲਿਆ। ਪ੍ਰਕਾਸ਼ ਸਿੰਘ ਬਾਦਲ ਹੋਰੀ ਬੜੀ ਸੇਫਲੀ ਇਹ ਚੀਜ਼ਾਂ ਕਰਦੇ ਸੀ। ਸੁਖਬੀਰ ਬਾਦਲ ਤੋਂ ਹੁੰਦੀਆਂ ਨਹੀਂ, ਕਰਨ ਦੀ ਕੋਸ਼ਿਸ਼ ਕਰ ਰਿਹਾ। ਤਾਂ ਹੁਣ ਮਲੂਕਾ ਹੋਰਾਂ ਨੂੰ ਥਾਪੀ ਦੇਤੀ, ਪਹਿਲਾਂ ਜਗਮੀਤ ਬਰਾੜ ਨੂੰ ਮਲੂਕੇ ਦੇ ਖਿਲਾਫ ਥਾਪੀ ਦਿੱਤੀ ਸੀ। ਸੋ ਇਹ ਸਾਰੇ ਮਸਲੇ ਦੇ ਵਿੱਚ ਅਸਲ ਥਾਪੀਆਂ ਤਾਂ ਜਿਹੜਾ ਉਹ ਮਨਜਿੰਦਰ ਸਿੰਘ ਸਿਰਸਾ ਦੇ ਰਿਹਾ ਜਾਂ ਭਾਜਪਾ ਦੇ ਰਹੀ ਹੈ। ਜੀ ਗੱਲ ਸਾਹਿਬ ਉਹਦੀਆਂ ਚੜ੍ਹ ਮੱਚੀਆਂ ਬਈ, ਜਿਵੇਂ ਲੀਡਰ ਬਣਿਆ ਅਕਾਲੀ ਦਲ ਦੇ ਵਿੱਚੋਂ, ਤੇ ਹੁਣ ਕਹਿੰਦੇ ਅਮਿਤ ਸ਼ਾਹ ਦੇ ਸਿੱਧੇ ਅੰਦਰ ਕਾਰ ਜਾਂਦੀ ਆ ਮਨਜਿੰਦਰ ਸਿਰਸੇ ਦੀ। ਅੱਛਾ, ਗੁਰਮੀਤ ਰਾਮ ਰਹੀਮ ਹੋਣੀ ਕਹਿੰਦੇ ਵੀ ਨਵਾਂ ਡੇਰਾ ਬਣਾਉਣਾ ਅਸੀਂ, ਤੇ ਮੈਨੂੰ ਇਹ ਲੱਗਦੀ ਆ ਕਹਾਣੀ ਉੱਧਰੋਂ ਮਸੀਹੀ ਭਾਈਚਾਰਾ ਖੜਾ ਕਰਤਾ ਹੈ, ਉੱਧਰੋਂ ਇੱਧਰ ਡੇਰੇ ਦੇ ਪੈਰੋਕਾਰ। ਲੱਗਦਾ 6 ਮਹੀਨੇ ਦੇ ਵਿੱਚ ਕੜਮਚੂ ਬੋਲੂਗਾ ਸਰਕਾਰ ਦਾ, ਜਿੱਧਰ ਨੂੰ ਚੱਲੀ ਆ ਕਹਾਣੀ। ਕਿੱਥੇ ਡੇਰਾ ਬਣਾਉਣਾ ਹੈ? ਸਨਾਮ 'ਚ ਬਣਾਉਣ ਨੂੰ ਫਿਰਦਾ ਗਿੱਲ ਸਾਹਿਬ। ਇਹ ਦੇਖੋ ਪਹਿਲਾਂ ਵੀ ਸਿਰਸੇ ਤੋਂ ਬਾਅਦ ਪੰਜਾਬ 'ਚ ਦੂਜੇ ਨੰਬਰ ਦਾ ਡੇਰਾ ਹੈਗਾ ਜਿਹੜਾ ਸਲਾਦਪੁਰੇ ਦੇ ਵਿੱਚ ਬਠਿੰਡੇ, ਜਿੱਥੇ ਨੇ ਉਹ ਵਿਵਾਦਤ ਪੋਸ਼ਾਕ ਪਹਿਨ ਕੇ ਸਾਰੇ ਮਸਲੇ ਦੇ ਵਿੱਚ ਗੱਲ ਸਾਹਮਣੇ ਆਈ ਸੀ। ਹੁਣ ਸਨਾਮ ਦੇ ਵਿੱਚ, ਸਨਾਮ ਹੁਣ ਉਹ ਏਰੀਆ ਜਿਹੜਾ ਭਗਵੰਤ ਮਾਨ ਦਾ, ਸਨਾਮ ਹੀ ਕਿਉਂ, ਸੰਗਰੂਰ ਜ਼ਿਲ੍ਹਾ ਕਿਉਂ? ਵਾਕਈ ਗਿੱਲ ਸਾਹਿਬ ਜਿੱਧਰ ਨੂੰ ਤੁਸੀਂ ਗੱਲ ਕੀਤੀ ਉਸ ਪਾਸੇ ਕਹਾਣੀ ਤੁਰਦੀ ਹੈ। ਤਾਂ ਸਨਾਮ ਦੇ ਵਿੱਚ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਵੱਡਾ ਡੇਰਾ ਗਾ ਜਿਹੜਾ ਉਹ ਬਣਾਉਣ ਜਾ ਰਿਹਾ, ਤਿਆਰੀ ਪੂਰੀ ਹੋ ਗਈ। ਦੂਜੀ ਵੱਡੀ ਗੱਲ ਇਹ ਹੈ ਕਿ ਪੈਰੋਲ ਦੇ ਉੱਤੇ ਜਿਵੇਂ ਬਾਹਰ ਆ ਰਿਹਾ, ਜਦੋਂ ਚੋਣਾਂ ਹੁੰਦੀਆਂ ਨਾਲ ਦੀ ਨਾਲ 30-40 ਦਿਨ ਦੀ ਪੈਰੋਲ ਇਹਨੂੰ ਦੇ ਦਿੰਦੇ ਨੇ। ਚੋਣਾਂ ਨਿਬੜੀਆਂ ਚੱਕ ਕੇ ਬਾਬਾ ਅੰਦਰ, ਫਿਰ 30-40 ਦਿਨ ਦੀ ਪੈਰੋਲ। ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੈਂਕੀ ਕੈਟ ਵਾਂਗੂ ਪੱਕਾ ਹੀ ਬਾਹਰ ਆਇਆ ਲਿਓ। ਉਮਰ ਕੈਦ ਉਹਨੂੰ ਵੀ ਹੋਈ ਸੀ, ਉਮਰ ਕੈਦ ਇਹਨੂੰ ਵੀ ਹੋਈ ਆ, ਤੇ ਉਮਰ ਕੈਦ ਉਹਨਾਂ ਨੂੰ ਵੀ ਹੋਈ ਆ ਜਿਨ੍ਹਾਂ ਨੂੰ ਪਿਛਲੇ 26-27 ਸਾਲਾਂ ਤੋਂ ਇੱਕ ਦਿਨ ਦੀ ਵੀ ਪੈਰੋਲ ਨਹੀਂ ਮਿਲੀ। ਤਾਂ ਇਹ ਨਜ਼ਰੀਆ ਵੱਖੋ ਵੱਖ ਹੈ। ਪਰ ਵੱਡੀ ਗੱਲ ਜਿਹੜੀ ਇਹ ਹੈ ਵੀ ਇਹਨੇ ਆ ਕੇ ਆਨਲਾਈਨ ਸਤਸੰਗ ਸ਼ੁਰੂ ਕਰ ਲਈ। ਅੱਛਾ, ਗੁਰਮੀਤ ਰਾਮ ਰਹੀਮ ਨੇ। ਹੁਣ ਜਿਹੜੀ ਇਹ ਆਨਲਾਈਨ ਸਤਸੰਗ ਕਰਦਾ ਗਿੱਲ ਸਾਹਿਬ, ਉਹਦੇ 'ਚ ਭਾਜਪਾ ਆਗੂ ਬੜੇ ਵੱਡੀ ਪੱਧਰ ਤੇ ਜੁੜਦੇ ਨੇ। ਹਰਿਆਣਾ ਦੇ ਕਈ ਭਾਜਪਾ ਆਗੂ ਨੇ ਜਿਹੜੇ ਉਹ ਇਹਦੇ ਵਿੱਚ ਜੁੜਦੇ ਨੇ। ਹਰਿਆਣਾ ਵਿਧਾਨ ਸਭਾ ਦੇ ਡਿਪਟੀ ਸਪੀਕਰ ਨੇ ਰਣਵੀਰ ਗੰਗਵਾ, ਕੱਲ ਜਿਹੜੀ ਹਿਸਾਰ ਦੇ ਵਿੱਚ ਆਨਲਾਈਨ ਸਤਸੰਗ ਹੋਈ ਉਹਦੇ 'ਚ ਮੌਜੂਦ ਸੀ। ਉਹ ਇਸ ਦੌਰਾਨ ਡੇਰਾ ਮੁਖੀ ਨਾਲ ਉਹਦੇ ਪਰਿਵਾਰ ਦੀ ਨੇੜਤਾ ਦੀ ਵੀ ਉਹਨੇ ਚਰਚਾ ਕੀਤੀ। ਇਦੋਂ ਪਹਿਲਾਂ ਕਰਨਾਲ ਦੀ ਮੇਅਰ ਹੈ ਰੇਣੂ ਵਾਲਾ, ਉਹ ਵੀ ਹੋਰ ਭਾਜਪਾ ਆਗੂਆਂ ਦੇ ਨਾਲ ਇੱਕ ਆਨਲਾਈਨ ਸਤਸੰਗ ਦੇ ਵਿੱਚ ਬੈਠੀ ਦੇਖੀ ਗਈ ਹੈ। ਤਾਂ ਇਹ ਜਿਹੜੇ ਬੀਜੇਪੀ ਦੇ ਆਗੂ, ਚਾਹੇ ਉਹ ਰੇਣੂ ਵਾਲਾ ਹੋਵੇ, ਚਾਹੇ ਉਹ ਡਿਪਟੀ ਸਪੀਕਰ ਹੋਵੇ ਹਰਿਆਣਾ ਵਿਧਾਨ ਸਭਾ ਦਾ, ਜਾਂ ਹੋਰ ਹੋਣ, ਜਿਵੇਂ ਸੁਣਦੇ ਨੇ, ਜਿਵੇਂ ਕਹਿੰਦੇ ਨੇ ਕਿ ਪਿਤਾ ਜੀ ਜੋ ਕਹਿੰਦੇ ਨੇ ਉਹ ਠੀਕ ਹੈ, ਉਹ ਅਸਲ ਦੇ ਵਿੱਚ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਭਾਜਪਾ ਕਿਵੇਂ ਡੇਰਾ ਮੁਖੀ ਨੂੰ ਜਿਹੜਾ ਅਸਲ ਦੇ ਵਿੱਚ ਵਰਤ ਰਹੀ ਹੈ, ਕਿਵੇਂ ਅਸਲ ਦੇ ਵਿੱਚ ਡੇਰੇ ਨੇ ਜਿਹੜੇ ਉਹ ਸਰਕਾਰਾਂ ਦੇ ਫਿੱਟ ਬਹਿੰਦੇ ਨੇ, ਵੋਟਾਂ ਦਾ ਬੈਂਕ ਬਣੇ ਹੋਏ ਨੇ ਡੇਰੇ। ਡੇਰੇ ਵਾਲਿਆਂ ਦਾ ਸਰਕਾਰ ਬਿਨਾਂ, ਲੀਡਰਾਂ ਬਿਨਾਂ ਨਹੀਂ ਸਰਦਾ, ਤੇ ਲੀਡਰਾਂ ਦਾ ਡੇਰੇ ਵਾਲਿਆਂ ਬਿਨਾਂ ਨਹੀਂ ਸਰਦਾ। ਤਾਂ ਪਿਸਦਾ ਕੌਣ ਹੈ?
ਪਿਸਦੇ ਲੋਕ ਨੇ ਦੋਹੇ ਪਾਸੇ। ਜੀ ਗਿੱਲ ਸਾਹਿਬ। ਤੇ ਉਧਰੋਂ ਚਿੱਠੀ ਵਾਲਾ ਰੇੜਕਾ ਨਹੀਂ ਖਤਮ ਹੋ ਰਿਹਾ, ਜਿਹੜੀ ਅੰਗਰੇਜ਼ੀ 'ਚ ਹੋਰ ਪੰਜਾਬੀ 'ਚ ਹੋਰ ਲਿਖਤੀ ਤੇ ਰਾਜਪਾਲ ਦੇ ਨਾਲ ਵਿਗੜੋਂ ਪੈ ਰਹੀ ਹੈ ਜੀ। ਗਿੱਲ ਸਾਹਿਬ ਪੂਰੀ ਵਿਗੜੋਂ ਪੈ ਚੁੱਕੀ ਆ। ਸੋ ਇਹ ਵੀ ਪਹਿਲੀ ਵਾਰ ਹੋਇਆਗਾ ਵੀ ਚਿੱਠੀ ਪੰਜਾਬੀ ਦੇ ਵਿੱਚ ਜਿਹੜੀ ਜਾਰੀ ਕਰਤੀ ਆਪਣੇ ਵਰਗਿਆਂ ਨੂੰ, ਮੀਡੀਆ ਵਾਲਿਆਂ ਨੂੰ, ਉਹ ਤਾਂ ਹੋਰ ਆ, ਉਹਦੇ 'ਚ ਤਾਂ ਤਾਰਾਂ ਮਾਰੀਆਂ ਹੋਈਆਂ ਨੇ। ਕੱਲ ਆਪਾਂ ਸਭ ਤੋਂ ਪਹਿਲਾਂ ਜ਼ਿਕਰ ਕੀਤਾ। ਦੂਜੇ ਪਾਸੇ ਜਿਹੜੀ ਚਿੱਠੀ ਗਵਰਨਰ ਦੇ ਮੇਜ਼ ਦੇ ਉੱਤੇ ਗਈ ਅੰਗਰੇਜ਼ੀ ਦੇ ਵਿੱਚ, ਉਸ ਦੇ ਵਿੱਚ ਜੀ ਸਰ ਕਰਿਆ ਹੋਇਆਗਾ। ਤਾਂ ਇਹ ਸਾਰੇ ਮਸਲੇ ਦੇ ਵਿੱਚੋਂ ਹੁਣ ਗਵਰਨਰ ਸਾਹਿਬ ਵੀ ਇੱਕ ਸਟੈਪ ਅੱਗੇ ਗਏ ਨੇ। ਇਹ ਗਿੱਲ ਸਾਹਿਬ ਆਮ ਤੌਰ ਤੇ ਹੁੰਦਾ ਨਹੀਂ ਕਿ ਗਵਰਨਰ ਪ੍ਰੈਸ ਕਾਨਫਰੰਸਾਂ ਕਰੇ। ਅੱਜ ਪੰਜਾਬ ਦੇ ਗਵਰਨਰ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਪਹਿਲਾਂ ਤਾਂ 2 ਚਿੱਠੀਆਂ ਦਾ ਜ਼ਿਕਰ ਕੀਤਾ ਵੀ 2 ਚਿੱਠੀਆਂ ਕਿਉਂ। ਦੂਜਾ ਉਹਨਾਂ ਨੇ ਸਿੱਧੇ ਸ਼ਬਦਾਂ ਦੇ ਵਿੱਚ ਕਿਹਾ ਗਿਆ ਕਿ ਜੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਨਾ ਹਟਾਇਆ ਗਿਆ ਤਾਂ ਮੈਂ ਕਾਨੂੰਨੀ ਰਾਏ ਲਊਂਗਾ। ਕਾਨੂੰਨੀ ਰਾਏ ਕੀ ਹੋਊਗੀ ਉਹ ਸਾਰਿਆਂ ਨੂੰ ਪਤਾ ਹੈ। ਦੂਜੀ ਗੱਲ ਇਹ ਕਿ ਪੰਜਾਬ ਦੇ ਜਿਹੜੇ ਰਾਜਪਾਲ ਸਾਹਿਬ ਨੇ ਉਹ ਪੰਜਾਬ ਸਰਕਾਰ ਨੂੰ ਸਿੱਧੇ ਤੌਰ ਦੇ ਉੱਤੇ ਕਹਿ ਰਹੇ ਨੇ ਕਿ ਮੈਂ ਚਾਂਸਲਰ ਹਾਂ ਯੂਨੀਵਰਸਿਟੀਆਂ ਦਾ। ਤਾਮਿਲਨਾਡੂ ਦੇ ਵਿੱਚ ਮੈਂ 27 ਦੇ ਲਗਭਗ ਵਾਈਸ ਚਾਂਸਲਰ ਨੇ ਜਿਹੜੇ ਉਹ ਨਿਯੁਕਤ ਕੀਤੇ ਨੇ, ਇਸ ਕਰਕੇ ਮੈਨੂੰ ਕਾਨੂੰਨ ਦਾ ਪਾਠ ਨਾ ਪੜ੍ਹਾਓ। ਜਦੋਂ ਹੁਣ ਗਿੱਲ ਸਾਹਿਬ ਜਿਹੜੇ ਗਵਰਨਰ ਸਾਹਿਬ ਨੇ ਉਹ ਪੰਜਾਬ ਸਰਕਾਰ ਦੇ ਨਾਲ ਇੱਦਾਂ ਨਹੀਂ ਟਰੀਟ ਕਰ ਰਹੇ ਕਿ ਪੰਜਾਬ ਦੀ ਗੌਰਮੈਂਟ ਹੈ, ਮੈਂ ਰਾਜਪਾਲ ਸਾਹਿਬ ਹਾਂ। ਉਹ ਇਸ ਤਰੀਕੇ ਨਾਲ ਟਰੀਟ ਕਰ ਰਹੇ ਨੇ ਜਿਵੇਂ ਕੋਈ ਸਿਆਸੀ ਸ਼ਰੀਕ ਕਰਦਾ ਹੁੰਦਾ ਹੈ। ਥਾਪੀ ਤਾਂ ਜਿਹੜਾ ਕੇਂਦਰ ਸਰਕਾਰ ਵੱਲੋਂ ਰਾਜਾਂ ਦੇ ਅਧਿਕਾਰਾਂ ਦਾ ਮਸਲਾ ਹੈ, ਸੰਘੀ ਢਾਂਚੇ, ਫੈਡਰਲ ਸਟਰਕਚਰ ਦਾ ਮਸਲਾ, ਉਧਰ ਨੂੰ ਤੁਰਦੀ ਆ। ਤਾਂ ਕੁੱਲ ਮਿਲਾ ਕੇ ਹਾਲਤ ਇਹ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਗਵਰਨਰ ਸਾਹਿਬ ਦਾ ਸਟੇਟ ਗੌਰਮੈਂਟ ਦੇ ਨਾਲ ਮਸਲਾ ਹੋਰ ਫਸੂਗਾ। ਇਹ ਦਿੱਲੀ 'ਚ ਵੀ ਫਸਿਆ, ਪਾਂਡੂਚੇਰੀ ਦੇ ਵਿੱਚ ਵੀ ਪਿਛਲੇ ਸਮੇਂ ਦੇ ਵਿੱਚ ਫਸਿਆ, ਪੱਛਮੀ ਬੰਗਾਲ ਦੇ ਵਿੱਚ ਮਮਤਾ ਬੈਨਰਜੀ ਦੇ ਨਾਲ ਉੱਥੋਂ ਦੇ ਰਾਜਪਾਲ ਨੇ ਜਿਹੜੇ ਲਗਾਤਾਰ ਆਡਾ ਲਾਉਂਦੇ ਸੀ, ਔਰ ਉਹਨਾਂ ਨੇ ਜਿੰਨੀ ਕਾਰਵਾਈ ਆ ਪੱਛਮੀ ਬੰਗਾਲ ਦੀ ਸਰਕਾਰ ਖਿਲਾਫ ਕੀਤੀ ਉਹਦਾ ਉਹਨੂੰ ਨਾਮ ਮਿਲਿਆਗਾ, ਚੱਕ ਕੇ ਜਿਹੜਾ ਉਹਨਾਂ ਨੂੰ ਉਪ ਰਾਸ਼ਟਰਪਤੀ ਸਾਹਿਬ ਦੇ ਉਹਦੇ ਦੇ ਉੱਤੇ ਲਾਇਆ ਗਿਆ ਗਾ। ਸੋ ਇਸ ਕਰਕੇ ਮੈਨੂੰ ਲੱਗਦਾ ਗਾ ਕਿ ਪੰਜਾਬ ਦੇ ਜਿਹੜੇ ਗਵਰਨਰ ਨੇ ਬਨਵਾਰੀ ਲਾਲ ਪੁਰੋਹਿਤ ਜੀ, ਜਿਸ ਤਰੀਕੇ ਨਾਲ ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਅੱਜ ਗੱਲਬਾਤ ਰੱਖੀ ਆ, ਲੱਗਦਾ ਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਮੋਸ਼ਨ ਉਹਨਾਂ ਦੀ ਵੀ ਹੋਈ ਲਿਓ ਜੀ। ਅੱਛਾ ਜੀ, ਇਉਂ ਦੱਸਿਓ ਬਈ ਪੈਨਸ਼ਨ ਦਾ ਰੇੜਕਾ ਕੀ ਆ? ਹਾਲੇ ਪੁਰਾਣੀ ਪੈਨਸ਼ਨ ਮਿਲਣੀ ਆ MLA ਨੂੰ ਜਾਂ ਕੋਈ ਨਵੀਂ ਗੱਲ ਚੱਲਣੀ ਆ? ਜੀ ਗਿੱਲ ਸਾਹਿਬ, ਦੇਖੋ ਜਿਹੜੇ MLA ਨੇ, ਵਿਧਾਇਕ ਨੇ, MP ਨੇ, ਉਹਨਾਂ ਨੂੰ ਤਾਂ ਇੱਕ ਪੈਨਸ਼ਨ ਹੀ ਹੈ ਜਿਹੜੀ ਉਹ ਦੇਣ ਦਾ ਨੋਟੀਫਿਕੇਸ਼ਨ ਜਾਰੀ ਹੋ ਗਿਆ ਗਾ। ਉਹਦੇ ਤੇ ਹੁਣ ਸਾਦੀ ਭਰੀ ਗਈ। ਪੈਨਸ਼ਨ ਦਾ ਮਸਲਾ ਇਹ ਸਰਕਾਰ ਦੇ ਲਈ ਬਹੁਤ ਚਰਚਾ ਦਾ ਵਿਸ਼ਾ ਸੀ, ਕਿਉਂਕਿ 2 ਤਰ੍ਹਾਂ ਦੀਆਂ ਪੈਨਸ਼ਨਾਂ ਚੱਲਦੀਆਂ ਸੀ। ਚਰਚਾ ਇੱਕ ਪੈਨਸ਼ਨ ਦੀ ਚਰਚਾ ਇਹ ਚੱਲਦੀ ਸੀ ਕਿ ਜਦੋਂ ਸੈਂਟਰ ਦੇ ਵਿੱਚ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਸੀਗੀ, ਅੱਜ ਤੋਂ 17-18 ਸਾਲ ਪਹਿਲਾਂ, ਉਦੋਂ ਗਿੱਲ ਸਾਹਿਬ ਉਹਨਾਂ ਨੇ ਜਿੰਨੇ ਵੀ ਨਵੇਂ ਭਰਤੀ ਹੋਣ ਵਾਲੇ ਮੁਲਾਜ਼ਮ ਨੇ ਉਹਨਾਂ ਦੀ ਪੈਨਸ਼ਨ ਬੰਦ ਕਰਤੀ ਸੀ। 2004 ਤੋਂ ਬਾਅਦ ਜਿਹੜੇ ਗਰੁੱਪ B, C, D ਤੇ ਜਿੰਨੇ ਵੀ ਮੁਲਾਜ਼ਮ ਭਰਤੀ ਹੋਣਗੇ ਉਹ ਸਾਰਿਆਂ ਦੀ ਪੈਨਸ਼ਨ ਆ ਜਿਹੜੀ ਉਹ ਬੰਦ ਕਰਤੀ ਸੀ। ਪਹਿਲਾਂ ਮੁਲਾਜ਼ਮ ਨੇ ਜਿਹੜੇ ਉਹ 58 ਸਾਲ ਤੱਕ ਸਟੇਟ ਗੌਰਮੈਂਟ ਦੇ ਵਿੱਚ ਹੈ, 60 ਸਾਲ ਸੈਂਟਰ ਗੌਰਮੈਂਟ ਦੇ ਵਿੱਚ ਹੈ। ਬਾਕੀ ਵੱਖ-ਵੱਖ ਜਿਵੇਂ ਡਾਕਟਰਾਂ ਦੀ ਵੱਧ ਹੈ, ਯਾਨੀ ਜਦੋਂ ਕੋਈ ਵਿਅਕਤੀ ਸੇਵਾ ਮੁਕਤ ਹੁੰਦਾ ਸੀ ਉਹਨੂੰ ਪੈਨਸ਼ਨ ਮਿਲਦੀ ਸੀ, ਲੇਕਿਨ 2004 'ਚ ਬੰਦ ਕਰਤੀ ਸੀ। ਉਦੋਂ ਬਾਅਦ ਇੱਕ ਨਵੀਂ ਪੈਨਸ਼ਨ ਸਕੀਮ ਚੱਲੀ ਸੀ। ਜਿਹੜੀ ਨਵੀਂ ਪੈਨਸ਼ਨ ਸਕੀਮ ਚੱਲੀ ਸੀ ਉਹਦੇ ਤਹਿਤ ਬਹੁਤ ਨਿਗੂਣੀ ਜੀ ਪੈਨਸ਼ਨ ਮਿਲਦੀ ਸੀ ਬੰਦੇ ਨੂੰ। ਜਿਵੇਂ ਪੁਰਾਣੇ ਪੈਨਸ਼ਨਰਾਂ ਨੂੰ 50,000 ਰੁਪਈਆ ਮੰਨ ਲਓ ਪੈਨਸ਼ਨ ਮਿਲਦੀ ਹੈ ਰਿਟਾਇਰ ਹੋਣ ਤੋਂ ਬਾਅਦ ਕਿਸੇ ਲੈਕਚਰਾਰ ਨੂੰ ਜਾਂ ਪ੍ਰਿੰਸੀਪਲ ਨੂੰ, ਜਿਹੜੀ ਨਵੀਂ ਪੈਨਸ਼ਨ ਸਕੀਮ ਆ ਉਹਦੇ ਤਹਿਤ ਉਹ 4,000 ਮਿਲਣੀ ਹੈ। ਤਾਂ ਇਸ ਕਰਕੇ ਪੰਜਾਬ ਦੇ ਸਮੇਤ ਪੂਰੇ ਭਾਰਤ ਦੇ ਮੁਲਾਜ਼ਮ ਲਗਾਤਾਰ ਰੌਲਾ ਪਾ ਰਹੇ ਸੀ ਕਿ ਪੁਰਾਣੀ ਪੈਨਸ਼ਨ ਬਹਾਲ ਕਰੋ, ਨਵੀਂ ਪੈਨਸ਼ਨ ਰੱਦ ਕਰੋ। ਔਰ ਉਹਦੇ 'ਚ ਬਹੁਤ ਸਾਰੀਆਂ ਸਟੇਟ ਗੌਰਮੈਂਟਾਂ ਜਿਵੇਂ ਛੱਤੀਸਗੜ੍ਹ ਦੀ ਹੋਰ ਉਹ ਪੁਰਾਣੀ ਪੈਨਸ਼ਨ ਸਕੀਮ ਸੀ ਜਿਹੜੀ ਉਹਨੂੰ ਬਹਾਲ ਕਰ ਚੁੱਕੀਆਂ ਨੇ। ਅੱਜ ਭਗਵੰਤ ਮਾਨ ਹੋਰਾਂ ਦੀ ਸਰਕਾਰ ਨੇ ਇਹ ਐਲਾਨ ਕਰ ਦਿੱਤਾ, ਕਿਉਂਕਿ ਅੱਜ ਪੰਜਾਬ ਕੈਬਨਿਟ ਦੀ ਮੀਟਿੰਗ ਸੀ। ਪੰਜਾਬ ਕੈਬਨਿਟ ਦੀ ਮੀਟਿੰਗ ਤੋਂ ਬਾਅਦ ਇਹ ਐਲਾਨ ਕਰ ਦਿੱਤਾ ਕਿ ਲਓ ਜੀ ਅੱਜ ਅਸੀਂ ਕੈਬਨਿਟ 'ਚ ਪਾਸ ਕਰਤਾ ਕਿ ਜਿੰਨੇ ਵੀ ਮੁਲਾਜ਼ਮ ਨੇ ਉਹਨਾਂ ਨੂੰ ਪੁਰਾਣੀ ਪੈਨਸ਼ਨ ਬਹਾਲ ਕਰ ਰਹੇ ਆ। ਲੇਕਿਨ ਉਹਦਾ ਨੋਟੀਫਿਕੇਸ਼ਨ ਅਜੇ ਸਾਹਮਣੇ ਨਹੀਂ ਆਇਆ। ਨੋਟੀਫਿਕੇਸ਼ਨ ਪੜ੍ਹ ਕੇ ਪਤਾ ਲੱਗੂ ਕੀ ਸ਼ਰਤਾਂ ਨੇ, ਕੀ ਉਹਦੇ ਵਿੱਚ ਅਮੈਂਡਮੈਂਟ ਹੈ, ਕੀ ਸਰਕਾਰ ਦਾ ਨਜ਼ਰੀਆ ਇਸ ਵਿਸ਼ੇ ਦੇ ਬਾਰੇ,
ਲੇਕਿਨ ਇਹ ਪੰਜਾਬ ਦੇ ਲੱਖਾਂ ਮੁਲਾਜ਼ਮਾਂ ਦੀ ਜਿਹੜੀ ਪਸੰਦ ਔਰ ਲੱਖਾਂ ਮੁਲਾਜ਼ਮਾਂ ਦੀ ਜਿਹੜੀ ਮੰਗ ਸੀਗੀ ਉਹ ਲਗਾਤਾਰ ਚਰਚਾ ਦਾ ਵਿਸ਼ਾ ਬਣੀ ਹੋਈ ਸੀ। ਜੀ ਗਿੱਲ ਸਾਹਿਬ। ਅੱਛਾ ਜੀ, ਅਗਲੀ ਗੱਲ ਜਿਹੜੀ ਤੁਹਾਡੇ ਨਾਲ ਮੈਂ ਕਰਨੀ ਹੈ, ਟੀਨੂ ਬਾਰੇ ਦੱਸਿਓ। ਫਿਰ ਟੀਨੂ ਹੁਣ ਮਾਨਸਾ ਕਦ ਆਊ ਅਤੇ ਫਿਰ ਹੁਣ ਮਾਨਸਾ ਤੋਂ ਦੁਬਾਰਾ ਨਹੀਂ ਭੱਜੂ, ਇਹਦੀ ਗੱਲ ਕੀ ਹੈ? ਗਿੱਲ ਸਾਹਿਬ ਦੇਖੋ, ਜਿਹੜਾ ਟੀਨੂ ਹੈਗਾ ਇਸ ਵੇਲੇ ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਦੀ ਗ੍ਰਿਫਤ ਦੇ ਵਿੱਚ ਆ, ਕਿਉਂਕਿ ਪਹਿਲਾਂ ਵੀ ਇਹ ਜੇਲ੍ਹ ਦੇ ਵਿੱਚੋਂ ਪ੍ਰੋਡਕਸ਼ਨ ਬਰੰਟ ਦੇ ਉੱਤੇ ਮਾਨਸਾ ਪੁਲਿਸ ਲੈ ਕੇ ਆਈ ਸੀ। ਉੱਥੋਂ CIA ਸਟਾਫ ਦਾ ਇੰਚਾਰਜ ਪ੍ਰਿਤਪਾਲ ਸਿੰਘ ਆਪਦੇ ਘਰੇ ਲਿਜਾ ਕੇ ਦੀ ਪ੍ਰੇਮਿਕਾ ਨੂੰ ਇਹਨੂੰ ਮਿਲਾਉਂਦਾ ਹੁੰਦਾ ਸੀ। ਉੱਥੋਂ ਇਹ ਫਰਾਰ ਹੋ ਗਿਆ, ਪ੍ਰਿਤਪਾਲ ਫੜਿਆ ਗਿਆ। ਇਹ 18 ਦਿਨ ਪੰਜਾਬ ਪੁਲਿਸ ਦੇ ਹੱਥ ਨਹੀਂ ਆਇਆ, ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਨੇ ਫੜ ਲਿਆ। ਹੁਣ ਮਾਨਸਾ ਲਿਆਉਣ ਦੇ ਲਈ ਚਾਰਾਜੋਈ ਸ਼ੁਰੂ ਕਰਤੀ ਪੰਜਾਬ ਪੁਲਿਸ ਵਾਲਿਆਂ ਨੇ। ਇੱਕ ਗੱਲ ਤਾਂ ਗਿੱਲ ਸਾਹਿਬ ਸੰਗ ਵੀ ਮੰਨਦੇ ਹੋਣਗੇ ਵੀ ਦਿੱਲੀ ਵਾਲਿਆਂ ਨੂੰ ਕਿਵੇਂ ਜਾ ਕੇ ਕਹੀਏ, ਬੰਦਾ ਉਹ ਫੜਦੇ ਨੇ, ਲਿਆਉਂਦੇ ਇਹ ਨੇ, ਤੇ ਕਿਵੇਂ ਜਾ ਕੇ ਕਹਿਣ ਕਿ ਭਾਈ ਇਹ ਸਾਨੂੰ ਦੇ ਦਿਓ, ਅਗਲੇ ਕਹਿਣਗੇ ਵੀ ਅੱਗੇ ਤੁਹਾਡੇ ਤੋਂ ਭੱਜ ਗਿਆ ਸੀ। ਤੇ ਇਸ ਕਰਕੇ ਹੁਣ ਕਾਨੂੰਨੀ ਚਾਰਾਜੋਈ ਹੈ ਜਿਹੜੀ ਦੀਪਕ ਟੀਨੂ ਨੂੰ ਲਿਆਉਣ ਦੀ, ਉਹ ਸ਼ੁਰੂ ਕਰ ਦਿੱਤੀ ਹੈ। ਪਤਾ ਲੱਗਿਆ ਕਿ ਪੰਜਾਬ ਪੁਲਿਸ ਨੇ ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਦੇ ਨਾਲ ਤਾਲਮੇਲ ਬਣਾਇਆ ਗਾ ਔਰ ਦਿੱਲੀ ਪੁਲਿਸ ਵੱਲੋਂ ਕਿਹਾ ਗਿਆ ਕਿ ਸਾਨੂੰ ਹਥਿਆਰਾਂ ਦੀ ਬਰਾਮਦਗੀ ਤੇ ਹੋਰ ਪੁੱਛਗਿੱਛ ਕਰਨੀ ਹੈ, ਉਦੋਂ ਬਾਅਦ ਅਸੀਂ ਇਸ ਨੂੰ ਵਾਇਆ ਕੋਰਟ ਤੁਹਾਡੇ ਹਵਾਲੇ ਕਰ ਸਕਦੇ ਹਾਂ। ਤਾਂ ਹੁਣ ਤਾਲਮੇਲ ਜਿਹੜਾ ਬਣਾਇਆ ਜਾ ਰਿਹਾ, ਉਧਰ ਮਾਨਸਾ ਦੇ SSP ਗੌਰਵ ਤੂਰਾ, ਉਹਨਾਂ ਦਾ ਕਹਿਣਾ ਹੈਗਾ ਕਿ ਦੀਪਕ ਟੀਨੂ ਮਾਨਸਾ CIA ਦੇ ਜਿਹੜੇ ਬਰਖਾਸਤ ਪ੍ਰਿਤਪਾਲ ਸਿੰਘ ਦੀ ਗਿਰਫਤ ਚੋਂ ਫਰਾਰ ਹੋਇਆ ਸੀਗਾ, ਹੁਣ ਅਸੀਂ ਉਹਨੂੰ ਦੁਬਾਰੇ ਜਿਹੜਾ ਲਿਆ ਕੇ ਪੁੱਛਗਿੱਛ ਕਰਨੀ ਹੈ, ਕਿਹਦੀ ਹੋਰ ਇਨਵੋਲਵਮੈਂਟ ਸੀ, ਕਿਹੜਾ ਅਫਸਰ ਉਹਦੇ ਭੱਜਣ ਦੇ ਲਈ ਹੋਰ ਇਨਵੋਲਵ ਸੀ। ਉਹ ਸਾਰੇ ਕਸੇ ਦੇ ਉੱਤੇ ਪੰਜਾਬ ਪੁਲਿਸ ਆ ਜਿਹੜੀ ਉਹ ਦੀਪਕ ਟੀਨੂ ਤੋਂ ਇੱਕ ਵਾਰ ਪੁੱਛਣਾ ਚਾਹੁੰਦੀ ਹੈ, ਤਾਂ ਉਹਨੂੰ ਪੰਜਾਬ ਜਿਹੜਾ ਲਿਆਂਦਾ ਜਾਊਗਾ। ਜੀ ਗਿੱਲ ਸਾਹਿਬ। ਲੁਧਿਆਣੇ ਦੀਆਂ ਦੋ ਖਬਰਾਂ, ਇੱਕ ਜਵਾਕੜੀ ਦੀ ਅੱਖਾਂ ਦੀ ਰੋਸ਼ਨੀ ਗਈ ਤੇ ਉਹਦੇ ਬਾਅਦ ਨਵਜੋਤ ਸਿੱਧੂ ਹੋਣੀ ਅਦਾਲਤ 'ਚ ਆਏ, ਇਹਦੇ ਬਾਰੇ ਦੱਸੋ। ਗਿੱਲ ਸਾਹਿਬ ਦੇਖੋ, ਜਿਹੜੀ ਬੱਚੀ ਦੀ ਅੱਖ ਦੀ ਰੋਸ਼ਨੀ ਚਲੀ ਗਈ, ਬੜੀ ਮੰਦਭਾਗੀ ਗੱਲ ਹੈ। ਇਹ 6 ਸਾਲ ਦੀ ਇਸ ਬੱਚੀ ਦੀ ਉਮਰ ਹੈ। ਲੁਧਿਆਣਾ ਦੇ ਪੁਲਿਸ ਲਾਈਨ ਸਥਿਤ ਇੱਕ ਸਕੂਲ ਦੇ ਵਿੱਚ ਇਹ ਬੱਚੀ ਪੜ੍ਹਦੀ ਹੈ ਔਰ ਉੱਥੇ ਨਾਲ ਦੀ ਬੱਚੀ ਨੇ ਇਹਦੀ ਅੱਖ ਦੇ ਵਿੱਚ ਪੈਨਸਲ ਮਾਰੀ, ਜਿਹਦੇ ਨਾਲ ਗਿੱਲ ਸਾਹਿਬ ਇਸ ਬੱਚੀ ਦੀ ਅੱਖ ਜਿਹੜੀ ਹੈਗੀ ਉਹ ਖਰਾਬ ਹੋ ਗਈ ਔਰ ਡਾਕਟਰਾਂ ਕੋਲ ਲੈ ਕੇ ਗਏ ਤਾਂ ਡਾਕਟਰਾਂ ਨੇ ਕਿਹਾ ਕਿ ਅੱਖ ਦੀ ਪੁਤਲੀ ਫਟ ਗਈ ਹੈ ਤੇ ਹੁਣ ਇਹ ਬੱਚੀ ਦੀ ਨਿਗਾਹ ਗੀ ਜਿਹੜੀ ਇੱਕ ਅੱਖ ਦੀ ਬਿਲਕੁਲ ਚਲੀ ਗਈ। ਪਰਿਵਾਰ ਦਾ ਬਹੁਤ ਗਿੱਲ ਸਾਹਿਬ ਇਸ ਗੱਲ ਦੇ ਵਿੱਚ ਰੋਸ ਹੈ। ਰੋਸ ਹੋਣਾ ਵੀ ਹੈ। 6 ਸਾਲ ਦੀ ਬੱਚੀ ਜਿਹੜੀ ਹੈਗੀ ਉਹ ਇੱਕ ਅੱਖ ਨਾਲ ਦੀ ਬੱਚੀ ਦੇ ਵੱਲੋਂ ਪੈਨਸਲ ਮਾਰਨ ਕਰਕੇ ਚਲੀ ਗਈ। ਹੁਣ ਇਹ 'ਚ ਪਰਿਵਾਰ ਕਹਿ ਰਿਹਾ ਹੈਗਾ ਕਿ ਸਕੂਲ ਵਾਲਿਆਂ ਦੀ ਗਲਤੀ ਹੈ, ਵਾਕਿਆ ਹੈਗੀ ਹੈ, ਅਧਿਆਪਕਾਂ ਦੀ ਗਲਤੀ ਹੈ, ਕਿਉਂਕਿ 6 ਸਾਲ ਦੇ ਬੱਚੀ ਦੀ ਤਾਂ ਹੁਣ ਆਪਾਂ ਗਲਤੀ ਵਾਲੀ ਕਹਿ ਨਹੀਂ ਸਕਦੇ। ਉਹ ਤਾਂ ਮਾਸੂਮ ਆ, ਬੱਚੀ ਹੈ, ਜਿਹਨੇ ਮਾਰੀ ਆ ਉਹ ਵੀ ਬੱਚੀ ਹੈ, ਉਹਨੂੰ ਵੀ ਨਹੀਂ ਪਤਾ ਉਹ ਕਿੱਡੀ ਵੱਡੀ ਗਲਤੀ ਕਰ ਰਹੀ ਹੈ। ਹੁਣ ਇਹਦੇ ਲਈ ਜਾਂ ਤਾਂ ਅਧਿਆਪਕ ਜ਼ਿੰਮੇਵਾਰ ਹੈ ਜਿਹਦੀ ਡਿਊਟੀ ਸੀ ਐਟ ਏ ਟਾਈਮ, ਜਾਂ ਉਹ ਸਕੂਲ ਪ੍ਰਬੰਧਕ ਜ਼ਿੰਮੇਵਾਰ ਆ ਜਿਹਨਾਂ ਦਾ ਪ੍ਰਬੰਧ ਇੰਨਾ ਮਾੜਾ ਹੈਗਾ। ਤੇ ਦੂਸਰੀ ਜਿਹੜੀ ਗਿੱਲ ਸਾਹਿਬ ਖਬਰ ਆ ਕਿ ਨਵਜੋਤ ਸਿੰਘ ਸਿੱਧੂ ਨੂੰ ਅੱਜ ਲੁਧਿਆਣਾ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ ਸੀ, ਲੇਕਿਨ ਨਵਜੋਤ ਸਿੰਘ ਸਿੱਧੂ ਨੂੰ ਅੱਜ ਲਿਆਂਦਾ ਨਹੀਂ ਗਿਆ। ਉਹਦਾ ਕਾਰਨ ਇਹ ਬਣਿਆ ਕਿ ਲੁਧਿਆਣਾ ਦੇ ਵਿੱਚ ਜਿਹੜਾ ਕੇਸ ਚੱਲਦਾ ਹੈਗਾ, ਬਲਵਿੰਦਰ ਸਿੰਘ ਸੇਖੋਂ DSP ਦੇ ਵੱਲੋਂ ਭਾਰਤ ਭੂਸ਼ਣ ਆਸ਼ੂ ਖਿਲਾਫ ਇੱਕ ਪਟੀਸ਼ਨ ਪਾਈ ਹੋਈ ਆ। ਨਵਜੋਤ ਸਿੰਘ ਸਿੱਧੂ ਉਸ ਵਕਤ ਸਥਾਨਕ ਸਰਕਾਰਾਂ ਵਿਭਾਗ ਦੇ ਮਿਨਿਸਟਰ ਸੀਗੇ, ਇਸ ਕਰਕੇ ਇਹਨਾਂ ਦੀ ਗਵਾਹੀ ਹੈ ਜਿਹੜੀ ਕੋਰਟ ਨੇ ਉਹ ਮੰਗੀ ਹੈ। ਨਵਜੋਤ ਸਿੰਘ ਸਿੱਧੂ ਨੇ ਪਹਿਲਾਂ ਕਿਹਾ ਸੀ ਕਿ ਗਵਾਹੀ ਹੈਗੀ ਜਿਹੜੀ ਉਹ ਮੈਂ ਫਿਜ਼ੀਕਲ ਅਪੀਅਰੈਂਸ ਤੋਂ ਬਿਨਾਂ ਜਿਹੜੀ ਹੈਗੀ ਉਹ ਕਰਵਾਈ ਜਾਵੇ, ਲੇਕਿਨ ਕੋਰਟ ਇਸ ਗੱਲ ਦੇ ਉੱਤੇ ਮੰਨੀ ਨਹੀਂ। ਹੁਣ ਅੱਜ ਕੋਰਟ ਦੇ ਵਿੱਚ ਪੇਸ਼ ਕਰਨਾ ਸੀਗਾ। ਕੱਲ੍ਹ ਨਵਜੋਤ ਸਿੰਘ ਸਿੱਧੂ ਦੇ ਵਕੀਲਾਂ ਨੇ ਮੰਗ ਕੀਤੀ ਸੀ ਕਿ ਉਹਨਾਂ ਨੂੰ ਸੁਰੱਖਿਆ ਜਿਹੜੀ ਉਹ ਪੂਰੀ ਦਿੱਤੀ ਜਾਵੇ, ਜਿਸ ਤੋਂ ਬਾਅਦ ਭਗਵੰਤ ਮਾਨ ਨੇ ਸੋਸ਼ਲ ਮੀਡੀਆ ਦੇ ਉੱਤੇ ਵੀ ਪਾਤਾ ਸੀ ਕਿ ਅਸੀਂ ਸੁਰੱਖਿਆ ਪੂਰੀ ਦੇ ਰਹੇ ਹਾਂ। ਲੇਕਿਨ ਕੱਲ੍ਹ ਗਿੱਲ ਸਾਹਿਬ ਆਪਾਂ ਜ਼ਿਕਰ ਕੀਤਾ ਸੀ ਕਿ ਨਵਜੋਤ ਸਿੰਘ ਸਿੱਧੂ ਦੀ ਤਬੀਅਤ ਖਰਾਬ ਹੋਈ ਔਰ BP ਘਟਣ ਕਰਕੇ, ਸ਼ੂਗਰ ਘਟਣ ਕਰਕੇ ਉਹਨਾਂ ਨੂੰ ਰਜਿੰਦਰਾ ਹਸਪੀਟਲ ਪਟਿਆਲਾ ਲਿਜਾਇਆ ਗਿਆ। ਕੱਲ੍ਹ ਉੱਥੇ ਡਾਕਟਰਾਂ ਨੇ ਨਵਜੋਤ ਸਿੰਘ ਸਿੱਧੂ ਨੂੰ 1 ਦਿਨ ਦੀ ਰੈਸਟ ਕਰਨ ਦੀ ਸਲਾਹ ਦਿੱਤੀ ਸੀ। ਉਹ ਰੈਸਟ ਕਰਨ ਦੀ ਸਲਾਹ ਤੋਂ ਬਾਅਦ ਅੱਜ ਡਾਕਟਰਾਂ ਦੀ ਰਾਏ ਦੇ ਨਾਲ ਪੁਲਿਸ ਨੇ ਉਹਨਾਂ ਨੂੰ ਲੁਧਿਆਣਾ ਪੇਸ਼ ਨਹੀਂ ਕੀਤਾ, ਕਿਹਾ ਕਿ ਉਹ ਬਿਮਾਰ ਨੇ ਔਰ 1 ਦਿਨ ਦੀ ਰੈਸਟ ਦੀ ਸਲਾਹ ਦਿੱਤੀ ਹੋਈ ਹੈ, ਇਸ ਕਰਕੇ ਉਹ ਗਵਾਹੀ ਦੇ ਲਈ ਪੇਸ਼ ਨਹੀਂ ਹੋ ਸਕਦੇ। ਸੋ ਇਸ ਕਰਕੇ ਉਹ ਆਏ ਨਹੀਂ ਹੈਗੇ। ਅੱਜ ਆਉਣ ਵਾਲੇ ਦਿਨਾਂ ਦੇ ਵਿੱਚ ਮੁੜ ਗਵਾਹੀ ਦੇ ਲਈ ਡੇਟ ਆ ਜਿਹੜੀ ਉਹ ਸਮਨ ਕੀਤੀ ਗਈ ਹੈ, ਤਾਂ ਉਦੋਂ ਦੇਖਦੇ ਹਾਂ ਨਵਜੋਤ ਸਿੰਘ ਸਿੱਧੂ ਪਹੁੰਚਦੇ ਆ ਕਿ ਨਹੀਂ ਪਹੁੰਚਦੇ। ਸਿੱਧੂ ਦੇ ਲਈ ਪਹੁੰਚ ਕੇ ਗਵਾਹੀ ਦੇਣੀ ਵੀ ਅਜੇ ਔਖੀ ਆ, ਕਿਉਂਕਿ ਭਾਰਤ ਭੂਸ਼ਣ ਆਸ਼ੂ ਵੀ ਅਜੇ ਕਾਂਗਰਸ ਦਾ ਲੀਡਰ ਹੈ ਔਰ ਕਾਂਗਰਸ ਦਾ ਜਿਹੜਾ ਪੰਜਾਬ ਦਾ ਪ੍ਰਧਾਨ ਆ ਰਾਜਾ ਵੜਿੰਗ, ਬਿੱਟੂ, ਉਹਨਾਂ ਸਾਰਿਆਂ ਨੇ ਤਾਂ ਧਰਨੇ ਲਾਏ ਨੇ ਆਸ਼ੂ ਦੇ ਪੱਖ ਦੇ ਵਿੱਚ।
ਤੇ ਨਵਜੋਤ ਸਿੰਘ ਸਿੱਧੂ ਜਿਹੜਾ ਅਜੇ ਕਾਂਗਰਸ ਦਾ ਲੀਡਰ ਹੈ, ਜੇਲ੍ਹ ਦੇ ਵਿੱਚ ਬੈਠਾ ਗਾ, ਜੇ ਉਹ ਭਾਰਤ ਭੂਸ਼ਣ ਆਸ਼ੂ ਦੇ ਖਿਲਾਫ ਕੋਈ ਬਿਆਨ ਦੇ ਜਾਂਦਾ ਹੈ ਕੋਰਟ ਦੇ ਵਿੱਚ, ਤਾਂ ਸਿੱਧੂ ਦੇ ਲਈ ਕਾਂਗਰਸ ਪਾਰਟੀ ਦੇ ਵਿੱਚ ਬਣੇ ਰਹਿਣਾ ਮੁਸ਼ਕਲ ਹੋ ਜਾਊਗਾ। ਇਸ ਕਰਕੇ ਨਵਜੋਤ ਸਿੰਘ ਸਿੱਧੂ ਅਜੇ ਟਲਣਾ ਮੈਨੂੰ ਲੱਗਦਾ ਚਾਹੁੰਦੇ ਨੇ ਇਸ ਮਸਲੇ ਦੇ ਵਿੱਚੋਂ ਜੀ। ਰਿਸ਼ੀਕੇਸ਼ ਤੋਂ ਉੱਪਰ ਉਤਰਾਂਚਲ ਨੂੰ ਦੇਵ ਭੂਮੀ ਕਿਹਾ ਜਾਂਦਾ ਹੈ। ਰਿਸ਼ੀਕੇਸ਼ ਤੋਂ ਹੀ ਸੜਕ ਜਾਂਦੀ ਹੈ, ਸ਼੍ਰੀਨਗਰ ਆਉਂਦਾ, ਫਿਰ ਉੱਥੇ ਪ੍ਰਯਾਗ ਆਉਂਦੇ ਨੇ। ਪ੍ਰਯਾਗ ਦਾ ਮਤਲਬ ਇਹ ਹੈ ਦੋ ਨਦੀਆਂ ਦਾ ਸੰਗਮ। ਰੁਦਰ ਪ੍ਰਯਾਗ ਆਉਂਦਾ ਜਿੱਥੇ ਅਲਕਨੰਦਾ ਅਤੇ ਭਾਗੀਰਥੀ ਮਿਲਦੀ ਹੈ ਅਤੇ ਗੰਗਾ ਬਣਦੀ ਹੈ। ਰੁਦਰ ਪ੍ਰਯਾਗ ਤੋਂ ਕੇਦਾਰਨਾਥ ਨੂੰ ਰਾਹ ਜਾਂਦਾ ਹੈ, ਜਿੱਥੇ ਪ੍ਰਧਾਨ ਮੰਤਰੀ ਮੋਦੀ ਹੋਣੀ ਗਏ ਨੇ। ਕੇਦਾਰਨਾਥ ਦੀ ਯਾਤਰਾ 'ਤੇ ਗਏ ਪ੍ਰਧਾਨ ਮੰਤਰੀ ਮੋਦੀ। ਜੀ ਗਿੱਲ ਸਾਹਿਬ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਉੱਤਰਾਖੰਡ ਦੇ ਜਿਵੇਂ ਤੁਸੀਂ ਜ਼ਿਕਰ ਕੀਤਾ ਰੁਦਰ ਪ੍ਰਯਾਗ ਦੇ ਨੇੜੇ ਕੇਦਾਰਨਾਥ ਪਹੁੰਚੇ ਤੇ ਪੂਜਾ ਕੀਤੀ। ਚਰਚਾ ਜਿਹੜੀ ਗਿੱਲ ਸਾਹਿਬ ਉਹ ਇਹ ਹੋਈ ਆ, ਹਾਲਾਂਕਿ ਉਦੋਂ ਬਾਅਦ ਪ੍ਰਧਾਨ ਮੰਤਰੀ ਬਦਰੀਨਾਥ ਵੀ ਗਏ ਨੇ ਔਰ ਇਹ ਇੱਥੇ ਜਾ ਕੇ ਨੀਂਹ ਪੱਥਰ ਵੀ ਰੱਖੇ ਨੇ। ਗੌਰੀ ਕੁੰਡ ਕੇਦਾਰਨਾਥ ਰੋਪਵੇ ਤੇ ਗੋਬਿੰਦ ਘਾਟ ਹੇਮਕੁੰਡ ਜਿਹੜਾ ਰੋਪਵੇ ਪ੍ਰੋਜੈਕਟ ਆ ਉਹਦਾ ਵੀ ਉਦਘਾਟਨ ਕੀਤਾ। ਉਸ ਤੋਂ ਬਾਅਦ ਪ੍ਰਧਾਨ ਮੰਤਰੀ ਭਾਰਤ ਚੀਨ ਸਰਹੱਦ ਦੇ ਉੱਤੇ ਜਿਹੜਾ ਆਖਰੀ ਪਿੰਡ ਪੈਂਦਾ ਮਾਨਾ, ਉੱਥੇ ਵੀ ਗਏ। ਲੇਕਿਨ ਚਰਚਾ ਜਿਹੜੀ ਛਿੜੀ ਆ ਉਹ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਪਾਏ ਹੋਏ ਕੱਪੜਿਆਂ ਦੀ ਛਿੜੀ ਆ, ਕਿਉਂਕਿ ਜਿਹੜਾ ਪਹਿਰਾਵਾ ਉਹਨਾਂ ਨੇ ਪਾਇਆ ਹੋਇਆ ਚੋਲਾ ਗਾ, ਉਹ ਚੋਲਾ ਗਾ ਜਿਹੜਾ ਉਹ ਇੱਕ ਖਾਸ ਕਿਸਮ ਦਾ ਕਬੀਲਾ ਪਹਿਨਦਾ। ਔਰ ਪ੍ਰਧਾਨ ਮੰਤਰੀ ਸਾਹਿਬ ਗਏ ਕੇਦਾਰਨਾਥ ਉੱਤਰਾਖੰਡ ਦੇ ਵਿੱਚ, ਲੇਕਿਨ ਜਿਹੜਾ ਉਹਨਾਂ ਨੇ ਕੱਪੜੇ ਪਾਏ ਹੋਏ, ਜਿਹੜਾ ਵਿਸ਼ੇਸ਼ ਚੋਲਾ ਪਾਇਆ ਹੋਇਆ, ਉਹ ਹਿਮਾਚਲ ਪ੍ਰਦੇਸ਼ ਦਾ ਗੱਦੀ ਕਬੀਲਾ ਪਹਿਨਦਾ। ਭੇਡਾਂ ਤੇ ਬੱਕਰੀਆਂ ਪਾਲਦਾ ਇਹ ਕਬੀਲਾ। ਗਰਮੀਆਂ ਦੇ ਮਹੀਨਿਆਂ 'ਚ ਧੌਲਾ ਧਾਰ ਦੀਆਂ ਪਹਾੜੀਆਂ ਤੇ ਗੱਦੀ ਜਿਹੜੇ ਇਹਨਾਂ ਦੇ ਆਪਦੇ ਪਸ਼ੂ ਨੇ, ਉਹਨਾਂ ਦੇ ਗਿੱਲ ਸਾਹਿਬ ਬਰਫ਼ ਦੇ ਨਾਲ ਢੱਕੀਆਂ ਹੁੰਦੀਆਂ ਚੋਟੀਆਂ ਜਿਹੜੇ ਉੱਥੇ ਪਸ਼ੂ ਲੈ ਕੇ ਜਾਂਦੇ ਨੇ ਜਾਨਵਰਾਂ ਦੇ ਲਈ, ਔਰ ਉੱਥੇ ਇਹ ਇਸ ਤਰ੍ਹਾਂ ਦੇ ਕੱਪੜੇ ਨੇ ਜਿਹੜੇ ਉਹ ਪਹਿਨਦੇ ਨੇ। ਲੇਕਿਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜਿਹੜਾ ਦੌਰਾ ਕੀਤਾ ਗਿਆ, ਉੱਥੇ ਰਵਾਇਤੀ ਜਿਹੜੀ ਹਿਮਾਚਲੀ ਪੋਸ਼ਾਕ ਹੈ ਉਹ ਪਾਈ ਗਈ। ਔਰ ਹਿਮਾਚਲੀ ਪੋਸ਼ਾਕ ਜਿਹੜੀ ਗੱਦੀ ਕਬੀਲਾ ਭੇਡਾਂ ਬੱਕਰੀਆਂ ਚਾਰਨ ਵਾਲਾ ਪਾਉਂਦਾ, ਉਹਨਾਂ ਦੀਆਂ ਵੋਟਾਂ ਬਹੁਤ ਨੇ ਹਿਮਾਚਲ ਦੇ ਵਿੱਚ, ਤੇ ਹਿਮਾਚਲ ਦੇ ਵਿੱਚ ਗਿੱਲ ਸਾਹਿਬ ਅਗਲੇ ਮਹੀਨੇ ਵੋਟਾਂ ਨੇ। ਤਾਂ ਚਰਚਾ ਇਸ ਗੱਲ ਦੀ ਚੱਲ ਪਈ ਵੀ ਪ੍ਰਧਾਨ ਮੰਤਰੀ ਸਾਹਿਬ ਜਾਂਦੇ ਉੱਤਰਾਖੰਡ ਨੇ, ਕੇਦਾਰਨਾਥ ਨੇ, ਲੇਕਿਨ ਕੱਪੜੇ ਉਹ ਪਾ ਕੇ ਜਾਂਦੇ ਨੇ ਜਿਹੜੇ ਹਿਮਾਚਲ ਦੇ ਲੋਕ ਪਾਉਂਦੇ ਨੇ। ਔਰ ਉੱਥੇ ਜਾ ਕੇ ਮਤਲਬ ਪ੍ਰਧਾਨ ਮੰਤਰੀ ਸਾਹਿਬ ਦਾ ਜਿਹੜਾ ਭਾਸ਼ਣ ਕੇਂਦਰਿਤ ਹੁੰਦਾ ਹੈਗਾ, ਉਹ ਕਿਤੇ ਨਾ ਕਿਤੇ ਹਿਮਾਚਲ ਦੀ ਇਲੈਕਸ਼ਨ ਦੇ ਵਿੱਚ ਸੰਬੰਧਿਤ ਆਪਾਂ ਕਹਿ ਸਕਦੇ ਹਾਂ। ਸੋ ਇਸ ਕਰਕੇ ਇਹਦੀ ਚਰਚਾ ਜਿਹੜੀ ਬਹੁਤ ਛਿੜੀ ਹੋਈ ਹੈ ਜੀ। ਆਖਰੀ ਖਬਰ ਇਹ ਦੱਸਿਓ ਬਈ ਆਪਣਾ ਆਈਲੈਟਸ ਕਰਨ ਤੋਂ ਬਾਅਦ ਕੁੜੀ ਨੇ ਵਿਆਹ ਤੋਂ ਜਵਾਬ ਦਿੱਤਾ ਤੇ ਖੁਦਕੁਸ਼ੀ ਮੁੰਡਾ ਕਰ ਗਿਆ ਜੀ। ਗਿੱਲ ਸਾਹਿਬ, ਇਹ ਘਟਨਾਵਾਂ ਬਹੁਤ ਚੱਲਦੀਆਂ। ਇੱਕ ਪਹਿਲਾਂ ਆਪਣੇ ਸਾਡੇ ਬਰਨਾਲੇ ਖੁੱਡੀ ਵਾਲੀ ਘਟਨਾ ਬਹੁਤ ਮਸ਼ਹੂਰ ਹੋਈ ਸੀਗੀ। ਇਹ ਘਟਨਾ ਗੀ ਜਿਹੜੀ ਇਹ ਪਾਇਲ ਇਲਾਕੇ ਦੀ ਆ। ਅੱਛਾ, ਪਾਇਲ ਦੇ ਰਹਿਣ ਵਾਲੇ ਜੀ ਗਿੱਲ ਸਾਹਿਬ ਦਾ ਇਲਾਕੇ ਦੀ ਹੈ। ਇੱਕ ਨੌਜਵਾਨ ਨੇ ਆਪਣੇ ਖਰਚੇ ਦੇ ਉੱਤੇ ਇੱਕ ਕੁੜੀ ਨੂੰ ਆਈਲੈਟਸ ਕਰਵਾਈ। ਆਈਲੈਟਸ ਕਰਨ ਤੋਂ ਬਾਅਦ ਕੁੜੀ ਜਿਹੜੀ ਆ ਉਹ ਕੈਨੇਡਾ ਚਲੀ ਗਈ, ਲੇਕਿਨ ਉਹਨੇ ਵਿਆਹ ਤੋਂ ਇਨਕਾਰ ਕਰਤਾ। ਔਰ ਜਿਹੜਾ ਮੁੰਡਾ ਗਾ ਉਹਦੇ ਪਰਿਵਾਰ ਦਾ ਕਹਿਣਾ ਇਹ ਹੈਗਾ ਕਿ ਸਾਡੇ ਮੁੰਡੇ ਵੱਲੋਂ ਉਸ ਲੜਕੀ ਦੇ ਵਿਦੇਸ਼ ਭੇਜਣ ਦੇ ਲਈ ਪੈਸੇ ਜਿਹੜੇ ਖਰਚ ਕੀਤੇ ਗਏ। ਜਦੋਂ ਹੁਣ ਲੜਕੀ ਨੇ ਨਾ ਸੱਦਿਆ ਤਾਂ ਉਸ ਨੌਜਵਾਨ ਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ, ਜਿਹਦੇ ਨਾਲ ਉਹਦੀ ਮੌਤ ਹੋ ਗਈ। ਸੋ ਇਹ ਮੰਦਭਾਗੀਆਂ ਘਟਨਾਵਾਂ ਗਿੱਲ ਸਾਹਿਬ ਬੜੀਆਂ ਪੰਜਾਬ ਦੇ ਵਿੱਚ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ ਜੀ। ਚੰਗਾ ਜੀ, ਧੰਨਵਾਦ। ਤੇ ਹੁਣ ਦੀਵਾਲੀ ਵਾਲੇ ਦਿਨ ਸਵੇਰੇ ਤੁਹਾਡੇ ਨਾਲ ਅਸੀਂ ਕਰਾਂਗੇ 10 ਵਜੇ ਗੱਲਾਂ। ਤੁਸੀਂ ਚਲਾਉਂਦੇ ਹੋਵੋਗੇ ਪਟਾਕੇ ਜਦ, ਤੇ ਸੋਮਵਾਰ ਨੂੰ ਤੁਹਾਡੇ ਨਾਲ ਸਾਂਝ ਪਵੇਗੀ। ਤੇ ਜਦ ਤੱਕ ਆਪਣਾ ਖਿਆਲ ਰੱਖਿਓ, ਚੜ੍ਹਦੀ ਕਲਾ 'ਚ ਰਹਿਣਾ। ਧੰਨਵਾਦ। ਸ਼ੁਕਰੀਆ ਜੀ ਗਿੱਲ ਸਾਹਿਬ, ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ। ਦੀਵਾਲੀ ਵਾਲੇ ਦਿਨ ਆਪਾਂ ਫਿਰ ਲਾਈਵ ਦਿਖਾਵਾਂਗੇ ਦੀਵਾਲੀ ਪੰਜਾਬ ਦੀ। ਉਸ ਦਿਨ ਵਾਹ, ਕਰਦੇ ਆ ਫਿਰ ਜ਼ੂਮ ਉਸ ਦਿਨ। ਠੀਕ ਹੈ, ਠੀਕ ਹੈ। ਧੰਨਵਾਦ ਸਰ ਨਵਕਿਰਨ ਸਿੰਘ ਪੱਤੀ ਗੱਲਬਾਤ ਕਰ। ਹੁਣ ਮੇਰੇ ਨਾਲ ਸਾਡੇ ਨੌਜਵਾਨ ਉਹ ਬੱਚੇ ਨੇ ਜਿਨ੍ਹਾਂ ਨੇ ਇਸ ਵਾਰ ਇਸ ਸਿਵਿਕ ਇਲੈਕਸ਼ਨ ਦੇ ਵਿੱਚ ਹਿੱਸਾ ਪਾਇਆ। ਦੋਨੇ ਹੀ ਚੜ੍ਹਦੀ ਕਲਾ 'ਚ ਨੇ। ਪਹਿਲਾਂ ਸੁਖਮਨ ਗਿੱਲ ਨਾਲ ਮੈਂ ਗੱਲ ਕਰਦਾ, ਫਿਰ ਗੁਰਨੂਰ ਕੌਰ ਸਿੱਧੂ ਨਾਲ ਗੱਲ ਕਰਨਾ, ਜਿਨ੍ਹਾਂ ਨੇ ਸੁਖਮਨ ਨੇ ਐਲੀਵੇਟ ਲੈਂਗਲੀ ਵੱਲੋਂ
ਲੈਂਗਲੀ ਟਾਊਨਸ਼ਿਪ ਦੇ ਵਿੱਚ ਕੌਂਸਲਰ ਦੀ ਚੋਣ ਲੜੀ। ਮੈਨੂੰ ਇਉਂ ਲੱਗਦਾ ਹੈ ਵੀ ਮੇਅਰ ਦੀ ਚੋਣ ਲੜਨ ਵਾਲੇ ਰਿਚ ਕੋਲਮੈਨ ਦਾ ਕੱਦ ਵੱਡਾ ਸੀ, ਪਰ ਇਉਂ ਲੱਗਦਾ ਵੀ ਜਿਵੇਂ ਵੱਧ ਵੋਟਾਂ ਸੁਖਮਨ ਗਿੱਲ ਨੇ ਮੇਅਰ ਨੂੰ ਪਵਾਈਆਂ ਹੋਣ। ਸੁਖਮਨ ਗਿੱਲ ਤੋਂ ਇਹ ਮਹੀਨੇ ਦੇ ਸਫ਼ਰ ਬਾਰੇ ਗੱਲਬਾਤ ਕਰਦੇ ਹਾਂ ਅਤੇ ਪੁੱਛਦੇ ਹਾਂ। ਸੁਖਮਨ, ਸਵਾਗਤ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਗਿੱਲ ਸਾਹਿਬ, ਤੇ ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ। ਸਭ ਤੋਂ ਪਹਿਲਾਂ ਕੈਂਪੇਨ ਦੇ ਬਾਰੇ ਦੱਸੋ, 1 ਮਹੀਨੇ ਦਾ ਤਜਰਬਾ ਕਿਹੋ ਜਿਹਾ ਰਿਹਾ? ਹਾਂਜੀ ਗਿੱਲ ਸਾਹਿਬ, 1 ਮਹੀਨੇ ਵਿੱਚ ਜੀ ਬਹੁਤ ਕੁਝ ਸਿੱਖਿਆ, ਕਮਿਊਨਿਟੀ ਨਾਲ ਜੁੜਿਆ ਤੇ ਬਹੁਤ ਵਧੀਆ ਕਨੈਕਸ਼ਨਸ ਬਣੀਆਂ ਹੈ ਤੇ ਬਹੁਤ ਕੁਛ ਮਿਲਣ ਨੂੰ ਮਿਲਿਆ। ਬਹੁਤ ਕੁਛ ਬੰਦਾ ਜਿਵੇਂ ਡੈਗ ਕੇ ਤੁਰਨਾ ਸਿੱਖਦਾ। ਸੋ ਆਪਣਾ ਬਹੁਤ ਕੁਛ ਨਵੇਂ ਨਤੀਜੇ ਜਿਹੜੇ ਆ ਬਹੁਤ ਅੰਡਰਸਟੈਂਡ ਕੀਤੇ, ਲੈਂਗਲੀ ਪੋਲੀਟਿਕਸ ਕਿਵੇਂ ਚੱਲ ਰਹੀ ਆ ਤੇ ਕਮਿਊਨਿਟੀ ਨਾਲ ਜੁੜਨਾ ਕਿਵੇਂ ਆ ਤੇ ਕਿੱਥੇ ਵਾਲੰਟੀਅਰ ਕਰਨਾ ਚਾਹੀਦਾ ਤੇ ਕਿਵੇਂ ਮੁੱਦੇ ਨੂੰ ਕਿਵੇਂ ਅਪਰੋਚ ਕਰਨਾ ਚਾਹੀਦਾ ਜੀ। ਬਹੁਤ ਕੁਛ ਪਹਿਲੀ ਵਾਰੀ ਵਾਸਤੇ, ਸੋ ਫਸਟ ਟਾਈਮ ਵਾਸਤੇ ਜਿਹੜੀ ਕਮਿਊਨਿਟੀ ਨੇ ਇੰਨਾ ਪਿਆਰ ਦਿੱਤਾ ਜੀ, ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੀ। ਇੰਨਾ ਕਮਿਊਨਿਟੀ ਨੇ ਪਿਆਰ ਦਿੱਤਾ ਤੇ ਮੈਨੂੰ ਇਹ ਮੰਚ ਤੇ ਕਾਬਲ ਸਮਝਿਆ ਕਿ ਚੜ੍ਹਨ ਤੱਕ ਤੇ ਫਿਰ ਮੈਨੂੰ ਪੁਸ਼ ਕੀਤਾ ਤੇ ਗਾਈਡ ਕੀਤਾ ਜੀ। ਛੋਟੇ ਜਿਹੜੇ ਵੱਡੇ ਜਿਹੜੇ ਤਾਏ ਵਰਗੇ ਜੀ ਮੇਰੇ, ਜਿਹੜੇ ਜਿਹਨਾਂ ਨੇ ਸਾਥ ਦਿੱਤਾ ਤੇ ਗਾਈਡ ਕੀਤਾ ਜੀ। ਪੁੱਤ ਕੇ ਆਏ ਪੈਰ ਪੜ੍ਹ ਤੋਂ। ਅੱਛਾ ਪੁੱਤਰਾ, ਇਉਂ ਦੱਸਿਓ ਵੀ ਹੁਣ ਕਮਿਊਨਿਟੀ ਦਾ ਤਾਂ ਪਤਾ ਲੱਗ ਗਿਆ ਵੀ ਠੀਹੇ ਕਿੱਥੇ ਨੇ, ਕਿੱਥੇ ਰਹਿੰਦੇ ਆ, ਕੱਲਾ ਘਰ ਪਤਾ ਲੱਗ ਗਿਆ ਹੁਣ ਤਾਂ? ਹਾਂਜੀ ਨਹੀਂ ਜ਼ਰੂਰ, ਹਾਂਜੀ। ਅੱਛਾ, ਹੁਣ ਜਿਹੜਾ ਭਵਿੱਖ ਦਾ, ਮੈਂ ਨਿੱਜੀ ਤੌਰ 'ਤੇ ਜਿਵੇਂ ਪਹਿਲਾਂ ਵੀ ਤੈਨੂੰ ਕਿਹਾ, ਹੁਣ ਫੇਰ ਕਹਿਣਾ ਵੀ ਆਉਣ ਵਾਲੇ 4 ਸਾਲ ਕਮਿਊਨਿਟੀ ਦੇ ਵਿੱਚ ਰਹਿਣਾ ਹੈ, ਸਾਰੇ ਇਸ਼ੂਜ਼ 'ਤੇ ਕੰਮ ਕਰਨਾ, ਅਗਲੀ ਇਲੈਕਸ਼ਨ ਦੀ ਤਿਆਰੀ ਹੁਣ ਤੋਂ ਸ਼ੁਰੂ ਕਰਨੀ ਹੈ। 4 ਸਾਲ ਬਹੁਤ ਛੇਤੀ ਲੰਘ ਜਾਣੇ ਨੇ। ਨਾਲ ਦਾ ਜਿਹੜਾ ਗਰੁੱਪ ਹੈ ਸਾਰਾ, ਹੁਣ ਮਨ ਦੀਆਂ ਕਿਹੜੀਆਂ ਪਲੈਨਿੰਗ ਨੇ ਜਿਹੜੀਆਂ ਆਉਣ ਵਾਲੇ ਸਮੇਂ 'ਚ ਨੇ? ਗਿੱਲ ਸਾਹਿਬ, ਹੁਣ ਮੇਰੇ ਜੋ ਹੈਗਾ ਹੈ, ਮੇਰਾ ਨੈਕਸਟ ਸਟੈਪ ਜੋ ਮੇਰਾ ਹੈ ਕਿ ਮੈਂ ਇੱਥੇ ਕਮਿਊਨਿਟੀ ਵਿੱਚ ਇਨਵੋਲਵ ਹੋਵਾਂ। ਵੋਲੰਟੀਅਰਿੰਗ ਜਿੰਨੀ ਵੱਧ ਤੋਂ ਵੱਧ ਕਰ ਸਕਦਾ ਕਮਿਊਨਿਟੀ ਵਿੱਚ, ਮੈਂ ਉਹਦਾ ਸ਼ੋਅ ਕਰ ਸਕਦਾ ਜੀ ਅਸੀਂ ਇੱਥੇ ਖੜੇ ਹਾਂ ਕਿ ਸਾਨੂੰ ਕਿਉਂ ਤੁਸੀਂ ਚੁਣੋ, ਕਿ ਸਾਡੀ ਇਹ ਅਪਰੋਚ ਜਿਹੜੀ ਪਲੈਟਫਾਰਮ ਸਾਡਾ ਪਿਛਲੀ ਵਾਰੀ ਵੀਕ ਤਾਂ ਕਰਕੇ ਰਹਿ ਗਿਆ ਬਿਕਾਜ਼ ਮੈਂ ਹਜੇ ਯੰਗ ਸੀਗਾ, ਮੈਂ ਉਹਦੀ 23 ਸਾਲਾਂ ਤੇ ਮੇਰਾ ਹਜੇ ਕਮਿਊਨਿਟੀ ਵਿੱਚ ਆਪਣਾ ਕਿ ਨੈਟਵਰਕ ਉਹਨਾਂ ਹਜੇ ਬਣਿਆ ਨਹੀਂ ਸੀ। ਸੋ ਮੇਰਾ ਜਿਹੜਾ ਹੁਣ ਪਲਾਨ ਹੈਗਾ ਜੀ, ਕਮਿਊਨਿਟੀ ਵਿੱਚ ਸੇਵਾ ਕਰਨ ਦਾ ਜੀ, ਕਮਿਊਨਿਟੀ ਨਾਲ ਜੁੜਨ ਦਾ ਜੀ। ਜਿਹੜਾ ਮੌਕਾ ਮੈਨੂੰ ਮਿਲ ਸਕੇ ਕਮਿਊਨਿਟੀ ਵਿੱਚ ਇੱਥੇ ਨਾਲ ਜੁੜਨ ਦਾ ਜੀ, ਮੈਂ ਹੁਣ ਇੱਥੇ ਹੋਊਂਗਾ ਕਮਿਊਨਿਟੀ ਵਿੱਚ। ਹਰੇਕ ਫੰਕਸ਼ਨ ਜੋ ਵੀ ਆ ਆਪਾਂ ਪਹਿਲਾਂ ਵੀ ਕਰਦੇ ਰਹੇ ਸੀ ਜੀ, ਪਰ ਗੱਲ ਇਹ ਆ ਪਹਿਲਾਂ ਮੈਨੂੰ ਪਤਾ ਨਹੀਂ ਸੀਗਾ ਇੱਧਰ ਪੋਲੀਟਿਕਸ ਵੱਲ ਨੂੰ ਪੈਣਾ। ਸੋ ਆਪਾਂ ਜਿਵੇਂ ਆਪਾਂ ਕਹਿੰਦੇ ਸੀਕ੍ਰੇਟਲੀ ਵੋਲੰਟੀਅਰਿੰਗ ਜਿਹੜੀ ਕਰਦੇ ਸੀਗੇ, ਉਹ ਸੀਗਾ ਕਿ ਮੂੰਹ ਨਹੀਂ ਮੂਹਰੇ, ਫੇਸ ਨਹੀਂ ਜ਼ਿਆਦਾ ਸ਼ੋਅ ਕਰਦੇ ਸੀਗੇ। ਹੁਣ ਅਸੀਂ ਆਇਆ ਕਿ ਹੁਣ ਮੂਹਰੇ ਖੜ ਕੇ ਜੀ, ਕਮਿਊਨਿਟੀ ਦੀ ਫੇਸ ਬਣ ਕੇ ਜੀ ਮੂਹਰੇ ਤੁਰਾਂਗੇ ਤੇ ਕਮਿਊਨਿਟੀ ਦੇ ਸਾਥ ਦੇ ਨਾਲ ਜੀ ਅਸੀਂ ਗਾਂ ਹੁਣ ਅਗਲੀ ਵਾਰੀ 4 ਸਾਲਾਂ ਨੂੰ ਫੇਰ ਜੀ ਅਪਰੋਚ ਕਰਾਂਗੇ। ਬਹੁਤ ਵਧੀਆ। ਤੇ ਜਿਹੜੇ ਪੂਰੇ ਇਰਾਦੇ ਬੁਲੰਦ ਨੇ, ਅਖੀਰ ਦੇ ਵਿੱਚ ਕਮਿਊਨਿਟੀ ਲਈ ਕੀ ਸੁਨੇਹਾ ਜੀ? ਬਹੁਤ ਬਹੁਤ ਧੰਨਵਾਦ ਜੀ, ਜਿੰਨੇ ਵੀ ਮੇਰੇ ਚਾਚੇ ਜੀ, ਤਾਏ ਜੀ, ਸਾਰੇ ਜਿੰਨੇ ਵੀ ਆਪਣੀ ਕਮਿਊਨਿਟੀ ਦੇ ਮੈਂਬਰ ਆ, ਜਿੰਨੇ ਵੀ ਆਪਣੇ ਸਰੀ ਵੱਲੋਂ ਸਪੋਰਟ ਵੱਲੋਂ ਜਿੰਨੇ ਵੀ ਕਮਿਊਨਿਟੀ ਸਪੋਰਟ ਕੀਤੇ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਮੈਨੂੰ ਇਹ ਮੌਕਾ ਦੇਣ ਲਈ। ਤੇ ਜੀ ਆਏ ਸਪੋਰਟ ਕਰਦੇ ਰਹੋ, ਕਮਿਊਨਿਟੀ ਨਾਲ ਜੁੜਾਂਗੇ ਜੀ। ਮੇਰਾ ਫੋਨ ਨੰਬਰ ਹੈਗਾ 7788373550 ਤੇ ਜੀ ਕਦੇ ਵੀ ਮੈਨੂੰ ਕੋਈ ਵੀ ਲੋੜ ਪਈ ਹੋਵੇ ਤਾਂ ਜੀ ਜ਼ਰੂਰ ਅਪਰੋਚ ਕਰੋ ਜੀ, ਅਸੀਂ ਹੈਗੇ ਹਾਜ਼ਰ। ਤੇ ਬਹੁਤ ਬਹੁਤ ਧੰਨਵਾਦ ਜੀ। ਗੱਲ ਧੰਨਵਾਦ, ਬਹੁਤ ਪੁੱਤਰਾ। ਸ਼ੁਭ ਸ਼ਾਮਾਂ। ਸੁਖਮਨ ਸਿੰਘ ਗਿੱਲ, ਬੁੱਕਣਵਾਲਾ, 778 837 3550। ਸਰਦਾਰ ਅਵਤਾਰ ਸਿੰਘ ਗਿੱਲ ਬੁੱਕਣਵਾਲਾ ਜੀ ਦਾ ਛੋਟਾ ਨਾਂ ਅਸੀਂ ਰਾਜਾ ਕਰਕੇ ਪਿਆਰ ਕਰਦੇ ਹਾਂ। ਅਤੇ ਬੁੱਕਣਵਾਲਾ ਪਰਿਵਾਰ ਬਹੁਤ ਵੱਡਾ ਪਰਿਵਾਰ ਹੈ ਅਤੇ ਬਹੁਤ ਚੰਗਾ ਲੱਗਿਆ ਕਿ ਇਰਾਦੇ ਬੁਲੰਦ ਨੇ, ਆਵਾਜ਼ ਦੱਸਦੀ ਹੈ ਅਤੇ ਪੁੱਤਰ ਚੜ੍ਹਦੀ ਕਲਾ 'ਚ ਹੈ। ਸ਼ੁਭ ਸ਼ਾਮਾਂ ਅਤੇ ਗੁਰੂ ਕਿਰਪਾ ਰੱਖਣਗੇ। ਅਤੇ ਹੁਣ ਗੁਰਨੂਰ ਕੌਰ ਸਿੱਧੂ, ਸਾਡੀ ਇਹ ਧੀ ਰਾਣੀ ਜੀ ਨੇ ਐਬਸਫੋਰਡ ਦੇ ਵਿੱਚ ਚੋਣ ਲੜੀ, ਕਮਿਊਨਿਟੀ ਦੇ ਵਿੱਚ ਪਹਿਲਾਂ ਤੋਂ ਹੀ ਬਹੁਤ ਕੰਮ ਕਰ ਰਹੇ ਨੇ ਅਤੇ ਗੁਰਨੂਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਗੁਰਨੂਰ, ਸਵਾਗਤ, ਸਤਿ ਸ਼੍ਰੀ ਅਕਾਲ। ਅੰਕਲ ਜੀ ਸਤਿ ਸ਼੍ਰੀ ਅਕਾਲ, ਤੇ ਸਾਰੇ ਸੁਣਨ ਵਾਲਿਆਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪੁੱਤਰ। ਕਿਹੋ ਜਿਹੀ ਰਹੀ ਕੈਂਪੇਨ? ਤੁਸੀਂ ਸੁਖਮਨ ਦੀ ਗੱਲਬਾਤ ਸੁਣ ਰਹੇ ਸੀ ਅਤੇ ਤੁਹਾਡਾ ਕੀ ਤਜਰਬਾ ਹੈ? ਬਹੁਤ ਵਧੀਆ ਰਹੀ ਕੈਂਪੇਨ ਫॉर द फर्स्ट टाइम। 1 ਮਹੀਨਾ ਸੀ ਕੈਂਪੇਨ ਕਰਨ ਨੂੰ, ਤਾਂ ਬਹੁਤ ਵਧੀਆ ਰਹੀ, ਬਹੁਤ ਪਿਆਰ ਮਿਲਿਆ ਕਮਿਊਨਿਟੀ ਨੂੰ। ਤੇ ਅਗਲੀ ਜਿਹੜੀ ਪਲੈਨਿੰਗ ਹੈ, ਤੁਸੀਂ ਆਲਰੇਡੀ ਕਈ ਜਿਹੜੇ ਬੋਰਡ ਦੇ ਉੱਪਰ ਕੰਮ ਕਰਦੇ ਹੋ, ਖਾਸ ਤੌਰ 'ਤੇ ਐਬਸਫੋਰਡ ਪੁਲਿਸ ਨਾਲ, ਹੁਣ ਇਹ ਘੇਰਾ ਜਿਹੜਾ ਵੱਡਾ ਕਰਨਾ ਹੈ, ਹੁਣ ਹੋਰ ਕਿਹੜੀ ਪਲੈਨਿੰਗ ਹੈ ਜਿਹੜੀ ਆਉਣ ਵਾਲੇ 4 ਸਾਲਾਂ ਦੇ ਵਿੱਚ ਕਰਨੀ ਹੈ?
ਮੈਂ ਕਮਿਊਨਿਟੀ ਤੋਂ ਪਹਿਲਾਂ ਹੀ ਇਨਵੋਲਵ ਸੀ। ਮੈਂ ਤਾਂ ਹੀ ਕਰਕੇ ਚਾਹੁੰਦੀ ਸੀ ਵੀ ਸਿਟੀ ਕਾਉਂਸਲ ਦੇ ਚੋਣ 'ਚ ਲੜਾਂ, ਕਿਉਂਕਿ ਮੈਂ ਚਾਹੁੰਦੀ ਸੀ ਮੈਂ ਹੋਰ ਹਾਇਰ ਲੈਵਲ ਤੇ ਆਪਣੀ ਐਬਸਫੋਰਡ ਦੀ ਸੇਵਾ ਕਰਾਂ। ਸੋ ਮੈਂ ਉਵੇਂ ਇਨਵੋਲਵਡ ਰਹੂੰਗੀ ਤਾਂ ਹਮੇਸ਼ਾ ਆਪਣੀ ਕਮਿਊਨਿਟੀ ਦੀ ਸੇਵਾ ਕਰਦੀ ਰਹੂੰਗੀ। ਨਹੀਂ ਵੀ ਜਿੱਤੀ ਕੋਈ ਗੱਲ ਨਹੀਂ। ਤੇ ਕੁਛ ਤਜਰਬਾ ਕੈਂਪੇਨ ਦੇ ਵਿੱਚ ਜਿਹੜਾ ਤੁਹਾਨੂੰ ਪਹਿਲਾਂ ਪਤਾ ਨਾ ਹੋਵੇ, ਨਵੀਂ ਚੀਜ਼ ਦਾ ਕੁਛ ਪਤਾ ਲੱਗਾ ਹੋਵੇ ਪੁੱਤਰ? ਹਾਂਜੀ, ਈਵਨ ਮੈਂ ਇੱਕ ਤਾਂ ਬਹੁਤ ਵੱਡਾ ਪਹਿਲਾਂ ਤਾਂ ਧੰਨਵਾਦ ਕਰਨਾ ਚਾਹੁੰਦੀ ਹਾਂ ਵੀ ਈਵਨ ਤੋਂ ਮੈਂ ਨਹੀਂ ਜਿੱਤੀ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਵੀ ਤੁਸੀਂ ਮੈਨੂੰ ਸਪੋਰਟ ਤਾਂ ਵੋਟ ਕੀਤਾ। ਨਹੀਂ ਵੀ ਜਿੱਤੀ ਕੋਈ ਗੱਲ ਨਹੀਂ, ਮੈਂ ਸਟਿਲ ਤੁਹਾਡੇ ਸਾਰਿਆਂ ਦੇ ਨਾਲ ਖੜੀ ਹਾਂ। ਅੰਕਲ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਮੌਕਾ ਦਿੱਤਾ ਸ਼ੋਅ ਤੇ ਆਉਣ ਨੂੰ। ਅੱਜ ਵੀ ਤੁਸੀਂ ਮੈਨੂੰ ਮੌਕਾ ਦਿੱਤਾ ਤੇ ਤੁਸੀਂ ਮੇਰੀ ਬਹੁਤ ਸਪੋਰਟ ਕੀਤੀ ਆ। ਇੱਕ ਲੈਸਨ ਜੀ ਇੱਕ ਹਾਂਜੀ ਥੈਂਕ ਯੂ। ਜਸ ਪੁੱਤ ਦੱਸ, ਕੰਟੀਨਿਊ ਕਰੋ। ਹਾਂਜੀ, ਇੱਕ ਲੈਸਨ ਜਿਹੜਾ ਮੈਂ ਐਕਸਪੀਰੀਅੰਸ ਕੀਤਾ ਆ ਇਹ ਉਹ ਆ ਵੀ ਆਪਾਂ ਕਿਸੇ ਨੂੰ ਵੀ ਟਰਸਟ ਨਹੀਂ ਕਰ ਸਕਦੇ। ਕੀ ਲੋਕ ਕਹਿਣਗੇ ਵੀ ਉਹ ਤੁਹਾਡੇ ਨਾਲ ਆ, ਦਿਖਾਵਾ ਵੀ ਕਰਨਗੇ ਵੀ ਚਾਹੁੰਦੇ ਆ ਵੀ ਆਪਣੇ ਯੰਗ ਲੋਕ ਆਉਣ, ਪਰ ਸੱਚ ਨਹੀਂ ਹੁੰਦਾ। ਦੁੱਖ ਵਾਲੀ ਗੱਲ ਇਹ ਹੁੰਦੀ ਹੈ ਵੀ ਤੁਹਾਡੇ ਆਪਦੇ ਹੀ ਬੰਦੇ ਤੁਹਾਡਾ ਪੈਰ ਖਿੱਚਦੇ ਆ ਕਿ ਕੋਈ ਵੀ ਤਰ੍ਹਾਂ ਦੀ ਏਕਤਾ ਨਹੀਂ ਹੈਗੀ। ਬਟ ਕੋਈ ਗੱਲ ਨਹੀਂ, ਬਾਬਾ ਜੀ ਦਾ ਆਸ਼ੀਰਵਾਦ ਸੀ, ਆਪਣੇ ਬਜ਼ੁਰਗਾਂ ਦਾ ਆਸ਼ੀਰਵਾਦ ਆ, ਤਾਂ ਪੂਰੀ ਕਮਿਊਨਿਟੀ ਦਾ ਪਿਆਰ ਤਾਂ ਹੌਸਲਾ ਆ, ਤਾਂ ਉਹੀ ਇੱਕ ਬਹੁਤ ਵੱਡੀ ਗੱਲ ਹੁੰਦੀ ਆ। ਬਹੁਤ ਵਧੀਆ ਹੈ ਰਾਣੀ ਧੀ, ਚੜ੍ਹਦੀ ਕਲਾ ਦੇ ਵਿੱਚ ਰਹਿਣਾ ਹੈ। ਕਦੇ ਵੀ ਕੋਈ ਸੁਨੇਹਾ, ਕਦੇ ਵੀ ਕਮਿਊਨਿਟੀ ਦੇ ਲਈ ਕੋਈ ਕੰਮ, ਕੋਈ ਤੁਸੀਂ ਮੁਹਿੰਮ ਸ਼ੁਰੂ ਕਰਨੀ ਹੋਵੇ, ਆਲਵੇਜ਼ ਤੁਹਾਡੇ ਕੋਲ ਨੰਬਰ ਆ ਮੇਰਾ। ਅਤੇ ਜਦੇ ਰੇਡੀਓ 'ਤੇ ਗੱਲ ਕਰਨੀ ਹੋਵੇ, ਸੁਨੇਹਾ ਰੇਡੀਓ 'ਤੇ ਦੇਣਾ ਹੋਵੇ, ਸਦਾ ਐਨੀ ਟਾਈਮ ਤੁਸੀਂ 1 ਘੰਟੇ ਦੇ ਨੋਟਿਸ 'ਤੇ ਕਦੇ ਵੀ ਕਹਿ ਸਕਦੇ ਹੋ। ਇਮੀਡੀਏਟ ਤੁਹਾਡਾ ਸੁਨੇਹਾ ਜਿਹੜਾ ਜਾਵੇਗਾ। ਅਤੇ ਸ਼ੁਭ ਸ਼ਾਮਾਂ ਤੇ ਚੜ੍ਹਦੀ ਕਲਾ 'ਚ ਰਹਿਣਾ। ਥੈਂਕ ਯੂ ਸੋ ਮਚ ਅੰਕਲ ਜੀ, ਤੁਹਾਡਾ ਵੀ। ਅਤੇ ਜੇ ਕਿਸੇ ਨੇ ਵੀ ਮੇਰੇ ਨਾਲ ਗੱਲ ਕਰਨੀ ਆ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ 604-300-6376 604-300-300-6376 ਇਹ ਨੰਬਰ ਗੁਰਨੂਰ ਕੌਰ ਸਿੱਧੂ ਦਾ। ਗੁਰਨੂਰ ਸ਼ੁਭ ਸ਼ਾਮਾਂ। ਥੈਂਕ ਯੂ। ਸ਼ੁਭ ਸ਼ਾਮ। ਥੈਂਕ ਯੂ। ਗੁਰਨੂਰ ਦੀ ਕੈਂਪੇਨ ਮਨਵੀਰ ਸਿੰਘ ਗਰੇਵਾਲ ਡੜਹੇੜੀ ਨੇ ਬਹੁਤ ਜ਼ੋਰ ਦੇ ਨਾਲ ਲੜੀ ਤੇ ਸਭ ਤੋਂ ਵੱਡੀ ਖੁਸ਼ੀ ਕਿ ਦੇਵ ਸਿੱਧੂ ਨੇ ਦੋਨਾਂ ਨੂੰ, ਇਹਨਾਂ ਬੱਚਿਆਂ ਨੂੰ ਬਹੁਤ ਥਾਪੜਾ ਦਿੱਤਾ ਵੀ ਮੇਰੇ ਤੋਂ ਛੋਟੇ ਹੋ, ਤੁਸੀਂ ਕਾਇਮ ਰਹਿਣਾ, ਕਾਇਮ ਰਹਿਣਾ, ਕਾਇਮ। ਰਹੀ ਗੱਲ ਟਰਸਟ ਦੀ, ਰਹੀ ਗੱਲ ਲੱਤਾਂ ਖਿੱਚਣ ਦੀ, ਉਹ ਇੱਥੇ ਰਹਿਣੀਆਂ ਨੇ, ਉਹ ਨਹੀਂ ਹਟਣੀਆਂ। ਜਿਨ੍ਹਾਂ ਨੂੰ ਨਾ, ਇਹ ਪਿੰਡਾਂ 'ਚ ਵੀ ਇਹੀ ਗੱਲ ਹੁੰਦੀ ਹੈ, ਜਿਨ੍ਹਾਂ ਨੂੰ ਸਰੀ ਦਾ ਕੋਈ ਬੰਦਾ ਜਾਣਦਾ ਵੀ ਨਹੀਂ, ਉਹ ਸਰੀ ਦੀ ਰਾਜਨੀਤੀ 'ਚ ਦਖਲਅੰਦਾਜ਼ੀ ਕਰਦੇ ਨੇ। ਮੈਂ ਤਾਂ ਅੱਗੇ ਵੀ ਕਹਿਣਾ, ਹੁਣ ਵੀ ਕਹਿਣਾ, ਕਿਸੇ ਦੀਆਂ ਲੱਤਾਂ ਨੂੰ ਜੱਫਾ ਮਾਰਨ ਤੋਂ ਪਹਿਲਾਂ ਜੇ ਇੰਨੀ ਐਬਿਲਿਟੀ ਹੈ, ਖੜੋ ਆ ਕੇ। ਪਾਰਟੀਆਂ ਬਹੁਤ ਨੇ, ਕਿਤੇ ਵੀ ਨੋਮੀਨੇਸ਼ਨ ਲੜੋ, ਡੈਮੋਕ੍ਰੈਟਿਕ ਸਿਸਟਮ ਹੈ, ਖੜ ਕੇ ਦੇਖੋ ਵੋਟਾਂ 'ਚ। ਸੋ ਇਹ ਪਿੰਡ ਬੰਨਿਆ ਨਹੀਂ ਮੰਗਤੇ, ਪਹਿਲਾਂ ਗੱਲ ਹਲੇ ਕਿਤੇ ਤੁਰਦੀ ਨਹੀਂ, ਪਹਿਲਾਂ ਹੀ ਸ਼ੁਰੂ ਕਰ ਦੇਣਾ, ਪਹਿਲਾਂ ਹੀ ਆਹ ਨਾ ਹੋ ਜਾਵੇ, ਉਹ ਨਾ ਹੋ ਜਾਵੇ, ਇਹਨੂੰ ਨਹੀਂ ਜਾਣ ਦੇਣਾ, ਉਹਨੂੰ ਨਹੀਂ ਜਾਣ ਦੇਣਾ। ਇਹਦੇ 'ਚ ਕੱਖ ਨਹੀਂ ਹੈ। ਜਦ ਤੁਸੀਂ ਕਿਸੇ ਲਈ ਜਿਹੜਾ ਟੋਆ ਪੱਟਦੇ ਹੋ, ਤੁਸੀਂ ਉਹਦੇ 'ਚ ਗਿਰਨਾ ਹੈ ਆਪ। ਬਹੁਤ ਵਾਰ ਕਈ ਪਾਰਟੀਆਂ 'ਚ ਹੁੰਦਾ, ਹਲੇ ਸ਼ੁਰੂਆਤ ਨਹੀਂ ਹੋਈ ਹੁੰਦੀ, ਮਿਨਿਸਟਰੀ ਦੇ ਸੁਪਨੇ ਸ਼ੁਰੂ ਹੋ ਜਾਂਦੇ ਨੇ ਵੀ ਮੈਂ ਤਾਂ ਮਿਨਿਸਟਰ ਬਣਨਾ, ਕੋਈ ਨਾਲ ਦਾ ਉੱਥੇ ਹੋਰ ਨਾ ਚਲੇ ਜਾਵੇ। ਯਾਰ ਕਮਾਲ ਹੈ, ਸ਼ੁਰੂਆਤ ਤਾਂ ਕਰੋ, ਘੱਟੋ ਘੱਟ ਦਾਖਲਾ ਤਾਂ ਲਓ ਪਹਿਲਾਂ, ਉਹਦੇ ਗੱਲਾਂ ਤਾਂ ਬਾਅਦ ਨੇ। ਅਤੇ ਫਿਰ ਆਪਣੇ ਆਪ ਨੂੰ ਸ਼ੀਸ਼ੇ 'ਚ ਵੇਖੋ ਵੀ ਐਬਿਲਿਟੀ ਹੈ ਆਪਣੇ ਕੋਲ, ਕੀ ਕਰ ਸਕਦੇ ਆਪਾਂ। ਰਾਜਨੀਤੀ ਤਿਗੜਮਬਾਜ਼ੀ ਇੱਕ ਹੈ, ਅਤੇ ਪਰ ਗੱਲਾਂ ਕਰਨੀਆਂ ਕਿਸੇ ਮੰਚ 'ਤੇ ਜਾ ਕੇ, ਕਿਸੇ ਮਹਾਜ 'ਤੇ, ਪਹਿਲਾਂ ਆਪਾਂ ਨੂੰ ਆਪਣੀ ਐਬਿਲਿਟੀ ਹੋਵੇ, ਅਸੀਂ ਗੱਲ ਕਰਨ ਜੋਗੇ ਹੈ, ਸਾਡੇ ਕੋਲ ਉਹ ਹੈ, ਜਾਂ ਕੋਈ ਚੀਜ਼ ਇਹੋ ਜਿਹੀ ਹੈ ਜਿਹਦਾ ਕਮਿਊਨਿਟੀ ਨੂੰ ਨਾ ਪਤਾ ਹੋਵੇ ਪਰ ਮੈਨੂੰ ਪਤਾ ਹੋਵੇ ਮੈਂ ਕਾਣਾ ਇੱਥੇ। ਸੋ ਇਹ ਬੇਨਤੀ ਹੈ, ਘੱਟੋ ਘੱਟ ਇਹਨਾਂ ਬੱਚਿਆਂ ਦਾ ਤਾਂ ਅਸੀਂ ਖਿਆਲ ਕਰਦੇ, ਪਰ ਨਾ ਅਸੀਂ ਤਾਂ ਉਹੀ ਕਰਨਾ ਜਿਹਦੇ 'ਚ ਅਸੀਂ ਵੱਡੇ ਹੋਏ ਹਾਂ। ਮਾਫ਼ ਕਰਨਾ, ਇਹੋ ਜਿਹੇ ਜਿਹੜੇ ਕਰੈਕਟਰ ਨੇ, ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਨੇ, ਉਹ ਕਿਤੇ ਵੀ ਸਕਸੈਸ ਨਹੀਂ ਹੋ ਸਕਦੇ। ਪਰਿਵਾਰ ਦੇ ਵਿੱਚ ਵੀ ਨਹੀਂ, ਸੁਸਾਇਟੀ ਵਿੱਚ ਵੀ ਨਹੀਂ, ਧਰਮ 'ਚ ਵਿੱਚ ਨਹੀਂ, ਵਿਅਕਤੀਤਵ ਦੇ ਤੌਰ 'ਤੇ ਵੀ ਨਹੀਂ, ਕਿਤੇ ਨਹੀਂ ਹੈ। ਖਿੰਡੇ ਪੁੰਡੇ ਪਏ ਹੁੰਦੇ, ਨਾਲੇ ਟੱਬਰ ਖਿੰਡਿਆ ਪਿੰਡਿਆ ਪਿਆ ਹੁੰਦਾ, ਪਰ ਫਿਰ ਵੀ ਉਹਨਾਂ ਨੂੰ ਇਹ ਮਹਿਸੂਸ ਨਹੀਂ ਹੁੰਦਾ ਵੀ ਮੈਂ ਯਾਰ ਸਿੱਧਾ ਰਹਾਂ, ਮੈਂ ਗਲਤ ਕਰ ਰਿਹਾ, ਮੇਰੇ ਸਾਹਮਣੇ ਆ। ਸੋ ਇਹ ਆਪਾਂ ਬੰਦ ਕਰੀਏ। ਜਿਹਦੀ ਜਿੱਥੇ ਐਬਿਲਿਟੀ ਹੈ ਉਹ ਲੜੇ। ਕੋਈ ਲੈਣਾ ਚਾਹੁੰਦਾ ਇਨੀਸ਼ੀਏਟਿਵ, ਉਹ ਲਵੇ, ਪਰ ਜੇ ਕੋਈ ਲੈ ਰਿਹਾ ਆਪਣਾ ਉਹ ਫੀਲਡ ਨਹੀਂ, ਘੱਟੋ ਘੱਟ ਉਹਦੀਆਂ ਲੱਤ ਤਾਂ ਨਾ ਫੜੀਏ। ਇਹਦਾ ਤਾਂ ਆਪਾਂ ਖਿਆਲ ਰੱਖੀਏ।
ਹੁਣ ਕੋਈ ਜਹਾਜ਼ ਚਲਾਉਂਦਾ ਪਾਇਲਟ ਹੈ, ਮੇਰਾ ਉਹਦੇ ਨਾਲ ਕੀ ਮਤਲਬ ਹੈ? ਜੇ ਮੈਂ ਕਹਾਂ ਵੀ ਨਾ ਤੈਨੂੰ ਪਾਇਲਟ ਨਹੀਂ ਬਣ ਦੇਣਾ, ਮੈਂ ਤਾਂ ਬਣਨਾ ਨਹੀਂ। ਇਸ ਤਰ੍ਹਾਂ ਹੀ ਕਈਆਂ ਦੇ ਵਿੱਚ ਇਹ ਹੁੰਦਾ ਵੀ ਸਾਰਾ ਪਿੰਡ ਮਰ ਜਾਏ, ਉਹਨੇ ਤਾਂ ਲੰਬੜ ਨਹੀਂ ਬਣਨਾ, ਪਰ ਉਹਨੇ ਟਿਕਣ ਨਹੀਂ ਦੇਣਾ ਕਮਿਊਨਿਟੀ ਨੂੰ। ਸੋ ਇਸ ਚੀਜ਼ ਦਾ ਖਿਆਲ ਰੱਖੀਏ ਆਪਾਂ। ਘੱਟੋ ਘੱਟ ਰਿਪਰਜੈਂਟੇਸ਼ਨ ਤੁਹਾਡੀ ਹੋਊ ਜੇ ਕਮਿਊਨਿਟੀ ਰਲ ਕੇ ਕਰੇ। ਦੇਖਿਓ ਵੈਨਕੂਵਰ ਵੱਲ ਨੂੰ ਨਿਗਾਹ ਮਾਰ ਕੇ ਅਗਲਿਆਂ ਨੇ ਮੇਅਰ ਕਿਵੇਂ ਬਣਵਾਇਆ ਠੋਕ ਕੇ। ਸੁਣੀ ਆ ਕਿਤੇ ਗੱਲ ਕਮਿਊਨਿਟੀ ਦੀ ਬਈ ਆਹ ਹੋ ਗਿਆ ਇੱਥੇ ਖਖੜੀਆਂ ਕਰੇਲੇ ਪੈਸੇ ਦੇ, ਇੱਧਰ ਦੇ ਉੱਧਰ ਦੇ, ਅਤੇ ਇੱਕ ਤਵੇ ਦਾ ਬੜਾ ਕੰਮ ਕਮਿਊਨਿਟੀ ਜਾਂ ਤਵਾ ਲਵਾਉਂਦੇ ਆ। ਕੁਛ ਨਹੀਂ ਹੁੰਦਾ ਇਹਨਾਂ ਚੀਜ਼ਾਂ ਦੇ ਨਾਲ। ਅਸੀਂ ਕੁਛ ਤਾਂ ਮੁੱਦੇ ਹੋਣ ਜਿੱਥੇ ਕਮਿਊਨਿਟੀ ਇਕੱਠੀ ਹੋਵੇ। ਹਾਂ, ਜਿੱਦਣ ਸਾਂਝਾ ਕੋਈ ਕੰਮ ਹੋਵੇ, ਕੋਈ ਇਕੱਠ ਹੋਵੇ, ਉਦਣ ਦੇਖ ਲਓ ਜੱਫੀਆਂ ਪੈਂਦੀਆਂ, ਭਾਈ ਬੜਾ ਛੋਟਾ ਆਪਣਾ ਟੱਬਰ ਹੈ, ਪਰ ਦਿਲ ਦੇ ਵਿੱਚ ਤੁਸੀਂ ਪਾਪ ਲੈ ਕੇ ਜਾਂ ਤੁਰੇ ਫਿਰਦੇ ਹੋ, ਉਹ 'ਚ ਕੁਛ ਨਹੀਂ ਹੈ, ਨਥਿੰਗ। ਰਾਜਸਥਾਨੀ ਸਾਹਿਬ, ਤੁਸੀਂ ਏਅਰ 'ਤੇ ਹੋ, ਲਾਈਨ ਨੰਬਰ 1। ਹਾਂਜੀ ਗਿੱਲ ਸਾਹਿਬ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਹਾਂਜੀ, ਬਹੁਤ ਤੁਹਾਡਾ ਬਹੁਤ ਵਧੀਆ ਹੁੰਦਾ। ਕਈ ਵਾਰ ਮੇਰਾ ਜੀ ਕਰਿਆ ਹੁੰਦਾ ਵੀ ਮੈਂ ਆਪਦੀ ਆਵਾਜ਼ ਜੀ ਧੰਨਵਾਦ ਜੀ ਧੰਨਵਾਦ। ਹਾਂਜੀ। ਦੇਖੋ ਵੀ ਜਿਉਂ ਪੰਜਾਬ ਵਸਿਆ, ਵੀ ਪੰਜਾਬ 'ਚ ਇੱਕ ਤਰ੍ਹਾਂ ਦੀ, ਜਿੱਦਾਂ ਸ਼ਾਇਦ ਤੁਸੀਂ ਕਿਸ ਉਮਰ 'ਚ ਹੋਵੋਗੇ, ਇੱਕ ਵਾਰ ਕ੍ਰਾਂਤੀ ਆ ਗਈ ਸੀ ਭਾਰਤ ਵਿੱਚ। ਜੈ ਪ੍ਰਕਾਸ਼ ਨਾਰਾਇਣ ਨੇ ਕਾਂਗਰਸ ਸਰਕਾਰ ਇੰਦਰਾ ਗਾਂਧੀ ਪਲਟਤੀ ਸੀਗੀ, ਤੇ ਉਹ ਕ੍ਰਾਂਤੀ ਫਿਰ ਕਾਮਯਾਬ ਨਹੀਂ ਹੋਈ। ਇਸ ਤਰ੍ਹਾਂ ਜਿਉਂ ਪੰਜਾਬ ਵਸਿਆ, ਆਜ਼ਾਦੀ ਆਈ, ਇਹ ਪਹਿਲੀ ਵਾਰੀ ਕ੍ਰਾਂਤੀ ਆਈ ਪੰਜਾਬ 'ਚ, ਜਿਸ ਵੇਲੇ ਪੰਜਾਬ ਦੇ ਵਿੱਚ ਗੈਂਗ ਮਾਫੀਆ, ਲੈਂਡ ਮਾਫੀਆ, ਡਰੱਗ ਮਾਫੀਆ ਤੇ ਚੋਰ ਮਾਫੀਆ, ਅੰਤ ਆ ਗਿਆ ਜੀ ਹਰੇਕ ਚੀਜ਼ ਦਾ। ਕਤਲਾਂ ਦਾ ਕੀ, ਹੋਰ ਕੀ, ਬਰਗਾੜੀ ਕਾਂਡ ਕੀ, ਹੋਰ ਰਾਮ ਰਹੀਮ ਕੀ। ਤੇ ਪੰਜਾਬ ਦੇ ਲੋਕਾਂ ਨੇ ਆਵਾਜ਼ ਉਠਾਈ ਵੀ ਸਾਨੂੰ ਕੋਈ ਨਵੀਂ ਚੀਜ਼ ਆਵੇ ਸਾਡੇ ਵੀ, ਇਹ ਸਰਕਾਰਾਂ ਸਾਨੂੰ ਚੰਗੀਆਂ ਨਹੀਂ ਹੈ। ਤੇ ਉਹਨਾਂ ਨੇ ਆਮ ਆਦਮੀ ਪਾਰਟੀ ਲੈ ਆਂਦੀ। ਤੇ ਜਿਹੜੀ ਦੀਪਕ ਟੀਮੂ ਦੀ ਖਬਰ ਆਈ ਹੈ, ਸੁਣ ਕੇ ਮੇਰਾ ਮਨ ਬੜਾ ਹੀ ਦਹਿਲ ਗਿਆ। ਮੈਂ ਕਿਹਾ 5 ਗ੍ਰਨੇਡ ਫੜੇ ਗਏ ਉਹਦੇ ਕੋਲ, ਵੀ ਕਿਹਦੇ ਤੇ ਸਿੱਟਣੇ ਸੀ ਉਹਨੇ। ਤੇ ਇਹ ਤੱਕ ਗੱਲ ਆ ਗਈ, ਇੱਥੋਂ ਤੱਕ ਪਹੁੰਚ ਗਈ। ਤੇ ਉਹਦੇ ਵਿੱਚ ਫਿਰ ਗ੍ਰਹਿ ਮੰਤਰੀ ਅਮਿਤ ਸ਼ਾਹ ਉਹਨਾਂ ਨੇ ਇਹ ਮਸਲਾ ਸੰਭਾਲਿਆ। ਤੇ ਉਹ ਜਿਹੜੇ ਸੀਗੇ ਇੰਨੇ ਗੈਂਗਸਟਰ ਜਿਹੜੇ ਸੀਗੇ ਉੱਚ ਕੋਟੀ ਦੇ, ਜਿਹੜੇ ਆਲ ਰਾਊਂਡ ਔਰ ਵਰਲਡ ਵਾਈਡ ਪਹੁੰਚ ਗਏ ਸੀ ਉਹ, ਔਰ ਸਰਕਾਰ ਜਾਗੀ ਭਾਰਤ ਦੀ, ਕੇਂਦਰੀ ਸਰਕਾਰ ਨੇ ਇਹਦੇ ਵਿੱਚ ਹਸਤਕਸ਼ੇਪ ਕੀਤਾ ਜੀ। ਤੇ ਤਾਂ ਜਾ ਕੇ ਮਸਲਾ ਕਿਸੇ ਪਾਸੇ ਲੱਗਦਾ ਦਿਖਦਾ। ਇੱਥੋਂ ਤੱਕ ਗੱਲ ਆ ਗਈ ਕਿ ਇਹ ਜਿਹੜੀ ਕ੍ਰਾਂਤੀ ਆ, ਕਿ ਇਹ ਵੀ ਅਸਫਲ ਹੋ ਜਾਊਗੀ ਜਾਂ ਸਫਲ ਹੋ ਜਾਊਗੀ, ਇਹਦੇ ਬਾਰੇ ਕੋਈ ਵਿਚਾਰ, ਕੋਈ ਤੁਸੀਂ ਕਦੇ ਟਾਕ ਸ਼ੋ ਕਰੋ। ਜ਼ਰੂਰ ਕਰੂੰਗਾ ਜੀ, ਜ਼ਰੂਰ ਕਰੂੰਗਾ। ਹਾਂਜੀ, ਥੈਂਕ ਯੂ ਜੀ। ਧੰਨਵਾਦ ਬਹੁਤ ਬਹੁਤ। ਅੱਜ ਮੈਂ ਗੱਲ ਕਰਕੇ ਕਰਨੀ ਹੈ ਤੁਹਾਡੇ ਨਾਲ ਖੁੱਲੀ ਜੀ। ਅੱਜ ਸ਼ੁੱਕਰਵਾਰ ਦਾ ਦਿਨ ਹੈ, ਭਾਈਚਾਰੇ ਦੇ ਸੰਬੰਧੀ। ਜਿਵੇਂ ਗਰਨੂਰ ਗੱਲ ਕਹਿ ਕੇ ਗਈ ਹੈ ਵੀ ਅਸੀਂ ਆਪਸ ਵਿੱਚ ਇੱਕ ਦੂਜੇ ਦੇ ਨਾਲ ਇੰਨਾ ਸਾੜਾ ਰੱਖਦੇ, ਕਈ ਤਾਂ ਦਿਮਾਗੀ ਤੌਰ 'ਤੇ ਬਿਮਾਰ ਹੋ ਗਏ ਇਸ ਚੱਕਰ ਦੇ ਵਿੱਚ। ਹੁਣ ਕਾਰਨ ਇੱਕ ਹੈ ਵੀ ਇੱਕ ਤਾਂ ਗੱਲ ਸਾਨੂੰ ਸਮਝਣੀ ਚਾਹੀਦੀ ਹੈ, ਜਿੱਥੋਂ ਜਾ ਕੇ ਅਸੀਂ ਜ਼ਿੰਦਗੀ 'ਚ ਸੌਖ ਕੁਝ ਕੱਟ ਸਕਦੇ ਹਾਂ, ਕਿ ਇਸ ਦੁਨੀਆ ਦੇ ਵਿੱਚ, ਇਸ ਬ੍ਰਹਿਮੰਡ ਦੇ ਵਿੱਚ ਹਰ ਇੱਕ ਬਿਲਕੁਲ ਹੀ ਉਸ ਸ਼ਕਤੀਮਾਨ ਨੇ, ਉਸ ਪਰਮਾਤਮਾ ਨੇ, ਉਸ ਰੱਬ ਨੇ ਹਰ ਇੱਕ ਇਨਸਾਨ, ਹਰ ਇੱਕ ਕੋਈ ਵੀ ਚੀਜ਼ ਜਿਹੜੀ ਜਿਉਂਦੀ ਆ, ਉਹਨੂੰ ਅਲੱਗ ਜਿਹੜਾ ਤਰ੍ਹਾਂ ਪੈਦਾ ਕੀਤਾ। ਉਹਨੇ ਅਲੱਗ ਜ਼ਿੰਦਗੀ ਜਿਉਣੀ ਹੈ, ਉਹਦਾ ਆਪਸ ਵਿੱਚ ਕਿਸੇ ਨਾਲ ਇੱਕ ਦੂਜੇ ਨਾਲ ਲੈਣ ਦੇਣ ਨਹੀਂ ਹੈ। ਇੱਕੋ ਪਰਿਵਾਰ 'ਚ ਇੱਕੋ ਹੀ ਕੁੱਖੋਂ ਜੰਮੇ ਭੈਣ ਭਾਈਆਂ ਦੇ ਹੱਥਾਂ ਦੇ ਨਿਸ਼ਾਨ ਇੱਕੋ ਜਿਹੇ ਨਹੀਂ। ਹਰ ਇੱਕ ਦੀ ਆਪਣੀ ਇੱਕ ਲਾਈਨ ਹੈ, ਉਹ ਉਸ ਲਾਈਨ ਦੇ ਵਿੱਚ ਪਰਮਾਤਮਾ ਨੇ ਪਾਤਾ, ਨਾ ਚਾਹੁੰਦੇ ਹੋਏ ਵੀ। ਉਹਦਾ ਰੰਗ ਬੰਨ, ਤੁਰਨਾ ਬਹਿਣਾ, ਖਾਣਾ ਪੀਣਾ, ਪਹਿਨਣਾ, ਉਹਦਾ ਕੰਮ ਕਰਨ ਦਾ ਢੰਗ, ਉਹ ਸਾਰਾ ਕੁਛ ਅਲੱਗ ਹੈ। ਤੇ ਭਾਗ ਜਿਹੜੇ ਨੇ, ਬੰਦਾ ਮਿਹਨਤ ਸਾਰੇ ਕਰਦੇ ਆ, ਇਹ ਗੱਲ ਛੱਡ ਦਿਓ, ਮਿਹਨਤ ਕਰਦੇ ਆ। ਮਿਹਨਤ ਦੇ ਨਾਲ ਭਾਗ ਜਿਹੜੇ ਨੇ ਉਹ ਬਹੁਤ ਵੱਡੀ ਚੀਜ਼ ਆ। ਮੱਥੇ ਦੀਆਂ ਜਿਹੜੀਆਂ ਲਕੀਰਾਂ ਨੇ ਉਹਨੂੰ ਤੁਸੀਂ ਨਹੀਂ ਮੇਟ ਸਕਦੇ। ਤੁਸੀਂ ਵੱਡੇ ਬੰਦਿਆਂ ਦੇ, ਤੁਸੀਂ ਰਾਸ਼ਟਰਪਤੀ ਉਹ ਦੇਖ ਲਓ, ਅਮਰੀਕਾ ਦਾ ਸਭ ਤੋਂ ਤਾਕਤਵਰ ਬੰਦਾ ਬਿਲ ਕਲਿੰਟਨ
ਟੁੱਟੇ ਹੋਏ ਪਰਿਵਾਰ ਦੇ ਵਿੱਚ ਮੈਂ ਉਹ ਪੋਲ ਵੇਖ ਕੇ ਆਇਆ ਉਹਦੇ ਸ਼ਹਿਰ ਦੇ ਵਿੱਚ, ਜਿੱਥੇ ਉਹ ਬੈਠ ਕੇ ਪੜ੍ਹਦਾ ਰਿਹਾ, ਸਟਰੀਟ ਪੋਲ ਦੇ ਥੱਲੇ। ਹਰ ਇੱਕ ਆਪਣੀ ਆਪਣੀ ਡੈਸਟਨੀ ਲੈ ਕੇ ਆਇਆ, ਸਾਡੇ ਹੱਥ 'ਚ ਨਹੀਂ ਕੁਛ। ਪਰ ਜਿਹੜਾ ਇੱਕ ਦੂਜੇ ਨੂੰ ਛਾਂਗਣ ਦਾ, ਹੋਰ ਕਮਿਊਨਿਟੀਆਂ 'ਚ ਵੀ ਹੋਊਗਾ, ਕਿਉਂਕਿ ਹੁਣ ਆਪਾਂ ਦੂਜੀਆਂ ਕਮਿਊਨਿਟੀਆਂ ਦਾ ਪਤਾ ਨਹੀਂ ਹੈ, ਆਪਾਂ ਕਿਹੜਾ ਉਹਨਾਂ 'ਚ ਵਿਚਰਦੇ ਹਾਂ, ਸਾਨੂੰ ਤਾਂ ਆਪਣੀ ਉਹ ਗੱਲ ਕਰ ਸਕਦੇ। ਜਿਹੜੀ ਛਾਂਗ ਛੰਗਾਈ ਇੱਕ ਦੂਜੇ ਦੀ ਅਸੀਂ ਕਰਦੇ ਹਾਂ, ਜਿਹਦਾ ਕੋਈ ਮਤਲਬ ਨਹੀਂ, ਜਾਂ ਤਾਂ ਈਵਨ ਉਹ ਫੀਲਡ 'ਚ ਵੀ ਹੋਵੋ ਤੁਸੀਂ, ਮੰਨ ਲਓ ਹੁਣ ਟਰੱਕਰਸ ਨੇ, ਲੱਖਾਂ ਹੀ ਟਰੱਕ ਚਲਾਉਂਦੇ ਨੇ ਲੋਕ, ਤੁਸੀਂ ਆਪਣਾ ਚਲਾਉਣਾ, ਅਗਲੇ ਨੇ ਆਪਣਾ ਚਲਾਉਣਾ। ਹਰ ਇੱਕ ਕੰਮ, ਮੈਂ ਟਰੱਕਰ ਦੀ ਗੱਲ ਤਾਂ ਇੱਕ ਉਦਾਹਰਨ ਦਿੱਤੀ ਆ, ਹਰ ਇੱਕ ਕੰਮ, ਕਿਸੇ ਕੰਮ 'ਚ ਲਾ ਲਓ, ਉਹ ਚੀਜ਼ਾਂ ਵਿਧ ਜਿਹੜੀ ਆ ਪ੍ਰਮਾਤਮਾ ਬਣਾਉਂਦਾ ਹੈ ਅਤੇ ਬੰਦਾ ਉੱਥੇ ਪਹੁੰਚਦਾ। ਮਿਹਨਤ ਕਰਨੀ ਉਹਦਾ ਫਰਜ਼ ਹੈ। ਪਰ ਇੱਕ ਬਹੁਤ ਵੱਡਾ ਸੰਤਾਪ ਹੈ ਜਿਹੜਾ ਕਮਿਊਨਿਟੀ ਦਾ, ਇੱਕ ਦੂਜੇ ਨੂੰ ਨੀਵਾਂ ਦਿਖਾਉਣਾ, ਇੱਕ ਦੂਜੇ ਨੂੰ ਥੱਲੇ ਲਾਉਣਾ, ਇੱਕ ਦੂਜੇ ਦੀ ਪਿੱਠ 'ਤੇ ਗੱਲ ਕਰਨੀ, ਚੁਗਲੀ ਕਰਨੀ। ਬੰਦੇ, ਬੀਬੀਆਂ ਤਾਂ ਕਹਿੰਦੇ ਚੁਗਲੀਆਂ ਛੱਡ ਗਈਆਂ ਹੁਣ ਜਮਾਂ ਹੀ, ਬੰਦਿਆਂ ਨੂੰ ਇਹ ਬਿਮਾਰੀ ਪੈ ਗਈ। ਤੁਰਿਆ ਨਹੀਂ 4 ਬੰਦਿਆਂ 'ਚੋਂ ਬੰਦਾ ਤੇ 3 ਬੰਦਿਆਂ ਨੇ ਉਹ ਠੋਕਿਆ ਨਹੀਂ। ਇਹਨੂੰ ਲੋਕ ਹਾਸੇ 'ਚ ਲੈਂਦੇ ਨੇ। ਇਕੱਠ 'ਚ ਖੜੇ ਕੋਈ ਬੰਦਾ ਤਵੇ ਵਾਲਾ ਹੋਵੇ, ਉਹਨੂੰ ਕਹੇ ਇਹਦੇ ਕੋਲੋਂ ਨਾ ਜਾਈ, ਇਹਨੇ ਲਾ ਦੇਣਾ। ਇਹਨੂੰ ਹਾਸੇ 'ਚ ਲੈਂਦੇ ਨੇ ਅਤੇ ਇਹਦੇ 'ਤੇ ਖੁਸ਼ ਹੁੰਦੇ ਨੇ, ਪਿੱਠ 'ਤੇ ਬੋਲਣ ਦੀ ਇੱਕ ਅਦਾ 'ਤੇ, ਇਹਦੇ ਲਈ ਮਾਣ ਕਰਦੇ ਨੇ ਉਹ। ਹੁਣ ਜਿਹੜਾ ਆਪਾਂ ਨੂੰ ਪਤਾ ਹੈ ਵੀ ਮੇਰਾ ਉਹ ਕੰਮ ਨਹੀਂ, ਉਹਦੇ 'ਚ ਜਿਹੜਾ ਕੋਈ ਕੰਮ ਕਰਦਾ ਤੁਹਾਡੀ ਨੇਸ਼ਨ ਦਾ, ਤੁਹਾਡੀ ਬੋਲੀ ਦਾ, ਤੁਹਾਡੇ ਦੇਸ਼ ਦਾ, ਤੁਹਾਡੇ ਸੱਭਿਆਚਾਰ ਦਾ, ਯਾਰ ਉੱਥੇ ਅਸੀਂ ਕਿਉਂ ਉਹਦੀਆਂ ਲੱਤਾਂ ਦੇ ਵਿੱਚ ਡੈਂਗਲਾ ਫਸਾਉਂਦੇ ਆ? ਕਾਰਨ ਕੀ ਹੈ? ਜਾਂ ਤਾਂ ਤੁਸੀਂ ਉੱਥੇ ਜਾਣਾ ਹੋਵੇ ਜਿੱਥੇ ਕੋਈ ਜਾ ਰਿਹਾ, ਫਿਰ ਉੱਥੇ ਵੀ ਨਹੀਂ, ਉੱਥੇ ਆਪਣੇ ਪੱਤੇ ਦਿਖਾਉਣ ਦੀ ਲੋੜ ਹੈ। ਕਿਸੇ ਦੇ ਪੱਤੇ ਮੁੜੁੱਛ ਕੇ ਜਿਹੜੇ ਨੇ ਖੀਸੇ 'ਚ ਪਾਉਣ ਦੀ ਕੀ ਲੋੜ ਹੈ? ਇਹ ਇੱਕ ਸੰਤਾਪ ਆ ਜਿਹੜਾ ਅਸੀਂ ਭਾਈਚਾਰੇ ਦੇ ਵਿੱਚ ਮਹਿਸੂਸ ਕਰ ਰਹੇ ਹਾਂ। ਇਉਂ ਨਹੀਂ ਸੋਚਦੇ ਵੀ ਆਹ ਇੱਥੇ ਫਿੱਟ ਆ, ਆਹ ਇੱਥੇ ਫਿੱਟ ਆ, ਆਹ ਇੱਥੇ ਆਹ ਕਰ ਰਿਹਾ। ਜਿੱਥੇ ਅਗਲਾ ਖੜਾ ਉਹਨੂੰ ਕਾਇਮ ਕਰ ਦਿਓ। ਜੇ ਉਹਦੇ ਲਈ ਚੰਗਾ ਨਹੀਂ ਕਰ ਸਕਦੇ, ਮਾੜਾ ਕਿਉਂ ਕਰਦੇ ਹੋ? ਕਾਹਦੇ ਲਈ ਕਰਦੇ ਹੋ? ਜਾਂ ਤੁਸੀਂ ਕਹੋ ਵੀ ਨਾ ਆਹ ਜਗ੍ਹਾ ਮੇਰੀ ਸੀ, ਤੂੰ ਲੈ ਲਈ। ਜਗ੍ਹਾ ਤਾਂ ਕਿਸੇ ਦੀ ਵੀ ਨਹੀਂ ਹੈ। ਜਗ੍ਹਾ ਤਾਂ ਉੱਪਰ ਵਾਲੇ ਨੇ ਬਣਾ ਕੇ ਖਾਕੇ ਭੇਜੇ ਹੋਏ ਨੇ ਤੁਹਾਡੇ। ਕਿਹਨੇ ਕੀ ਕਰਨਾ, ਕਿਹਨੇ ਕੀ, ਕਿਉਂਕਿ ਬੰਦਾ ਜਦ ਆਪ ਕਿਸੇ ਵੀ ਕੰਮ ਦੇ ਵਿੱਚ ਸਫਲਤਾ ਲੈ ਲੈਂਦਾ, ਉਹਨੂੰ ਐਂ ਲੱਗਦਾ ਨਹੀਂ ਮੈਂ ਤਾਂ ਜੰਮੇ ਹੀ ਇਸ ਤਰ੍ਹਾਂ ਸੀ, ਮੇਰੀ ਤਾਂ ਸਫਲਤਾ ਐ ਹੋਣੀ ਓ ਸੀ। ਆਹ ਹਲੇ 20-15 ਸਾਲਾਂ ਦੀਆਂ ਗੱਲਾਂ। ਹੱਥੀਂ ਕੰਮ ਕਰਨ ਵਾਲੇ ਲੋਕ ਅੱਜ ਮਿਲੀਅਨਸ ਉਹਨਾਂ ਕੋਲ ਡਾਲਰ ਨੇ, ਘਰ-ਬਾਰ, ਗੱਡੀਆਂ ਤੇ ਕੰਮ ਤੇ ਜੇ ਤੇ ਵੋ। ਜੇ ਉਹਨਾਂ ਨੂੰ ਕਹੇ, ਉਹ ਕਹਿੰਦਾ ਨਹੀਂ ਇਹ ਤਾਂ ਮੈਂ ਸੀ, ਮੇਰਾ ਅਲੱਗ ਦਿਮਾਗ ਸੀ ਲੋਕਾਂ ਤੋਂ। ਉਸੇ ਇਕੱਠ ਦੇ ਵਿੱਚ ਜੇ ਕੋਈ ਅਲੱਗ ਕੁਛ ਕਰਨਾ ਚਾਹੇ ਆਪਣੇ ਲਈ, ਉੱਥੇ ਉਹਨੇ ਕਹਿਣਾ ਮੇਰੀ ਤੇਰੀਆਂ ਟੰਗਾਂ ਦੇ ਵਿੱਚ ਜਿਹੜਾ ਡੰਡਾ ਹੁਣ ਫਸਾਉਣਾ, ਰੈਂਚ ਮਸ਼ੀਨ 'ਚ ਸਿੱਟਣਾ ਹੀ ਸਿੱਟਣਾ। ਤੂੰ ਕਿਵੇਂ ਬਣ ਜਾਵੇਂ, ਤੂੰ ਕਿਵੇਂ ਇਹ ਕਰ ਲਵੇਂ। ਅਤੇ ਤੁਸੀਂ ਕਿੰਨਾ ਚੰਗਾ ਉਹਦੇ ਲਈ ਕਰ ਲਓ, ਜਿਨ੍ਹਾਂ ਦੀਆਂ ਇਹ ਆਦਤਾਂ ਨੇ ਉਹ ਨਹੀਂ ਹਟ ਸਕਦੇ। ਪਿੰਡ ਬੰਨਿਆ ਨਹੀਂ ਮੰਗਤੇ, ਪਹਿਲਾਂ ਕੋਈ ਚੀਜ਼ ਦੀ ਹਲੇ ਸ਼ੁਰੂਆਤ ਵੀ ਨਹੀਂ ਆਪਾਂ ਕੀਤੀ ਹੁੰਦੀ, ਉਹਦੇ ਦੇ ਸਿਖਰਲੇ ਡੰਡੇ 'ਤੇ ਅਸੀਂ ਜਾਣ ਨੂੰ ਫਿਰਦੇ ਹਾਂ, ਇਹ ਸੋਚ ਕੇ ਵੀ ਅੱਛਾ ਇਹ ਤਾਂ ਫਿਰ ਇੱਥੋਂ ਜੇ ਆਹ ਹੋਊ, ਇਹ ਉੱਥੇ ਪਹੁੰਚੂ, ਮੈਂ ਵੀ ਉੱਥੇ ਪਹੁੰਚੂ, ਇਹ ਤਾਂ ਫਿਰ ਸਾਨੂੰ ਪ੍ਰੋਬਲਮ ਹੋ, ਹੁਣੇ ਵੜ ਦਿਓ, ਛਾਂਗ ਦਿਓ। ਅੱਛਾ, ਇਹਨੂੰ ਫਿਰ ਉਹ ਰਾਜਨੀਤੀ ਦਾ ਨਾਮ ਲੈਂਦੇ ਨੇ। ਰਾਜਨੀਤੀ ਤਾਂ ਫਿਰ ਇਹੀ ਹੈ, ਰਾਜਨੀਤੀ ਤਾਂ ਇਸ ਤਰ੍ਹਾਂ ਹੀ ਹੈ। ਕੋਠੇ ਤੋਂ ਮੁੰਡਾ ਕਹਿੰਦਾ ਬਾਪੂ ਮੈਨੂੰ ਫੜੇਗਾ, ਉਹ ਕਹਿੰਦਾ ਹਾਂ ਮੈਂ ਫੜ ਲੈਣਾ ਪੁੱਤ, ਆ ਜਾ ਮਾਰ ਛਾਲ। ਬਾਪੂ ਨੇ ਹੱਥ ਕੱਢੇ, ਮੁੰਡੇ ਨੇ ਛਾਲ ਮਾਰੀ, ਬਾਪੂ ਨੇ ਹੱਥ ਪਰਾਂ ਕਰਤੇ, ਜਵਾਕ ਦਾ ਪਿੱਠਾ ਟੁੱਟ ਗਿਆ। ਉਹ ਕਹਿੰਦਾ ਬਾਪੂ ਇਹ ਕੀਤਾ, ਕਹਿੰਦਾ ਪੁੱਤ ਰਾਜਨੀਤੀ ਦਾ ਪਹਿਲਾ ਸਬਕ ਆ। ਇਹ ਰਾਜਨੀਤੀ ਹੈ। ਤਸ਼ਬੀਹ ਤੁਸੀਂ ਕੀ ਦੇ ਰਹੇ ਹੋ ਬਈ ਪੁੱਤ ਨੂੰ ਪਿਓ ਧਰਤੀ 'ਤੇ ਡਿੱਗਣ ਦੇ ਦੂੰ। ਹੈ ਇੱਕ ਰਾਜਨੀਤੀ ਨਹੀਂ, ਕੋਈ ਵੀ ਕੰਮ ਲਾ ਲਓ, ਉਹਦੀ ਅਸੀਂ ਜਖਣਾ ਪੱਟਤੀ। ਕੰਪੀਟੀਸ਼ਨ ਵੀ ਸਾਡਾ ਇਹੋ ਜਿਹਾ ਕਿ ਅਸੀਂ ਉਹਨੂੰ ਜ਼ੀਰੋ ਕਰਤਾ। ਲੋਕ ਮੇਨ ਸਟਰੀਮ ਦੀ ਸੁਸਾਇਟੀ ਸਾਡੇ 'ਤੇ ਹੱਸਦੀ ਹੈ। ਕਿਸੇ ਵਿਸ਼ੇ ਬਾਰੇ ਅਸੀਂ ਤੁਰ ਪਈਏ, ਉਹਦਾ ਅਸੀਂ ਥੱਲਾ ਲਾ ਦੇਣਾ ਆਪਸ ਵਿੱਚ ਹੀ। ਅਤੇ
ਕੋਈ ਜ਼ਬਾਨ ਨਹੀਂ, ਕੋਈ ਹੱਥ ਮਿਲਾਉਣ ਦੀ ਗੱਲ ਨਹੀਂ, ਕੋਈ ਕਦਰ ਨਹੀਂ, ਸਿਰਫ ਡਾਲਰ ਤੇ ਡਾਲਰ ਤੇ ਡਾਲਰ। ਬਸ ਮਰੇ ਗਿਆਂ ਦੀ ਅਸੀਂ ਮਿੱਟੀ ਜਿਹੜੀ ਪੱਟਦੇ ਹਾਂ, ਕੋਈ ਇੱਥੋਂ ਤੁਰ ਗਿਆ ਉਹਦੇ ਨਾਂ 'ਤੇ ਅਸੀਂ ਲੜਦੇ ਹਾਂ, ਅਤੇ ਸਿਰਫ ਸਾਨੂੰ ਬਸ ਡਾਲਰ ਚਾਹੀਦੇ ਨੇ ਅਤੇ ਪ੍ਰਤਿਭਾ ਚਾਹੀਦੀ ਹੈ। ਬਸ ਇਹ ਜਿਹੜਾ ਵਰਤਾਰਾ ਇਹਦਾ ਕਾਰਨ 604 204 0600 ਅਸੀਂ ਜਿਹੜੇ ਕੰਮ 'ਚ ਜਾਣਾ ਨਹੀਂ, ਉਹ ਕੰਮ 'ਚ ਜਦ ਕੋਈ ਕਮਿਊਨਿਟੀ ਦਾ ਇਨਸਾਨ ਜਾਂਦਾ ਹੈ, ਭਾਈਚਾਰੇ 'ਚ ਜਾਂਦਾ, ਉਹਦੇ ਮੂਹਰੇ ਅਸੀਂ ਟੋਏ ਕਿਉਂ ਪੱਟਦੇ ਹਾਂ? ਕਾਰਨ ਕੀ ਹੈ? ਸਰ ਜਸਵੀਰ ਸਿੰਘ ਜੀ। ਸਰਦਾਰ ਬਹਾਦਰ, ਮੈਂ ਤਾਂ ਹੋਰ ਤੁਹਾਡੇ ਕਰ ਲਓ ਜੀ, ਕਰ ਲਓ, ਉਹ ਵੀ ਕਰ ਲਓ ਜੀ, ਉਹ ਵੀ ਕਰ ਲਓ। ਨਹੀਂ ਗੱਲ ਨਹੀਂ ਉਹ ਤੇ ਕਰਨੀ। ਮੈਂ ਜਿਹੜੀ ਗੱਲ ਐਕਚੁਅਲੀ ਕਹਿਣੀ ਚਾਹੁੰਦਾ ਸੀ, ਤੁਸੀਂ ਉਹ ਟੌਪਿਕ ਸ਼ੁਰੂ ਕਰ ਲਿਆ। ਕੱਲ ਮੈਂ 2 ਮਿੰਟ ਲਊਂਗਾ, ਮੈਂ ਗੱਲ ਇਹਨੂੰ ਥੋੜਾ ਜਿਹਾ ਖੋਲਣਾ ਚਾਹੁੰਦਾ। ਖੋਲੋ ਜੀ। ਕੱਲ ਮੈਂ ਤੁਹਾਡੇ ਪ੍ਰੋਗਰਾਮ 'ਚ ਬੋਲਿਆ ਸੀਗਾ ਇਸੇ ਵਿਸ਼ੇ ਦੇ ਉੱਤੇ। ਆਪਣੀ ਪੰਜਾਬੀ ਦੀ ਕਹਾਵਤ ਆ ਵੀ ਜਦੋਂ ਦਾਲ ਰਿੱਝਣੀ ਰੱਖੀ ਹੋਵੇ ਨਾ, ਤੇ ਸਾਰੀ ਦਾਲ ਨੂੰ ਟੈਸਟ ਕਰਨ ਦੀ ਲੋੜ ਨਹੀਂ ਬੀਬੀਆਂ ਸਮਝਦੀਆਂ, ਚਮਚੇ 'ਚ 2-4 ਦਾਣੇ ਕੱਢ ਕੇ ਦੇਖ ਲੈਂਦੀਆਂ ਨੇ ਵੀ ਦਾਲ ਬਣ ਗਈ ਕਿ ਨਹੀਂ ਬਣ ਗਈ। ਜਦੋਂ ਮਨੁੱਖ ਦੀ ਸੀਰਤ ਵਿੱਚ ਐਕਚੁਅਲੀ ਮੁਸਕਰਾਉਣ ਲਈ ਨਾ ਬਹੁਤ ਤਲਖੀ 'ਚ ਜਾਣਾ ਪੈਂਦਾ ਬੰਦੇ ਨੂੰ। ਕਾਸ਼ ਕਿਤੇ ਜੀਵਨ ਦੀਆਂ ਉਲਝਣਾਂ ਦਾ ਉਹਨੂੰ ਕਿਤੇ ਹੱਲ ਲੱਭ ਜਾਵੇ। ਇਹ ਐਕਚੁਅਲੀ ਸਮੱਸਿਆ। ਤੁਹਾਡੇ ਸ਼ਹਿਰ ਦਾ ਇੱਕ ਸਿੰਘ ਹੈ, ਮੇਰਾ ਮਿੱਤਰ ਆ, ਉਹ ਵੀ ਤੁਹਾਡੇ ਇੱਥੋਂ ਦਾ ਹੀ ਆ। ਉਹਨਾਂ ਦੇ ਨਾਲ ਉਹਨੇ ਕਿਤੇ ਕੱਲ ਮੇਰੀ ਗੱਲ ਸੁਣਨ ਤੋਂ ਬਾਅਦ ਗੱਲ ਕੀਤੀ, ਔਰ ਉਹਨੇ ਪੌਲ ਵੀ ਛਕੀ ਹੋਈ ਹੈ। ਪੌਲ ਛਕਣ ਤੋਂ ਬਾਅਦ ਉਸ ਵਿਅਕਤੀ ਨੇ ਮੇਰੇ ਮਿੱਤਰ ਨੂੰ ਜਿਹੜੀ ਗੱਲ ਮੇਰੇ ਬਾਰੇ ਕਹੀ, ਕਹਿੰਦਾ ਵੀ ਯਾਰ ਆਹ ਜੱਟਾਂ ਦੀ, ਫਿਰ ਉਹਨੇ ਗਾਹਾਂ ਇੱਕ ਬਹੁਤ ਵੱਡੀ ਸਾਰੀ ਜਿਹੜੀ ਗਾਲ ਕੱਢਦੇ ਹੁੰਦੇ ਨੇ ਉਹ ਗਾਲ ਕੱਢੀ। ਮੈਨੂੰ ਤਾਂ ਉਹ ਗਾਲ ਕੱਢਦਿਆਂ ਵੀ ਸ਼ਰਮ ਆਉਂਦੀ ਆ, ਤੇ ਮੈਨੂੰ ਉਹਦੇ ਤੇ ਗੁੱਸਾ ਨਹੀਂ ਆਇਆ। ਮੈਂ ਇਹ ਤੁਹਾਨੂੰ ਦੱਸਣਾ ਇਹ ਚਾਹੁੰਦਾ, ਸਾਰੇ ਸਰੋਤਿਆਂ ਦੇ ਸਾਹਮਣੇ ਅੱਜ ਰੱਖਣੀ ਚਾਹੁੰਦਾ ਗੱਲ ਇਹ। ਕੁਝ ਸਮਾਂ ਪਹਿਲਾਂ ਮੈਂ ਤੁਹਾਡੇ ਜਦੋਂ ਬੋਲਣਾ ਸ਼ੁਰੂ ਕੀਤਾ ਸੀ, ਮੈਂ ਸੰਬੋਧਨ ਸ਼ਬਦ ਸਰਦਾਰ ਨਾਲ ਕਰਦਾ ਸੀ ਜੀ। ਇਸੇ ਸ਼ਬਦ ਦੇ ਉੱਤੇ ਕੱਲ ਸਿੰਘ ਨੂੰ ਤਲਖੀ ਹੋਈ ਵੀ ਇਹ ਸਰਦਾਰ ਕਹਿ ਕੇ ਜੱਟਾਂ ਦੀ ਗਾਹਾਂ ਉਹਨੇ ਫਿਰ ਜਿਹੜੀ ਗਾਲ ਕੱਢੀ। ਮੈਨੂੰ ਇੰਨੀ ਸ਼ਰਮ ਆਈ, ਮੈਨੂੰ ਇੰਨੀ ਜਾਣੀ ਉਹ ਗੱਲ ਸੁਣ ਕੇ ਸ਼ਰਮ ਮਹਿਸੂਸ ਹੋਈ ਵੀ ਇਹ ਸਾਡੇ ਦਾੜੀ ਕੇਸ ਰੱਖ ਕੇ ਗਾਤਰੇ ਪਾ ਕੇ ਸਿੰਘ ਕਹਾਉਣ ਵਾਲੇ ਵਿਅਕਤੀ ਦਾ ਕਰੈਕਟਰ ਹੈ। ਤੁਸੀਂ ਜਿਹੜੇ ਕਰੈਕਟਰ ਦੀ ਗੱਲ ਕਰਦੇ ਹੋ, ਉਹ ਕਰੈਕਟਰ ਹੈਗਾ ਇਸ ਕਰੈਕਟਰ ਤੋਂ ਥੱਲੇ ਦਾ। ਉਹਨਾਂ ਨੇ ਹਜੇ ਆਪਣੇ ਆਪ ਨੂੰ ਬਹੁਤਿਆਂ ਨੇ ਇਹਦੇ ਨਾਲ ਲਾਇਆ ਨਹੀਂ ਹੋਣਾ ਤੇ ਉਹ ਇਹ ਕਹਿਣ ਵੀ ਮੈਂ ਸਿੱਖੀ ਦੇ ਵਿੱਚ ਗੁਰੂ ਦਾ ਸਿੱਖ ਹਾਂ। ਹੁਣ ਗੁਰੂ ਕੀ ਕਹਿੰਦਾ? ਗੁਰੂ ਤਾਂ ਇਹ ਗੱਲ ਕਹਿੰਦਾ ਕਿ ਤੂੰ ਬੋਲਣ ਤੋਂ ਮਿੱਠ ਬੋਲੜਾ ਜੀ, ਹਰ ਸੱਜਣ ਸੁਆਮੀ ਸੰਦਾ ਹਉ ਸੰਮਲ ਥੱਕੀ ਜੀ, ਉਹ ਕਦੇ ਨਾ ਬੋਲੇ ਕੌੜਾ। ਇਹ ਨਿਸ਼ਾਨੀਆਂ ਨੇ, ਜਿਹੜਾ ਵਿਅਕਤੀ ਉਸ ਗੁਰੂ ਨਾਲ ਜੁੜਦਾ ਉਹਦੇ ਲਈ ਵੀ ਇਹ ਨਿਸ਼ਾਨੀਆਂ ਨੇ। ਹੁਣ ਸੰਮਲ ਥੱਕੀ ਜੀ, ਉਹ ਕਦੇ ਨਾ ਬੋਲੇ ਕੌੜਾ। ਕੱਲਾ ਕੌੜਾ ਹੀ ਬੋਲਦਾ ਨਹੀਂ ਹੈ, ਕੌੜਾ ਬੋਲਣਾ ਜਾਣਦਾ, ਉਹਨੂੰ ਕੌੜਾ ਬੋਲਣਾ ਹੀ ਨਹੀਂ ਆਉਂਦਾ। ਹੁਣ ਇਸ ਜਗ੍ਹਾ ਦੇ ਉੱਤੇ ਪਹੁੰਚਣ ਵਾਲਾ ਵਿਅਕਤੀ ਸਮਾਜ ਦੇ ਵਿੱਚ ਵਿਹਾਰ ਕਰਨ ਦੀ ਤਰਕੀਬ ਸਿੱਖਦਾ ਹੈ। ਤੇ ਤੁਸੀਂ ਗੱਲ ਕਰਦੇ ਹੋ ਵੀ ਅਸੀਂ ਇੱਕ ਦੂਸਰੇ ਨੂੰ ਠਿੱਬੀ ਲਾਉਨੇ ਆ, ਉਹ ਕਰਦੇ ਆ। ਇਹਦਾ ਕਾਰਨ ਆ ਸਰਦਾਰ ਬਹਾਦਰ, ਮੈਂ ਕੱਲ ਵੀ ਕਿਹਾ ਸੀ, ਮੈਂ ਫੇਰ ਇਹ ਗੱਲ ਨੂੰ ਜ਼ੋਰ ਦਿੰਦਾ, ਜ਼ਿੰਦਗੀ ਜਿੰਨੀ ਮਰਜ਼ੀ ਖੂਬਸੂਰਤ ਹੋ ਜਾਵੇ ਜੀ, ਜ਼ਿੰਦਗੀ 'ਚ ਜਿੰਨਾ ਮਰਜ਼ੀ ਮਨੁੱਖ ਹੁਲਾਰਾ ਲੈਣ ਦੀ ਕੋਸ਼ਿਸ਼ ਕਰੇ, ਕੁਦਰਤ ਦੇ ਹੁਲਾਰਿਆਂ ਤੋਂ ਬਿਨਾਂ ਉਹ ਸੱਖਣੀ ਰਹਿੰਦੀ ਹੈ। ਜਿੰਨੀ ਦੇਰ ਤੱਕ ਮਨੁੱਖ ਨੂੰ ਕੁਦਰਤੀ ਨਿਯਮ ਦੇ ਵਿੱਚ ਚੱਲਣ ਦੀ ਜਾਂਚ ਨਹੀਂ ਆਉਂਦੀ, ਉਨੀ ਦੇਰ ਤੱਕ ਉਹ ਠੋਕਰਾਂ ਖਾਂਦਾ ਰਹਿੰਦਾ। ਔਰ ਸਾਡੀ ਇਹ ਬਦਕਿਸਮਤੀ ਹੈ ਸਿੱਖਾਂ ਦੇ ਵਿੱਚ ਜੰਮਣ ਵਾਲਿਆਂ ਦੀ। ਮੈਂ ਵੀ ਉਹਨਾਂ ਦੇ ਵਿੱਚੋਂ ਆ, ਮੈਂ ਵੀ ਇਹ ਕੰਮ ਕਰਦਾ ਸੀ। ਮੈਂ ਵੀ ਸਰਦਾਰਨੀ ਨੂੰ ਆਪਦੀ ਪੌਲ ਛਕਣ ਤੋਂ ਬਾਅਦ ਗਾਲਾਂ ਕੱਢ ਦਿੰਦਾ ਸੀ। ਪਰ ਯਾਰ ਕਦੇ ਤਾਂ ਬੰਦੇ ਬਣੋ, ਕਦੇ ਤਾਂ ਆਪਾਂ ਇਹ ਮਹਿਸੂਸ ਕਰੀਏ ਕਿ ਜਿਹਦੇ ਨੂੰ ਅਸੀਂ ਕਲੇਮ ਕਰਦੇ ਹਾਂ, ਜਿਹਦੇ ਨਾਂ ਦੇ ਉੱਤੇ ਅਸੀਂ ਆਪਣੇ ਆਪ ਨੂੰ ਫਖਰ ਮਹਿਸੂਸ ਕਰਦੇ ਹਾਂ, ਜਿਹਦੇ ਨਾਂ ਦੇ ਉੱਤੇ ਸੰਸਾਰ ਦੇ ਵਿੱਚ ਅਸੀਂ ਆਪਦੀਆਂ ਟਾਰਾਂ ਮਾਰਦੇ ਹਾਂ, ਕੀ ਸਾਡੇ ਜੀਵਨ ਦੇ ਵਿੱਚ ਉਹਦਾ ਕੋਈ ਅਸਰ ਹੋ ਰਿਹਾ? ਅਸੀਂ ਆਪਣੀਆਂ ਊਣਤਾਈਆਂ ਨੂੰ ਮਹਿਸੂਸ ਕਰਦੇ। ਮੈਂ ਤੁਹਾਡੇ ਪ੍ਰੋਗਰਾਮ ਤੇ ਕਈ ਵਾਰੀ ਕਿਹਾ ਵੀ ਮੇਰੇ 'ਚ ਬਹੁਤ ਵੱਡੀ ਊਣਤਾਈ ਸੀ। ਮੈਂ 15 ਬੰਦਿਆਂ 'ਚ ਰੇਡੂਏ ਤੇ ਆਪਦੀ ਸਰਦਾਰਨੀ ਤੋਂ ਮਾਫੀ ਮੰਗੀ ਸੀ ਵੀ ਮੈਂ ਇਹ ਗਲਤ ਕੰਮ ਕਰਦਾ ਸੀ, ਮੈਨੂੰ ਅਕਲ ਨਹੀਂ ਸੀ। ਉਹ ਜਿੰਨੀ ਦੇਰ ਤੱਕ ਮਨੁੱਖ ਅਸੰਗਤੀ ਪ੍ਰਭਾਵ ਸਾਡਾ ਗੁਰੂ ਇਸ ਕਰਕੇ ਦਿੰਦਾ ਹੈ ਕਿ ਮਨੁੱਖ ਕੱਲਾ ਤਾਂ ਊਣਤਾਈਆਂ ਕਰ ਲੈਂਦਾ, ਕੱਲਾ ਤਾਂ ਚਤਰਾਈਆਂ ਕਰ ਲੈਂਦਾ, ਪਰ ਜਦੋਂ ਸੰਗਤ 'ਚ ਜਾ ਕੇ ਕਰੂਗਾ ਉੱਥੇ ਕਿਵੇਂ ਕਰੂ? ਉਹ ਸੰਗਤ ਦਾ ਮਤਲਬ ਅਸੀਂ ਬਣਾ ਲਿਆ ਵੀ ਗੁਰਦੁਆਰੇ 'ਚ ਬੈਠੇ ਤਾਂ ਸੰਗਤ ਆ, ਨਹੀਂ।
ਜਿੱਥੇ 4 ਵਿਅਕਤੀ ਇਕੱਠੇ ਹੋ ਕੇ ਸਮਾਜਿਕ ਸੁਲਝੇ ਤਰੀਕੇ ਨਾਲ ਗੱਲਬਾਤ ਕਰਦੇ ਨੇ, ਉਹ ਸੰਗਤ ਹੈ। ਸੰਗਤ ਐਸੀ ਜਾਣੀਏ ਜਿੱਥੇ ਇੱਕੋ ਨਾਮ ਹੁਕਮ ਹੈ। ਹੁਕਮ ਹੈ ਅਕਾਲ ਪੁਰਖ ਦੇ ਨਿਯਮ ਵਿੱਚ ਚੱਲਣਾ ਔਰ ਮਨੁੱਖ ਨਾਲ ਮਨੁੱਖਤਾ ਦੇ ਢੰਗ ਦੇ ਨਾਲ ਗੱਲਬਾਤ ਕਰਨੀ ਔਰ ਮਨੁੱਖ ਨੂੰ ਪਿਆਰ ਮੈਂ ਤੁਹਾਡੇ ਨਾਲ ਨਹੀਂ ਸਹਿਮਤ ਸਰਦਾਰ ਬਹਾਦਰ ਜੀ, ਪਰ ਮੈਨੂੰ ਤੁਹਾਡੇ ਨਾਲ ਨਾ ਸਹਿਮਤ ਹੋਣ ਦੀ ਖਾਤਰ ਸ਼ਬਦਾਂ ਦੀ ਸੁਚੱਜੀ ਚੋਣ ਕਰਨ ਦੀ ਤਾਂ ਜਾਂਚ ਹੋਣੀ ਚਾਹੀਦੀ ਹੈ। ਇਹ ਕਹੇ ਜੀ ਚੱਕੀ ਹੈ, ਇਹ ਕਹੇ ਜੇ ਸਿੱਖਾਂ ਸੀ, ਕਹੇ ਜੇ ਪੰਜਾਬੀਆਂ ਸੀ ਜਿਹੜੇ ਕਿਸੇ ਦੇ ਗੱਲ ਨੂੰ ਬਰਦਾਸ਼ਤ ਕਰਨ ਦੇ ਉੱਤੇ ਗੰਦੀਆਂ ਗਾਲਾਂ ਵੀ ਕੱਢਦੇ ਨੇ, ਫਿਰ ਉਹ ਕਹਿੰਦੇ ਨੇ ਅਸੀਂ ਗੁਰੂ ਦੇ ਸਿੱਖ ਹਾਂ। ਇਹ ਸਾਡੀ ਅਸਲੀਅਤ ਹੈ। ਮੈਂ ਤੁਹਾਨੂੰ ਦਾਲ ਦੇ ਵਿੱਚੋਂ ਇੱਕ ਚਮਚੇ 'ਚ 4 ਦਾਣੇ ਦਿੱਤੇ ਨੇ, ਕੱਲ ਦੀ ਗੱਲ ਹੈ। ਇਹਨਾਂ ਨੂੰ ਉਹ ਕਹਿੰਦੇ ਹੁੰਦੇ ਨਾ ਬਈ ਚਲੋ ਮੈਂ ਉਹ ਨਹੀਂ ਕਹਿ ਦਿੰਦਾ ਉਦਾਹਰਨ, ਮੇਰਾ ਖਿਆਲ ਉਹ ਸੂਤ ਨਹੀਂ ਹੈ, ਪਰ ਮੈਂ ਇੰਨੀ ਬੇਨਤੀ ਜ਼ਰੂਰ ਕਰਦਾ ਸੁਣਨ ਵਾਲੇ ਸਰੋਤਿਆਂ ਨੂੰ, ਚਾਹੇ ਉਹ ਸਰਦਾਰ ਨੇ ਜਾਂ ਸਰਦਾਰਨੀਆਂ ਨੇ, ਸਾਡੇ ਸਾਰਿਆਂ 'ਚ ਊਣਤਾਈਆਂ ਨੇ, ਜੋ ਬੋਲਦੇ ਨੇ ਉਹਨਾਂ 'ਚ ਵੀ ਊਣਤਾਈਆਂ ਨੇ। ਮੈਂ ਕਈ ਵਾਰੀ ਗੱਲ ਕਰਦਾ, ਲੋਕ ਸਮਝਦੇ ਨੇ, ਕਈਆਂ ਨੇ ਮੈਨੂੰ ਕਿਹਾ ਤੁਸੀਂ ਸਾਡੀ ਪ੍ਰੋਬਲਮ ਸੋਲਵ ਕਰ ਦਿਓ। ਮੇਰੇ 'ਚ ਬਹੁਤ ਊਣਤਾਈਆਂ ਨੇ ਜੀ, ਮੇਰੇ 'ਚ ਬਹੁਤ ਭੈੜ ਨੇ, ਪਰ ਮੈਂ ਇਹ ਕੋਸ਼ਿਸ਼ ਕਰਦਾ ਵੀ ਜਦੋਂ ਸੰਗਤ 'ਚ ਗੱਲ ਕਰਦੇ ਆ, ਕੱਲ ਨੂੰ ਮੈਨੂੰ ਕੋਈ ਪੁੱਛੇ ਵੀ ਤੂੰ ਬੋਲਦਾ ਏਦਾਂ ਤੇ ਕੰਮ ਏਦਾਂ ਦੇ ਕਰਦਾ, ਮੈਨੂੰ ਸ਼ਰਮ ਆਊਗੀ। ਅੱਛਾ ਸਰਦਾਰ ਸਾਹਿਬ, ਇੱਕ ਦੱਸਿਓ ਵੀ ਸਰਦਾਰੀ ਨੂੰ ਇਕੱਲੇ ਜੱਟਾਂ ਨਾਲ ਕਿਵੇਂ ਜੋੜਤਾ ਜੀ? ਇਹ ਕਿਹਨੇ ਜੋੜਿਆ? ਉਹ ਜੋੜਦਾ, ਉਹਦਾ ਕਹਿਣ ਦਾ ਮਤਲਬ ਇਹ ਕਹਿੰਦਾ ਵੀ ਜਿਹੜੇ ਸਾਡੇ ਲਾਗੀ ਹੁੰਦੇ ਸੀ ਨਾ, ਉਹ ਜਦੋਂ ਜੱਟ ਨੂੰ ਆ ਕੇ ਕਹਿੰਦੇ ਸੀ ਸਰਦਾਰਾ ਮੈਨੂੰ ਫਲਾਨੀ ਚੀਜ਼ ਦੇ ਦਿਓ, ਚੌੜ ਚ ਆ ਕੇ ਜੱਟ ਆ ਕੇ ਉਹਨਾਂ ਨੂੰ ਚੀਜ਼ਾਂ ਦੇ ਦਿੰਦਾ ਸੀ। ਉਹ ਮੈਂ ਉਹਨੂੰ ਕਿਹਾ ਸੀ ਉਹ ਸਰਦਾਰ ਕਹਾਏ ਅਸੀਂ, ਤਾਈਓ ਸ੍ਰੀ ਦਸਤਾਰਾਂ ਸੋਹਣੀਆਂ ਨੇ। ਸਰਦਾਰ ਗੁਰੂ ਨੇ ਸਾਨੂੰ ਉਸ, ਹਾਲਾਂਕਿ ਦੇਖੋ ਕਿੱਡਾ ਵਿਤਕਰਾ ਸਾਡੇ ਚ, ਬਹੁ ਗਿਣਤੀ ਦੇ ਵਿੱਚ ਗੁਰੂ ਦੇ ਲਾਲ ਜਿਹੜੇ ਨੇ ਉਹ ਪਛੜੀਆਂ ਜਾਤੀਆਂ ਜੋ ਰਗਰੇਟਾ ਮਾਲਕ ਉਹਨੂੰ ਹਿੱਕ ਨਾਲ ਲਾਉਂਦੇ ਨੇ। ਮੈਂ ਕਹਾਣੀ ਸੁਣਾਈ ਆ ਬੁੱਧਵਾਰ ਨੂੰ ਬੀਲੇ ਦੀ। ਹਾਂਜੀ ਬਿਲਕੁਲ ਉਹੀ ਗੱਲ ਹੈ ਨਾ। ਹਜੇ ਸਾਡੇ ਦਿਮਾਗ ਦੇ ਵਿੱਚ ਅਸੀਂ ਆਪਣੇ ਆਪ ਨੂੰ ਕਹਾਉਣੇ ਆ ਗੁਰੂ ਦੇ, ਕੰਮ ਆਪਣੇ ਕਰਦੇ ਬਾਈ ਜੀ। ਜਿੰਨੀ ਦੇਰ ਤੱਕ ਮਨੁੱਖ ਵਿਖਾਉਣ ਨੂੰ ਕੁਛ ਹੋਰ ਤੇ ਕਰਨ ਨੂੰ ਕੁਛ ਹੋਰ ਕਰੂਗਾ, ਉਹਦੇ ਚ ਸੁਧਾਰ ਨਹੀਂ ਆਉਣਾ। ਸਮਾਜ ਦੇ ਵਿੱਚ, ਪਰਿਵਾਰ ਦੇ ਵਿੱਚ ਦੁਸ਼ਵਾਰੀਆਂ ਖੜੀਆਂ ਰਹਿਣਗੀਆਂ, ਚਾਹੇ ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲਵੇ। ਸਾਨੂੰ ਇਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ ਜੇ ਅਸੀਂ ਚੰਗੇ ਨਹੀਂ ਬਣ ਸਕਦੇ। ਅਗਰ ਕੋਈ ਗੱਲ ਸਮਾਜ ਦੇ ਸੁਧਾਰ ਤੇ ਸਮਾਜ ਦੇ ਉਸਾਰੂ ਪੱਖ ਨੂੰ ਉਜਾਗਰ ਕਰਦੀ ਹੈ, ਉਹਨੂੰ ਸਭ ਤੋਂ ਜ਼ਿਆਦਾ ਮੈਂ ਹੈਰਾਨ ਆ ਆਮ ਬੰਦੇ ਦੇ ਬਰਦਾਸ਼ਤ ਨਾਲ। ਮੈਨੂੰ ਬਹੁਤ ਹਾਸਾ ਆਇਆ। ਮੈਂ ਉਹਨੂੰ ਕਿਹਾ ਸਿੰਘ ਨੂੰ, ਮੈਂ ਕਿਹਾ ਯਾਰ ਉਹਨੂੰ ਤੁਸੀਂ ਮੇਰਾ ਨੰਬਰ ਦਿਓ, ਉਹਨੂੰ ਕਹੋ ਵੀ ਮੇਰੇ ਨਾਲ ਸਿੱਧੀ ਗੱਲ ਕਰਕੇ ਮੇਰੀਆਂ ਊਣਤਾਈਆਂ ਦੱਸੇ, ਮੈਂ 에ਅਰ ਦੇ ਉੱਤੇ ਜਾ ਕੇ ਕਬੂਲ ਕਰੂੰਗਾ। ਇਹ 'ਚ ਸ਼ਰਮ ਵਾਲੀ ਕਿਹੜੀ ਗੱਲ ਹੈ ਸਰਦਾਰ ਬਹਾਦਰ ਜੀ? ਮਨੁੱਖ ਨੇ ਜੇ ਮਨੁੱਖ ਬਣਨਾ ਤਾਂ ਉਹਨੂੰ ਮਨੁੱਖਤਾ ਦੀਆਂ ਊਣਤਾਈਆਂ ਨੂੰ ਕਬੂਲ ਕਰਨਾ ਪੈਣਾ, ਤੇ ਜਿਉਂ-ਜਿਉਂ ਮਨੁੱਖ ਆਪਦੀਆਂ ਊਣਤਾਈਆਂ ਕਬੂਲ ਕਰੂਗਾ ਤਿਉਂ-ਤਿਉਂ ਉਹਦੇ 'ਚ ਸੁਧਾਰ ਆਊਗਾ। ਜਿਹੜਾ ਬੰਦਾ ਆਪਣੇ ਔਗਣਾਂ ਨੂੰ ਛੁਪਾਉਂਦਾ ਉਹ ਜਿਹੜਾ ਮਰਜ਼ੀ ਬਣ ਜਾਵੇ, ਉਸ ਦੇ ਵਿੱਚ ਸੁਧਾਰ ਨਹੀਂ ਆ ਸਕਦਾ। ਧੰਨਵਾਦ ਤੁਹਾਡਾ। ਧੰਨਵਾਦ ਜੀ, ਬਹੁਤ ਬਹੁਤ। ਮਤਲਬ ਜੇ ਤੁਸੀਂ ਨਿੱਜੀ ਤੌਰ ਤੇ, ਅੱਛਾ ਦੁੱਖ ਦੀ ਕਹਾਣੀ ਸੁਣ ਲਓ। ਕਹਾਣੀ ਵੱਡੀ ਦੁੱਖ ਦੀ ਕੀ ਹੈ ਵੀ ਪਤਾ ਕਿਹਦਾ ਦਾ ਤੁਸੀਂ ਵੜਾਂਗਾ ਕਰਦੇ ਹੋ? ਜਿਨ੍ਹਾਂ ਦੇ ਨਾਲ ਬਹਿਨੇ ਹੋ, ਜਿਨ੍ਹਾਂ ਦੇ ਨਾਲ ਖਾਂਦੇ ਹੋ, ਜਿਨ੍ਹਾਂ ਨੂੰ ਤੁਸੀਂ ਪਬਲਿਕ 'ਚ ਭਾਈ ਦੇ ਤੌਰ ਤੇ ਕਹਿੰਦੇ ਹੋ, ਵੱਡਾ ਜਾਂ ਛੋਟਾ। ਤੇ ਸਾੜੇ ਦਾ ਤੁਹਾਡੇ ਕੋਲ ਹੈ ਕੀ? ਤੁਹਾਡੇ ਸੜਨ ਦੇ ਨਾਲ ਹੁਣ ਮੈਂ ਜਸਟਿਨ ਟਰੂਡੋ ਤੇ ਸੜੀ ਜਾਵਾਂ ਤੇ ਮੈਂ ਜਸਟਿਨ ਟਰੂਡੋ ਦਾ ਸਾੜ ਕੇ ਕੀ ਵਿਗਾੜ ਲੂੰਗਾ ਬਈ? ਕਿਉਂਕਿ ਮੇਰਾ ਤਾਂ ਹੈ ਨਹੀਂ, ਉੱਥੇ ਤੱਕ ਕਹਾਣੀ ਹੈ ਨਹੀਂ। ਜਾਂ ਇੰਟਰਨੈਸ਼ਨਲ ਸਪੇਸ ਸਟੇਸ਼ਨ 'ਚ ਬੈਠੇ ਪਲਾਟ ਵਿਗਿਆਨੀਆਂ ਨੂੰ ਦੇਖ ਕੇ ਸੜੀ ਜਾਵਾਂ ਬਈ ਕਿਵੇਂ ਤੁਰੇ ਫਿਰਦੇ ਆ ਯਾਰ, ਐਡੀ ਦੂਰੋਂ ਦੇਖਦੇ ਆ, ਤੇ ਮੈਂ ਕੀ ਕਰੂੰ ਉੱਥੇ? ਪ੍ਰੋਫੈਸਰ ਨੂੰ ਦੇਖ ਕੇ ਕਿਸੇ ਨੂੰ ਸੜੀ ਜਾਵਾਂ ਬਈ ਇਹ ਯਾਰ ਬਹੁਤ ਪੜ੍ਹਾਉਂਦਾ ਹੈ। ਪਰ ਹੁਣ ਮੈਂ PhD ਨਹੀਂ ਕੀਤੀ, ਨਹੀਂ ਮੈਂ ਪੜ੍ਹਾਈ ਕੀਤੀ, ਨਾ ਮੈਨੂੰ ਵੱਲ ਹੈ, ਮੈਨੂੰ 2 ਸ਼ਬਦ ਨਹੀਂ ਆਉਂਦੇ ਅੰਗਰੇਜ਼ੀ ਦੇ, ਮੈਂ ਕੱਲ੍ਹ ਹੀ ਸੜਨਾ। ਟਰੱਕਰ ਵੱਲ ਕਿਸੇ ਨੂੰ ਦੇਖ ਕੇ ਵੀ 100 ਟਰੱਕ ਪਾਈ ਫਿਰਦਾ, ਮੈਨੂੰ ਤਾਂ ਪਤਾ ਹੀ ਨਹੀਂ ਸਟੇਰਿੰਗ ਚੜ੍ਹਨਾ ਕਿੱਧਰੋਂ ਆ ਟਰੱਕ 'ਚ। ਤੇ ਉਹਨੇ ਜੇ 100 ਪਾਤੇ, ਉਹ ਭਾਈਚਾਰੇ ਦਾ ਇੱਕ ਅੰਗ ਹੈ, ਤੇ ਉਹ ਕੱਲ੍ਹ ਨੂੰ ਕਿਤੇ ਭਾਈਚਾਰੇ ਨੂੰ ਹਾਕ ਮਾਰਾਂਗੇ। ਜੇ ਲੋਕਾਂ ਤੋਂ ਘੱਟ ਲਵਾਂਗੇ ਉਹਨੂੰ ਹਾਕ, ਜੇ ਉਹ ਯਾਰ ਦੋਸਤ ਨੂੰ ਕਹੇ ਤੇਰੇ ਕੋਲ ਬਹੁਤ ਨੇ ਯਾਰ, ਵੱਧ ਦੇ, ਇਹਦੇ ਸੇਵਾ ਪਾ। ਉਹ ਤਾਂ ਇਹ ਗੱਲ ਔਖੀ ਆ, ਜਿਹਦੇ ਕੋਲ ਵੱਧ ਆ ਗਏ ਉਹਨੇ ਦੇਣੇ ਨਹੀਂ। ਇਹ ਤਾਂ ਗੱਲ ਮੰਨ ਲਓ। ਉਹ ਪਤਾ ਕੀ ਕਹਿਣਗੇ ਤੁਹਾਨੂੰ ਇਕੱਠ 'ਚ, ਦੋਸਤਾਂ ਦੇ, ਸਾਨੂੰ ਦੱਸ ਦਿਆ ਕਰ, ਫਿਰ ਕਦੇ ਲੋੜ ਹੋਊ ਸਾਨੂੰ ਕਿਹਾ ਕਰ। ਤੁਹਾਨੂੰ ਕਿਉਂ ਕਹਾ? ਮੈਂ ਨਿੱਜੀ ਆ ਮੇਰਾ ਇਹ। ਮੈਂ ਲੋਕਾਂ ਦੀ ਕਚਹਿਰੀ 'ਚ ਆਵਾਜ਼ ਦਿੱਤੀ, ਜਿਨ੍ਹਾਂ ਦੇ ਕੋਲ ਦਾਤੇ ਨੇ ਕਿਰਪਾ ਕੀਤੀ, ਉਹਨਾਂ ਨੇ ਕੱਢ ਕੇ ਦੇ ਜੇਬ 'ਚੋਂ 50 ਦਿੱਤੇ, 100 ਦਿੱਤੇ, 200 ਦੇ। ਤੁਹਾਨੂੰ ਮੈਂ ਕਹਾਂ ਵੀ ਫਲਾਣਾ ਸਿੰਘ ਜੀ ਆਹ ਕਰਿਓ ਮੇਰਾ, ਵੀ ਫੇਰ ਤੇਰੇ ਮੋਢਿਆਂ 'ਤੇ ਰੱਖਾਂਗੇ, ਤੇਰੇ ਤੋਂ ਫਿਰ ਇਹਦਾ ਹਿਸਾਬ ਕਈ ਵਾਰ ਜਿੱਦਣ ਲੋੜ ਪਊ ਫਿਰ ਕਹਾਂਗੇ ਤੈਨੂੰ ਆਹ ਦੇਖ ਲੈ ਜਦ ਇਸ ਤਰ੍ਹਾਂ ਕੀਤਾ ਸੀ।
ਬਿਜ਼ਨਸ ਦੇ ਵਿੱਚ, ਪਾਰਟਨਰਸ਼ਿਪ ਦੇ ਵਿੱਚ ਝੂਠ, ਤੂਫਾਨ, ਮਤਲਬ ਲੁਕਾ ਕੇ ਰੱਖਣਾ। ਮੈਂ ਇਹ ਗੱਲ ਕਹਿੰਦਾ ਵੀ ਜਿੱਥੋਂ ਤੁਸੀਂ ਤੁਰਨਾ, ਜਿੱਥੇ ਤੁਸੀਂ ਇਕੱਠੇ ਹੋ ਕੇ ਤੁਰਨਾ ਕੋਈ ਚੀਜ਼ ਲਈ, ਜਿੱਦਣ ਪਹਿਲੇ ਦਿਨ ਜਾਂ ਤੁਸੀਂ ਉੱਥੇ ਜਾ ਵੜੇ ਵੀ ਮੈਂ ਠੱਗਣਾ ਪਾਰਟਨਰ ਤੁਹਾਡਾ, ਅਤੇ ਉੱਥੋਂ ਤੁਸੀਂ ਕੀ ਭਾਲਦੇ ਹੋ? ਕਿਹਨੂੰ ਨਹੀਂ ਪਤਾ ਵੀ ਅਸਾਈਨਮੈਂਟ ਨੰਬਰਿੰਗ ਕੰਪਨੀਆਂ 'ਤੇ ਹੋ ਕੇ ਤੀਜੀ ਕੰਪਨੀ ਬਣਾ ਕੇ ਉਹਦੇ 'ਤੇ ਗੱਭੇ ਦੇ ਪੈਸੇ ਲੈ ਸਕਦੇ ਨੇ। ਉਹਦਾ ਕਿਹੜਾ ਨਾਂ ਕਿਸ ਦਾ ਪਤਾ? ਚੀਜ਼ ਆਪਣੀ ਹੋਣੀ ਆ, ਲੈ ਲੈਣੀ ਆ ਉਹਦੇ ਨਾਂ 'ਤੇ, ਇਹ ਫਲਾਣੇ ਦੀ ਹੈ, ਮੈਨੂੰ ਤਾਂ ਪਤਾ ਨਹੀਂ। ਇੰਨੇ ਉੱਪਰ ਭਾਲਦਾ। ਹਾਂ, ਮੈਂ ਤੁਹਾਡੇ ਨਾਲ ਰਹੂੰ ਇਹਦੇ 'ਚ। ਜੇ 5 ਲੱਖ ਵੱਧ ਦਿੱਤਾ, ਦੂਜੇ 5 ਜਣਿਆ ਉਹਨਾਂ ਤੋਂ 4 ਲੈ ਲਿਆ, ਆਪਣਾ ਤਾਂ ਆਪਣੇ ਕੋਲ ਆ, 4 ਆਪਣੇ ਕੋਲ ਆ ਗਿਆ ਬਸ। ਆਹ ਕੁਛ ਸਾਡੇ ਕਰੈਕਟਰ ਨੇ। ਕਹਾਉਂਦੇ ਹਾਂ ਅਸੀਂ ਗੁਰੂ ਦੇ ਸਿੱਖ ਜਿਹੜੇ ਮਨਾਉਂਦੇ ਆ ਆਪਣੇ ਆਪ ਨੂੰ, ਦਾੜੀਆਂ ਕੇਸਾਂ ਦੇ ਨਾਲ, ਪੱਗਾਂ ਬੰਨੀਆਂ ਨੇ, ਮੂੰਹ 'ਤੇ ਦਾੜੇ ਪ੍ਰਕਾਸ਼ ਨੇ। ਕੁਆਲਿਟੀ ਦੇਖੋ ਜ਼ਿੰਦਗੀ ਦੀ। ਆਹ ਜਿਹੜੀ ਹੁਣ ਗੱਲ ਦੱਸ ਕੇ ਗਏ ਨੇ ਸਰਦਾਰ ਸਾਹਿਬ, ਅੰਮ੍ਰਿਤਧਾਰੀ ਬੰਦਾ ਸਰਦਾਰੀ ਨੂੰ ਕਿਸੇ ਜਾਤ ਨਾਲ ਜੋੜਦਾ ਹੈ, ਦੇਖੋ, ਅਤੇ ਗਾਲ ਕੱਢਦਾ। ਧਿਰਗ ਹੈ ਕੋਈ? ਉਹ ਤਾਂ ਖਾਸ ਨੇ, ਉਹ ਤਾਂ ਗੁਰੂ ਦੇ ਪਿਆਰੇ ਨੇ, ਜਿਨ੍ਹਾਂ ਨੂੰ ਗੁਰੂ ਨੇ ਕਲਾਵੇ 'ਚ ਲੈ ਲਿਆ। ਤੁਸੀਂ ਤਾਂ ਬਿਲਕੁਲ ਅਲੱਗ ਹੋ ਲੁਕਾਈ ਤੋਂ। ਸ਼ਾਹ ਬਖਸ਼ੀਸ਼ ਸਿੰਘ ਜੀ, ਲਾਈਨ ਨੰਬਰ 2। ਬਖਸ਼ੀਸ਼ ਸਿੰਘ ਧਾਲੀਵਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਸਾਡੀ ਮਜਬੂਰੀ ਹੈ ਜੀ, ਮੈਂ ਕੰਮ ਤੇ ਜਾਂਦਾ, ਮੈਂ ਤੁਹਾਨੂੰ ਵਿਰਲਾ ਫੋਨ ਕਰਦਾ ਰਿਹਾ ਵਾਂ। ਕੋਈ ਨਾ, ਧੰਨਵਾਦ ਜੀ, ਮਿਹਰਬਾਨੀ ਜੀ। ਪਤਾ ਜੀ, ਸਾਡੇ ਵਾਸਤੇ ਨਾ ਜੀ, ਖਾਸ ਕਰਕੇ ਇੰਡੀਅਨ ਲੋਕਾਂ ਵਾਸਤੇ ਬਾਬਾ ਨਾਨਕ ਸਰ ਅੱਜ ਤੋਂ 500 ਸਾਲ ਪਹਿਲਾਂ ਇੱਕ ਤਗੜਾ ਲਿਖ ਗਿਆ ਸੀ, ਬਾਹਰੋਂ ਅਸੀਂ ਚਿੱਟੀਆਂ ਅੰਦਰੋਂ ਕਾਲੀਆਂ, ਗੱਲੀ ਅਸੀਂ ਚੰਗੀਆਂ, ਅੰਦਰੋਂ ਸਦਾ ਕਾਲੀਆਂ, ਬਾਹਰੋਂ ਚਿੱਟੀਆਂ ਵਾ ਜੀ। ਬੇਨਤੀ ਇਹ ਆ ਵੀ ਸਾਡੇ ਕਰੈਕਟਰ ਦਾ ਸਾਨੂੰ ਪਤਾ, ਜੋ ਕਰੈਕਟਰ ਸਾਡਾ ਉੱਥੇ ਹੀ ਉਹ ਅਸੀਂ ਵੇਖਣ ਡਏ ਜੀ। ਮੈਂ ਹੁਣ 1 ਤਰੀਕ ਨੂੰ ਮੁੜ ਜਾਣਾ ਜੀ, ਸਾਡਾ ਦਿਲ ਹੁੰਦਾ ਨਾ ਜੀ, ਜਿੱਦਾਂ ਸਰ ਸਾਡਾ ਪੰਜਾਬ 'ਚ ਦਿਲ ਆ। ਗੱਲ ਯਾਰ ਬੇਨਤੀ ਕੀਤੀ ਜੀ, ਉੱਥੇ ਪ੍ਰੋਬਲਮਾਂ ਤਾਂ ਬਹੁਤ ਜ਼ਿਆਦੀਆਂ ਜੀ ਪੰਜਾਬ ਦੇ ਵਿੱਚ ਜੀ। ਕਰਪਸ਼ਨ ਦੀ ਪ੍ਰੋਬਲਮ ਇੱਕ ਜੀ, ਲਾ ਐਂਡ ਆਰਡਰ ਦੀ, ਗੈਂਗਸਟਰ ਦੀ ਇੱਕ ਜਿਹੜੀ ਉਹ ਮੇਜਰ ਪ੍ਰੋਬਲਮ ਸਰ, ਉਹ ਵਾਰਾ ਪਹੂਆਂ ਦੀ, ਦੁਆਰਾ ਕੁੱਤਿਆਂ ਦੀਆਂ। ਉੱਥੇ ਬਹੁਤ ਜ਼ਿਆਦਾ ਫਾਰਮਰ ਤੰਗ ਆ ਜੀ। ਸਾਡਾ ਸਹਿਯੋਗ ਦਿਓ ਜੀ। ਮੈਂ ਪਿਛਲੇ ਸਾਲ ਵੀ 10 ਦਿਨ ਦਿੱਲੀ ਰਹਿ ਕੇ ਆਇਆ। ਅਸੀਂ ਜਥੇਬੰਦੀਆਂ ਨਾਲ ਜੁੜੇ ਹੋਏ ਬੰਦੇ ਆ, ਸਹਿਯੋਗ ਦਿਓ। ਫਾਰਮਰ ਉੱਥੇ ਬਹੁਤ ਤੰਗ, ਦੁਆਰਾ ਪਹੂ ਵੀ ਬਹੁਤ ਤੰਗ ਆ ਜੀ। ਠੀਕ ਹੈ ਜੀ ਧਾਲੀਵਾਲ ਸਾਹਿਬ, ਜ਼ਰੂਰ ਮੈਂ ਤੁਹਾਨੂੰ ਕੰਟੈਕਟ ਕਰਾਂਗਾ ਸ਼ੋਅ ਤੋਂ ਬਾਅਦ। ਨੰਬਰ ਤੁਹਾਡਾ ਲਿਖ ਲਿਆ। ਰਾਜਸਥਾਨੀ ਸਾਹਿਬ, ਲਾਈਨ ਨੰਬਰ 3। ਰਾਜਸਥਾਨੀ ਸਾਹਿਬ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਹਾਂਜੀ, ਜਸਵੀਰ ਸੋਹਣਾ ਤੋਂ ਫਿਰ ਮੈਨੂੰ ਦੁਬਾਰਾ ਫਿਰ ਜੀ ਜੀ ਜੀ। ਦੇਖੋ ਵੀ 10 ਗੁਰੂ ਹੋਏ ਆ। ਗੁਰੂ ਨਾਨਕ ਦਾ ਬਿਸ਼ਨਾ ਪਿਛਲਾ ਸਿੰਘ ਵੀ ਗੱਲ ਕਰ ਗਿਆ ਜੀ। 10 ਗੁਰੂ, 5 ਪਿਆਰੇ, 4 ਸਾਹਿਬਜ਼ਾਦੇ। ਇਹਨਾਂ ਦੇ ਵਿੱਚੋਂ ਸਿੱਖ ਰਾਜ ਆਇਆ, ਵਿਸ਼ਵ ਦੇ ਵਿੱਚ ਖੜਾ ਕਰ ਦਿੱਤਾ ਇਹ ਮਿਸ਼ਨ ਹੈ, ਦੁਨੀਆ ਨੂੰ ਦਿੱਤਾ। ਗੁਰੂ ਨਾਨਕ ਦੇ ਮਿਸ਼ਨ ਤਾਂ ਸਾਰਾ ਸੰਸਾਰ ਨੂੰ ਦਿੱਤਾ ਉਹਨਾਂ ਨੇ, ਪਰ ਸਾਨੂੰ ਛੋਟੀ ਜਿਹੀ ਕੌਮ ਨੂੰ ਵਿਸ਼ਵ ਦੇ ਵਿੱਚ ਖੜਾ ਕੀਤਾ। ਮਤਲਬ ਇਹਨਾਂ ਦਹਾਕਿਆਂ ਜੀ ਜਿਹੜੀਆਂ 500 ਸਦੀਆਂ ਆਪਣੀਆਂ ਜਾਤੀਆਂ ਸੀਗੀਆਂ ਜਾਂ ਲੋਕ ਸੀ, ਉਹ ਨਹੀਂ ਖੜੇ ਹੋ ਸਕੇ। ਸਾਨੂੰ ਇੱਕ ਨਿਵੇਕਲੀ ਚੀਜ਼ ਦੇ ਕੇ ਇਹਨਾਂ 10 ਗੁਰੂਆਂ ਨੇ, 5 ਪਿਆਰਿਆਂ ਨੇ, 4 ਸਾਹਿਬਜ਼ਾਦਿਆਂ ਦੇ ਇਸ ਨੇ ਸਾਨੂੰ ਸਿੱਖ ਰਾਜ ਦਿੱਤਾ। ਦੁਨੀਆ ਦੇ ਜਨਰਲ, ਪ੍ਰਧਾਨ ਮੰਤਰੀ, ਰਾਸ਼ਟਰਪਤੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਖੜਾ ਕੀਤਾ। ਐਸਾ ਇਹ ਮਿਸ਼ਨ ਸੀ, ਬਹੁਤ ਜ਼ਬਰਦਸਤ। ਤੇ ਜਿੱਥੋਂ ਪੰਜਾਬ, ਮਤਲਬ ਪੰਜਾਬ ਚੋਂ ਜਿਹੜੀ ਪੰਜਾਬ ਸੀ, ਸਾਧੂ ਸੰਤ ਮਹਾਤਮਾ ਰਿਸ਼ੀ ਮੁਨੀ ਗੁਰੂਆਂ ਦੀ ਧਰਤੀ ਸੀ, ਜਿੱਥੇ ਅੱਜ ਪਾਪ ਦਾ ਘੜਾ ਫੁੱਟਿਆ ਹੋਇਆ ਜੀ। ਧਰਮ, ਪੰਥ, ਗ੍ਰੰਥ ਤੇ ਰਾਜਨੀਤੀ ਨੇ ਕਬਜ਼ਾ ਕਰ ਲਿਆ। ਤੇ ਜਿਸ ਤਰ੍ਹਾਂ ਇਹ ਥੋੜੀ ਗੱਲ ਸਹੀ ਹੈ। ਦੇਖੋ ਹੁਣ ਜੇ ਸਾਥ ਦੇਣ ਲੋਕ, ਉੱਥੇ ਲੋਕ ਹੁਣ ਇਹ ਆਮ ਆਦਮੀ ਪਾਰਟੀ ਦਾ ਤੇ ਪੰਜਾਬ 'ਚ ਉਹਦੇ ਨਾਲ ਜੁੜਨ ਸਮਾਂ, ਹਾਂ ਵੀ ਪੰਜਾਬ ਨੂੰ ਆਪਾਂ ਅੱਛਾ ਲੈ ਜਾਈਏ, ਵਧੀਆ ਬਣਾਈਏ, ਆਪਾਂ ਸਾਫ਼ ਕਰੀਏ ਪੰਜਾਬ ਨੂੰ, ਭ੍ਰਿਸ਼ਟਾਚਾਰ ਖਤਮ ਹੋ ਜਾਏ ਪੰਜਾਬ 'ਚੋਂ, ਲੋਕ ਬਾਹਰੋਂ ਜਾਣ, ਆਨੰਦ ਮਾਣ ਆਪਦੇ ਆਪਣੇ ਦੇਸ਼ ਦਾ। ਤੇ ਜਦੋਂ ਲੋਕ ਡਰਦੇ ਜਾਂਦੇ ਨਹੀਂ ਵੀ ਉੱਥੇ ਲੁੱਟ ਖਸੁੱਟ ਹੈਗੀ, ਕਿਵੇਂ ਜਾਵਾਂਗੇ? ਤਾਂ ਜਿਹੜੀਆਂ ਪਾਰਟੀਆਂ ਜਾਂ ਰਾਜਨੀਤੀ ਕੰਮ 'ਚ ਕੜਮ ਜੇ, ਥੋੜੀ ਵੀ ਗੱਲ ਸਹੀ ਆ, ਉਹ ਚਾਹੁੰਦੀਆਂ ਵੀ ਛੇਤੀ ਹੀ ਇਸ ਪਾਰਟੀ ਨੂੰ ਚੱਲਦਾ ਕਰ ਦਿੱਤਾ ਜਾਵੇ, ਸਾਡੇ ਫਿਰ ਮਸਲੇ ਹੱਲ ਹੋਣਗੇ,
ਅਸੀਂ ਲੁੱਟਾਂ ਖੋਹ ਕਰਾਂਗੇ, ਪੰਜਾਬ ਪੁਲਿਸ ਲੁੱਟੂਗੀ ਲੋਕਾਂ ਨੂੰ, ਰੈਵਨਿਊ ਡਿਪਾਰਟਮੈਂਟ ਲੁੱਟੂਗਾ ਲੋਕਾਂ ਨੂੰ, ਮੰਤਰੀ ਪੈਸੇ ਖਾਣਗੇ। ਤੇ ਕਿੰਨੀ ਵੱਡੀ ਕ੍ਰਾਂਤੀ ਪੰਜਾਬ 'ਚ ਆਈ ਆ। ਸਭ ਕੰਮ 'ਚ ਕੜਮ ਪਾਉਣ ਵਾਲੇ ਉਹ ਸਾਰੇ ਇਕੱਠੇ ਹੋਏ ਖੜੇ ਹੈਗੇ ਆ ਵੀ ਛੇਤੀ ਹੀ ਚੱਲਦਾ ਕਰੋ ਇਹ ਸੱਚਾਈ ਨੂੰ, ਸੱਚਾ ਕੋਈ ਵੀ ਇਹ ਕੰਮ ਹੋਵੇ ਨਾ। ਸੋ ਇਸ ਵੇਲੇ ਜ਼ਰੂਰਤ ਹੈ ਕਿ ਬਾਹਰਲੇ ਲੋਕਾਂ ਨੇ ਵੀ ਜ਼ੋਰ ਲਾਇਆ, ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਆ, ਵੀ ਸਾਡੀ ਆਤਮਾ ਦੇਖੋ। ਸਿੰਘ ਕਹਿ ਗਿਆ ਕਿ ਮੇਰੀ ਕਹਿੰਦਾ ਆਤਮਾ ਪੰਜਾਬ 'ਚ ਪਈ ਹੈਗੀ ਆ। ਸਭ ਦੀ ਆਤਮਾ ਉੱਥੇ ਪਈ ਆ, ਉੱਥੋਂ ਸੁੱਖ ਦੀ ਆਵਾਜ਼ ਆਵੇ। ਤੇ ਬਾਹਰੋਂ ਲੋਕਾਂ ਨੇ ਹਿੰਮਤ ਕਰਕੇ ਇਹ ਹੌਲਾ ਮਾਰਿਆ, ਇਸ ਚੀਜ਼ ਨੂੰ ਧੁਰ ਚਾੜੋ, ਪਰ ਇਹਨੂੰ ਵਿਗਾੜਨ ਵਾਲੇ, ਕੰਮ 'ਚ ਕੜਮ ਪਾਉਣ ਵਾਲੇ ਬਹੁਤ ਤਿਆਰ ਹੋਏ ਬੈਠੇ ਆ। ਵਾਹਿਗੁਰੂ ਖਾਲਸਾ ਜੀ ਫਤਿਹ। ਸਰ ਕੁਲਦੀਪ ਸਿੰਘ ਸਮਰਾ ਜੀ, ਬਹੁਤ ਲੰਮਾ ਸਫ਼ਰ ਹੈ, ਬਹੁਤ ਨੇੜਿਓਂ ਕਮਿਊਨਿਟੀ ਨੂੰ ਵੇਖਿਆ ਜਦ ਤੋਂ ਸ਼ੁਰੂ ਕੀਤਾ, ਜਦ ਵਿਰਲੇ ਜਿਹੜੇ ਲੀਡਰ ਹੁੰਦੇ ਸੀ। ਕੀ ਤਜਰਬਾ ਜੀ ਇਹ ਇੱਕ ਦੂਜੇ ਦੇ ਅਸੀਂ ਖੱਡੇ ਕਿਉਂ ਪੱਟਦੇ ਹਾਂ ਇੱਕ ਦੂਜੇ ਲਈ? ਗਿੱਲ ਸਾਹਿਬ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਬੜਾ ਵਧੀਆ ਵਿਸ਼ਾ। ਤੇ ਗੱਲ ਇਹ ਆ ਵੀ ਜਿੱਦਾਂ ਦੀ ਪਨੀਰੀ ਹੋਊਗੀ ਉਦਾਂ ਦੀ ਫਸਲ ਹੋਊਗੀ। ਤੇ ਜਿਹੜੀ ਸਾਡੀ ਪਨੀਰੀ ਆ, ਸਾਡਾ ਭਾਰਤੀਆਂ ਦਾ, ਵਿੱਚੇ ਪੰਜਾਬੀਆਂ ਦਾ, ਸਾਰਿਆਂ ਦਾ ਕਰੈਕਟਰ ਜਿਹੜਾ ਇਹ 1790 ਚ ਈਸਟ ਇੰਡੀਆ ਕੰਪਨੀ ਦੇ ਡਾਇਰੈਕਟਰ ਚਾਰਲਸ ਕਨਾਟ ਨੇ ਲਿਖਿਆ ਸੀ ਜੀ। ਉਹ ਕਰੈਕਟਰ ਉਹ ਕਹਿੰਦਾ ਸੀ ਵੀ ਅਸੀਂ ਇਹ ਹੁਣ ਇਹ ਜਿੱਦਾਂ ਦਾ ਮੁਲਕ ਹੈਗਾ ਇਹਨੂੰ ਅਸੀਂ ਸਾਰਿਆਂ ਨੂੰ ਜਿੱਤ ਲੈਣਾ, ਕੋਈ ਫਰਕ ਨਹੀਂ ਪੈਂਦਾ। ਪਰ ਏਡੇ ਮੁਲਕ ਦੇ ਉੱਤੇ ਰਾਜ ਨੂੰ ਚਲਾਉਣਾ ਬੜਾ ਔਖਾ ਹੋਊਗਾ। ਸੋ ਆਪਾਂ ਨੂੰ ਇਹਨਾਂ ਦੇ ਬਾਬੂ ਤੇ ਥੋੜੇ ਬਹੁਤੇ ਕਲਰਕ ਚਾਹੀਦੇ ਆ ਤੇ ਇਹਨਾਂ ਦੇ ਕਰੈਕਟਰ ਚ ਸੁਧਾਰ ਕਰੀਏ। ਤੇ ਉਹ ਕਰੈਕਟਰ ਸੁਧਾਰ ਕਰਨ ਦੇ ਵਿੱਚ ਉਹ ਲਿਖਦਾ ਇਹ ਸਾਰੇ ਇੰਡੀਅਨਸ ਦਾ ਇਹ ਜਦੋਂ ਇਹ ਭੁੱਖੇ ਹੁੰਦੇ ਉਦੋਂ ਹੀ ਆ, ਜਦੋਂ ਜਿੱਦਾਂ ਰੋਟੀ ਖਾਂਦੇ ਆ, ਫਿਰ ਇਹਨਾਂ ਦਾ ਹੋਰ ਅਸਲੀ ਜਿਹੜਾ ਕਰੈਕਟਰ ਹੈ ਅਸਲੀ ਉਹ ਸਾਹਮਣੇ ਦੀਦਾ। ਤੇ ਉਹ ਜਿਹੜਾ ਕਰੈਕਟਰ ਹੈ ਉਹ ਕਹਿੰਦਾ ਵੀ ਸਾਨੂੰ ਇਹਨਾਂ ਦਾ ਇਸ ਗੱਲਾਂ 'ਚ ਇਹਨਾਂ ਦਾ ਇਲਾਜ ਕਰਨਾ ਪੈਣਾ। ਉਹ ਹੈ ਇਹ ਜਿਹੜੀ ਅੱਗੇ ਵੀ ਮੈਂ ਦੱਸਿਆ ਸੀ ਦੀ ਰਾਈਜ਼ ਐਂਡ ਫਾਲ ਆਫ ਈਸਟ ਇੰਡੀਆ ਕੰਪਨੀ। ਤੇ ਉਹਦਾ ਲੇਖਕ ਹੈਗਾ ਆ ਕ੍ਰਿਸ਼ਨਾ ਮੁਖਰਜੀ। ਤੇ ਇਸ ਕਿਤਾਬ ਦੇ 419 ਸਫ਼ੇ ਤੇ ਹੈ। ਤੇ ਉਹ ਮੈਂ ਹੁਣ ਕਰੈਕਟਰ ਦਿਖਾ ਦਿੰਦਾ ਜਿਹੜਾ ਉਹਨੇ ਅੱਜ ਤੋਂ 250 ਸਾਲ ਪਹਿਲਾਂ ਕਿਹਾ ਸੀ। ਕੀ ਕਹਿੰਦਾ? ਉਹ ਹੁਣ ਸਾਡੇ ਸਾਹਮਣੇ ਆ ਕਿ ਸੱਚ ਬੋਲਣ ਦੀ ਘਾਟ, ਸੱਚ ਬੋਲਣ ਦੀ ਘਾਟ, ਇਹਨਾਂ 'ਚ ਸੱਚ ਬੋਲਣ ਦੀ ਘਾਟ ਆ। ਫਿਰ ਇਹ ਵਿਸ਼ਵਾਸਘਾਤ ਬਹੁਤ ਕਰਦੇ ਆ ਤੇ ਰੱਜ ਕੇ ਇਹ ਜਿੱਥੇ ਮਰਜੀ ਇਹ ਰਿਸ਼ਵਤ ਲੈਣ ਨੂੰ ਤਿਆਰ ਆ ਤੇ ਰਿਸ਼ਵਤ ਲੈ ਕੇ ਜੋ ਮਰਜੀ ਇਹਨਾਂ ਤੋਂ ਕਰਵਾ ਲਓ, ਇੱਕ ਦੂਜੇ ਦੇ ਬੱਕੀ ਛੁਰੇ ਮਰਵਾ ਲਓ। ਤੇ ਮਹਾਂ ਖੁਦਗਰਜ ਤੇ ਲਾਲਚੀ ਆਏ ਤੇ ਮਤਲਬ ਲਈ ਇਹ ਗਧੇ ਨੂੰ ਬਾਪ ਕਹਿਣ ਵਾਲੇ ਆ ਤੇ ਮਤਲਬ ਕੱਢ ਕੇ ਉਸੇ ਹੀ ਬਾਪ ਨੂੰ ਗਧਾ ਵੀ ਕਹਿਣ ਵਾਲੇ ਆ। ਤੇ ਆਪਸ ਵਿੱਚ ਇਹਨਾਂ ਦੀ ਰੱਜ ਕੇ ਬੇਇਤਫਾਕੀ ਆ ਤੇ ਮਨ ਦੇ ਵਿੱਚ ਇਹਨਾਂ ਦੇ ਖੋਟ ਆ ਤੇ ਆਪਣੇ ਵਿਰੋਧੀ ਤੇ ਇਹ ਝੂਠੇ ਦੋਸ਼ ਲਾਉਣ ਦੇ ਵਿੱਚ ਮਾਹਰ ਆ। ਤੇ ਉਹਨੂੰ ਮੈਂ ਅੰਗਰੇਜ਼ੀ ਦੱਸ ਦਿੰਦਾ। ਉਹ ਕਹਿੰਦਾ ਵਾਂਟ ਆਫ ਵੈਰਾਸਿਟੀ, ਮਤਲਬ ਸੱਚ ਬੋਲਣ ਦੀ ਘਾਟ, ਬਿਟਰਾਇਲ ਆਫ ਕੌਨਫੀਡੈਂਸ, ਵਿਸ਼ਵਾਸਘਾਤੀ, ਵਨੈਲਿਟੀ ਆਫ ਦਾ ਨੇਟਿਵਸ ਆਫ ਇੰਡੀਆ ਦੀ ਡਿਸਟ੍ਰੀਬਿਊਸ਼ਨ ਆਫ ਜਸਟਿਸ, ਤੇ ਸੈਲਫਿਸ਼ਨੈਸ ਐਂਡ ਐਵਰਾਈਸ, ਸੈਲਫਿਸ਼ਨੈਸ ਖੁਦਗਰਜੀ, ਐਵਰਾਈਸ ਲਾਲਚੀ, ਤੇ ਕਨਿੰਗ ਐਂਡ ਹਿਪੋਕ੍ਰਿਟੀਕਲ ਆਬਸਿਕਨੈਸ, ਮਤਲਬ ਲਈ ਅੰਦਰ ਇਹਨਾਂ ਦੀ ਖੋਟ ਹੁੰਦੀ ਆ ਤੇ ਆਪਣੇ ਮਤਲਬ ਲਈ ਇਹ ਚਮਚਾਗਿਰੀ ਕਰਦੇ ਆ ਬੰਦੇ ਦੀ, ਮਤਲਬ ਕੱਢ ਕੇ ਫਿਰ ਛਿੱਤਰ ਮਾਰਦੇ ਆ। ਮਿਊਚੁਅਲ ਡਿਸਕਾਰਡ, ਬੇਇਤਫਾਕੀ ਨਾਲ ਰੱਜ ਕੇ ਆਪੋ ਵਿੱਚ ਹੀ ਸ਼ਰੀਕਾਬਾਜ਼ੀ, ਮੈਲਸ, ਮਨ ਦੇ ਵਿੱਚ ਖੋਟ, ਕਲਮਨੀਜ਼, ਤੇ ਮਤਲਬ ਆਪਣੇ ਵਿਰੋਧੀ ਤੇ ਝੂਠੇ ਦੋਸ਼ ਲਾਉਣੇ। ਉਹ ਐਂ ਕਰ ਗਿਆ। ਇਹ ਜਿੱਦਾਂ ਇਹ ਫਿਰ ਰੱਜ ਕੇ ਰੋਟੀ ਖਾਂਦੇ ਫਿਰ ਇਹਨਾਂ ਦਾ ਕਰੈਕਟਰ ਜ਼ਾਹਰ ਹੁੰਦਾ। ਮੈਂ ਕਹਿੰਦਾ ਵੀ ਇਹ ਮੈਜੋਰਿਟੀ ਪਤਾ ਨਹੀਂ 90 ਜਾਂ 95% ਇਹ ਕਰੈਕਟਰ ਆ। ਤੇ ਇੱਕ ਦੇਖੋ ਮੈਂ ਇੱਕ ਜਿਹੜੇ ਲਿਖਾਰੀ ਹੁੰਦੇ ਆ ਉਹਨਾਂ ਨੇ ਲਿਖ ਕੇ ਤੇ ਲੋਕਾਂ ਨੂੰ ਨਵਾਂ ਰਾਹ ਦੇਣਾ ਹੁੰਦਾ ਜੀ। ਤੇ ਇੱਕ ਵਾਰੀ ਇੱਕ ਬਾਬਾ ਬੋੜ ਆਇਆ, ਮੈਂ ਉਹਨੂੰ ਇੰਡੀਆ ਮਿਲਿਆ ਸੀ ਤੇ ਮੈਂ ਕਿਹਾ ਜੀ ਵੀ ਕਦੇ ਕੈਨੇਡਾ ਆਏ ਤਾਂ ਦੱਸਿਓ, ਫਿਰ ਤੁਹਾਡੀ ਸੇਵਾ ਕਰਾਂਗੇ। ਤੁਸੀਂ ਦੱਸਿਆ ਜੀ ਪਿਛਲੀ ਵਾਰ ਸਮਰਾ ਸਾਹਿਬ। ਹਾਂ ਤੇ ਉਹ ਮੇਰੇ ਕੋਲੋਂ ਪਹਿਲਾਂ ਤਾਂ ਮੈਂ ਟਿਕਟ ਭੇਜੀ ਵੈਨਕੂਵਰ ਤੋਂ ਟੋਰਾਂਟੋ ਤਾਈਂ, ਤੇ ਫਿਰ ਮੇਰੇ ਕੋਲ ਉਹ
ਆਧਾਰੇ ਪੈਸੇ ਮੰਗ ਲਿਆ, ਮੈਂ ਤੁਹਾਨੂੰ ਜਾਂਦਾ ਲੈ ਕੇ ਦੇ ਕੇ ਜਾਊਂਗਾ। ਦੱਸਿਆ ਹੋਇਆ ਤੁਸੀਂ। ਤੇ ਉਹ ਕਹਿ ਗਿਆ ਇੱਕ ਹੋਰ ਫੁਕਰਾ ਜਿਹਾ ਲਿਖਾਰੀ ਸੀ, ਤੂੰ ਇਹਨੂੰ ਇਕੱਠੇ ਕਰਕੇ ਦੇਵੀਂ। ਉਹ ਕਹਿੰਦਾ ਹਾਂ ਜੀ ਦੇ ਦੂੰਗਾ। ਜਦ ਉਹਨੂੰ ਮੈਂ ਮਹੀਨੇ ਕੁ ਬਾਅਦ ਕਿਹਾ, ਮੈਂ ਕਿਹਾ ਵੀ ਦੇ ਦੇ ਹੁਣ, ਕਹਿੰਦਾ ਮੇਰੇ ਕੋਲ $200 ਦੀ ਉਹ ਸ਼ੈਂਪੇਨ ਪੀ ਗਿਆ, ਮੈਂ ਤੈਨੂੰ ਕਿੱਥੋਂ ਦੇ ਦੇਵਾਂ, ਮੈਂ ਤਾਂ ਆਪਣੀ ਕਿਤਾਬ ਤੇ ਲਿਖਾਉਣਾ ਸੀਗਾ। ਸੋ ਇਹ ਰੀਮਾਡਲ ਹੋਣ ਦੇ ਚਾਂਸ ਹੈ ਸਮਰਾ ਸਾਹਿਬ? ਕੋਈ ਚਾਂਸ ਨਹੀਂ, ਬਿਲਕੁਲ ਨਹੀਂ, 100% ਕੋਈ ਚਾਂਸ ਨਹੀਂ। ਇਹ ਤਾਂ ਜਿੱਦਾਂ ਅਸੀਂ ਇੰਡੀਆ ਦੇ ਵਿੱਚੋਂ ਆਏ ਤਾਂ ਇੱਥੇ ਦੀ ਪੋਲਿਟਿਕਸ ਅਸੀਂ ਗੰਦੀ ਕਰ ਦਿੱਤੀ ਆ, ਤੇ ਇਹ ਅਸੀਂ ਤਾਂ ਇੱਥੇ ਕੋਈ 100% ਮੈਂ ਕਹਿਣਾ ਦਾਅਵੇ ਨਾ, ਕਿਉਂਕਿ ਜਿੰਨਾ ਮੇਰਾ ਤਜਰਬਾ ਇਸ ਕੰਮ ਦੇ ਵਿੱਚ, ਸੋਸ਼ਲ ਵਰਕ ਦੇ ਵਿੱਚ, ਹੋਰ ਕਿਸੇ ਦਾ ਨਹੀਂ ਹੈ। ਤੇ ਮੈਂ ਦਾਅਵੇ ਨਾ ਕਹਿਣਾ। ਸ਼ੁਰੂ ਕੀਤਾ ਤੁਸੀਂ ਜਦ ਕੋਈ ਨਹੀਂ ਸੀ, ਕਿਸੇ ਨੇ ਸ਼ੁਰੂ ਕੀਤਾ। ਜਦ ਕਿਸੇ ਦਫ਼ਤਰ ਮੈਂ ਜਾਂਦਾ ਸੀ ਤਾਂ ਉਹ, ਕਿਉਂਕਿ ਮੈਂ ਮੁਜ਼ਾਹਰੇ ਬਹੁਤ ਕਰਦਾ ਸੀ, ਤਾਂ ਉਹ ਫਟ ਕੰਮ ਕਰ ਦਿੰਦੇ ਸੀ। ਤੇ ਇਹ ਕੰਮ ਮੇਰੇ ਤੋਂ ਕਰਾਉਂਦੇ ਸੀ, ਫਿਰ ਪਿੱਠ ਪਿੱਛੇ ਫਿਰ ਮੈਨੂੰ ਕਹਿੰਦੇ ਸੀ ਇਹ ਤਾਂ ਸਾਲਾ ਗੱਦਾਰ ਆ, ਪੁਲਿਸ ਦਾ ਟਾਊਟ ਆ, ਫਲਾਨਾ ਧਮਕੜਾ। ਸੋ ਇਹ ਉਹ ਵਿਰੋਧੀ ਤੇ ਝੂਠੇ ਦੋਸ਼ ਲਾਉਣੇ, ਇਹਨੇ ਦੇ ਵਿੱਚ ਖੱਬੇ ਕੀ ਸੱਜੇ ਕੀ, ਇਹ ਸਾਰੇ ਇੱਕੋ ਜਿਹਾ ਹੀ ਆ। ਕਿਉਂਕਿ ਸਾਡੀ ਜਿਹੜੀ ਪਨੀਰੀ ਦਾ ਕਰੈਕਟਰ ਆ, ਇਹ ਹਜ਼ਾਰਾਂ ਸਾਲ ਤੋਂ ਏਦਾਂ ਦਾ, ਇਹਦੇ ਵਿੱਚ ਕੋਈ ਸੁਧਾਰ ਨਹੀਂ ਆਉਣਾ। ਜੋ ਮਰਜ਼ੀ ਕਰ ਲਓ। ਤੇ ਤੁਸੀਂ, ਇਹ ਵੱਖਰੀ ਗੱਲ ਆ ਕਿ ਤੁਸੀਂ ਮਸਲੇ ਉਠਾਉਂਦੇ ਰਹਿੰਦੇ ਵੀ ਸ਼ਾਇਦ ਕਿਸੇ ਦੀ, ਹੁਣ ਇੱਕ ਹੋਰ ਕੋਈ ਰਿਸ਼ਤੇਦਾਰ ਸੀਗੇ ਤੇ ਮੇਰੇ ਪੇ ਨੇ ਕਿਹਾ ਵੀ ਜਿਹਦੀ ਮਰਜ਼ੀ ਮਦਦ ਕਰੀ, ਇਹਨਾਂ ਦੀ ਨਾ ਕਰੀ। ਮੈਂ ਉਹਨਾਂ ਦੀ ਵੀ ਕੀਤੀ ਔਰ ਨਾਲ ਮੈਂ ਕਿਹਾ ਮੇਰੇ ਪੇ ਨੂੰ ਨਾ ਪਤਾ ਲੱਗ ਜਾਏ। ਤੇ ਉਹ ਇੱਥੇ ਆ ਗਿਆ, ਫਿਰ ਉਹ ਸੈੱਟ ਹੋ ਗਿਆ। ਵਾਹ ਜੀ ਵਾਹ, ਬੱਲੇ ਬੱਲੇ। ਹੁਣ ਉਹ ਮੈਨੂੰ ਬੁਲਾਉਂਦੇ ਹੀ ਨਹੀਂ। ਥੈਂਕ ਯੂ ਸਾਹਿਬ। ਕੰਗ ਸਾਹਿਬ, ਹਰਪਾਲ ਸਿੰਘ ਕੰਗ ਜੀ। ਗਿੱਲ ਸਾਹਿਬ, ਸਮਰਾ ਸਾਹਿਬ ਤਾਂ ਸਾਰਿਆਂ ਨੂੰ ਰਗੜ ਗਏ। ਫਿਰ 70 ਦੇ ਜਦ ਸ਼ੁਰੂ ਹੋਏ ਨੇ, ਜਦ ਕੋਈ ਹੈ ਵੀ ਨਹੀਂ ਸੀ, ਗੱਲ ਸੱਚੀ ਕਰਦੇ ਨੇ ਉਹ। ਜ਼ਿੰਦਗੀ ਲੱਗ ਗਈ। ਚਲੋ ਇਉਂ ਨਹੀਂ ਹੈ, ਸਾਰਿਆਂ ਤੇ ਇੱਕੋ ਚੀਜ਼ ਨਹੀਂ, ਪਰ ਉਹ ਇਨ ਜਨਰਲ ਦੱਸ ਕੇ ਗਏ ਨੇ। ਹਾਂਜੀ, ਪਰ ਮੈਂ ਉਦਾਂ ਸੋਚਦਾ ਵੀ ਇਹਦੇ ਵਿੱਚੋਂ ਮੈਂ ਸਮਰਾ ਸਾਹਿਬ ਨੂੰ ਤਾਂ ਬਾਹਰ ਕੱਢਦਾ। ਚਲੋ ਆਪਣੇ ਆਪ ਨੂੰ ਤਾਂ ਬਾਹਰ ਕੱਢ ਲੈਣਾ। ਹਾਂਜੀ, ਚਲੋ ਦੱਸੋ ਇਹ ਕਰੈਕਟਰ ਕਿਉਂ ਬਿਲਡ ਹੋਇਆ ਕੰਗ ਸਾਹਿਬ? ਅਸੀਂ ਕਿਉਂ ਇਸ ਤਰ੍ਹਾਂ ਕਰਦੇ ਹਾਂ? ਮੈਂ ਗਿੱਲ ਸਾਹਿਬ, ਜਿਹੜੀ ਤੁਹਾਡੀ ਆ, ਜਿਹੜੀ ਤੁਸੀਂ ਗੱਲ ਕੀਤੀ, ਇਹ ਲੱਤਾਂ ਕਿਉਂ ਖਿੱਚਦੇ ਸੀ, ਦੂਜੇ ਵੱਲ ਛੱਡਦੇ ਕਿਉਂ, ਉਹ ਤੇ ਤਾਂ ਗੱਲ ਕੀਤੀ ਕਿਸੇ ਨੇ ਬਹੁਤ ਘੱਟ ਆ। ਹਾਂ, ਚਲੋ ਕਰਿਓ, ਤੁਸੀਂ ਕਰੋ ਪਲੀਜ਼। ਮੈਂ ਤਾਂ ਇਹ ਗੱਲ ਕਰਦਾ ਵੀ ਇਹ ਦੇਖੋ, ਤੁਸੀਂ ਮੈਂ ਰੇਡੀਓ ਹੋਸਟ ਨਹੀਂ ਬਣ ਸਕਦਾ, ਮੈਂ ਤੁਹਾਡੇ ਤੇ ਕਿਉਂ ਸੜਾ? ਓਬਵੀਅਸਲੀ, ਹਾਂ ਬਿਲਕੁਲ, ਆਪਣਾ ਕੰਮ ਹੈ। ਬਿਲਕੁਲ ਠੀਕ ਹੈ। ਐਡੀਟੋਰੀਅਲ ਤੁਸੀਂ ਲਿਖਿਆ ਵੀ ਪਾਇਲਟ ਮੈਂ ਬਣ ਨਹੀਂ ਸਕਦਾ, ਤੇ ਮੈਂ ਕਿਉਂ ਸੜਾ? ਗੱਲ ਤਾਂ ਇਹ ਤੇ ਆ ਰਹੀ ਹੈ। ਸਿਆਸਤ ਤਾਂ ਹਰ ਇੱਕ ਬੰਦਾ ਕਰ ਨਹੀਂ ਸਕਦਾ। ਸਿਆਸੀ ਬੰਦਾ ਜੇ ਕੋਈ ਤੁਸੀਂ ਸੋਹਣਾ ਲੈਕਚਰ ਕਰਨ, ਮੈਂ ਕਿਉਂ ਸੜੀ ਜਾਵਾਂ? ਪਰ ਆਈ ਡੋਂਟ ਨੋ, ਉਹ ਕਈ ਬੰਦੇ ਆ, ਮੈਂ ਸਾਰਿਆਂ ਤੋਂ ਗੱਲ ਇਹ ਕਰਦੇ ਆ ਵੀ ਇਹ ਮੇਰੇ ਨਾਲ ਵਧੀਆ ਕਿੱਦਾਂ ਕਰ ਗਿਆ, ਕਿਉਂ ਕਰ ਗਿਆ, ਹਨਾ? ਇਹ ਦੇਖੋ, ਇਹ ਕਰੈਕਟਰ ਬਣ ਗਿਆ। ਹੁਣ ਸਾਰਿਆਂ ਦੀ ਹੈ ਤਾਂ ਬਹੁਤ, ਜੇ ਸਾਰੇ ਹੋਣ ਤਾਂ ਆਪਾਂ ਇੰਨੀ ਤਰੱਕੀ ਤਾਂ ਕਰ ਹੀ ਨਹੀਂ ਸਕਦਾ। ਪਰ ਇਹ ਆ ਗਈ, ਇਹ ਸਾਡੇ ਕਿਉਂ ਆ ਗਈ? ਹੁਣ ਮੈਂ ਆਪਣੀ ਲਾਈਫ ਦੇ ਵਿੱਚ ਵਿਚਰਦਿਆਂ ਦੇਖਿਆ ਵੀ ਬੜਾ ਚਾਅ ਚੜਦਾ ਵੀ ਆ ਬੰਦੇ ਨੇ ਤਰੱਕੀ ਕੀਤੀ, ਲੈ ਵੀ ਸੋਹਣਾ ਹੋ ਗਿਆ, ਹਨਾ? ਸੋਹਣਾ ਲੱਗਦਾ। ਮੇਰੇ ਵਿੱਚ ਉਹ ਕਪੈਸਿਟੀ ਨਹੀਂ ਸੀ, ਮੈਂ ਕਿਉਂ ਐਵੇਂ ਸੜੀ ਜਾਵਾਂ, ਬਲੀ ਜਾਵਾਂ। ਹਾਂਜੀ, ਤੁਸੀਂ ਇਹ ਟੌਪਿਕ ਤੇ ਜੇ ਬੰਦੇ ਹਨਾ ਥੋੜੇ ਜਿਹੇ ਹੁਣ ਆਪਣੇ ਆਪ ਨੂੰ ਸ਼ਾਂਤ ਤਾਂ ਫੇਰ ਰੱਖ ਸਕਦੇ ਆ। ਮੈਂ ਪਤਾ ਕੀ ਬਾਕੀ ਕੱਲ ਵਾਲਿਆਂ ਦੀਆਂ ਗੱਲਾਂ ਸੁਣਦਾ ਮੈਂ ਤੂੰ ਬੁੱਟੀ ਟੱਟੂ ਨਾ ਭਜਾ ਜਾਂਦਾ, ਚੇਤਾ ਭੁੱਲ ਗਿਆ ਕੀ ਕਹਿਣਾ। ਇਹ ਪ੍ਰੋਗਰਾਮ ਸੋਹਣਾ, ਧੰਨਵਾਦ ਜੀ। ਥੈਂਕ ਯੂ ਕੰਗ ਸਾਹਿਬ। ਬੇਸਿਕਲੀ ਮੈਂ ਕਰਨੀ ਤਾਂ ਗੱਲ ਇਹੀ ਚਾਹੁੰਦਾ ਜਿਹੜੀ ਕੰਗ ਸਾਹਿਬ ਨੇ ਕਹੀ, ਵੀ ਅਸੀਂ ਯਾਰ ਇੱਕ ਦੂਜੇ ਨੂੰ ਜਰਦੇ ਕਿਉਂ ਨਹੀਂ? ਹਰ ਇੱਕ ਦਾ ਆਪਣੀ ਜ਼ਿੰਦਗੀ ਆ, ਉਹਨੇ ਆਪਣੀ ਜਿਉਣੀ ਆ, ਆਪਣਾ ਟੱਬਰ, ਧੀ ਪੁੱਤ ਉਹਦੇ ਆਪਣੇ। ਜੇ ਅਸੀਂ ਉਹਨੂੰ ਚੰਗਾ ਨਹੀਂ ਕਰ ਸਕਦੇ, ਸਾਡਾ ਮਾੜੇ ਦਾ ਥਾਟ ਕਿਉਂ ਚੱਲ ਰਿਹਾ? ਫਿਰ ਅਸੀਂ ਉਹਦੇ 'ਤੇ ਲਵਾਦਾ ਇਹ ਪਾਇਆ ਵੀ ਅਸੀਂ ਤਾਂ ਸਰਬੱਤ ਦਾ ਭਲਾ, ਅਸੀਂ ਤਾਂ ਫਤਿਹ ਲੰਬੀ ਵਜਾਉਂਦੇ ਹਾਂ, ਅਸੀਂ ਤਾਂ ਕੌਮ ਦਾ ਪਿਆਰ ਆ, ਅਸੀਂ ਤਾਂ ਸਾਰਿਆਂ ਦਾ ਕਰਦੇ ਹਾਂ, ਸਵੇਰ ਸ਼ਾਮ ਅਸੀਂ ਸਾਰਿਆਂ ਦਾ ਭਲਾ ਮੰਗਦੇ ਹਾਂ। ਗੱਲ ਆ ਕੋਈ? ਕਿਉਂ? ਅੱਛਾ, ਇੱਕ ਜਾਂ ਕੋਈ ਜਿਹੜਾ ਮਰਤਬੇ ਤੇ ਰੁਤਬੇ ਤੇ ਪਹੁੰਚ ਗਿਆ, ਉਹ ਕਹਿੰਦਾ ਬਸ ਹੁਣ ਇੱਥੇ ਨਹੀਂ ਕੋਈ ਆ ਸਕਦਾ, ਬਸ ਮੇਰੇ ਤੋਂ ਬਾਅਦ ਇਹ ਤਾਂ ਬੀਨਾਸ ਹੋ ਗਿਆ। ਇਹਦੇ ਮੀਡੀਆ 'ਚ ਹੀ ਜਦ ਸ਼ੁਰੂ ਹੋਇਆ 20 ਸਾਲ ਪਹਿਲਾਂ, ਜਿਹੜੇ 5-4 ਪਹਿਲਾਂ ਲੱਗ ਗਏ, ਉਹ ਕਹਿੰਦੇ ਨਾ ਹੋਰ ਨਹੀਂ ਕੋਈ ਆ ਸਕਦਾ, ਇਹਦੇ ਥੱਲੇ ਸਾਡੇ ਬਰੋਟਿਆਂ ਥੱਲੇ ਨਵਾਂ ਕੋਈ ਘਾਹ ਨਹੀਂ ਉੱਗ ਸਕਦਾ, ਬਸ ਰੋਲ ਦਿਆਂਗੇ। ਸਾਡੇ ਨੂੰ ਕਿਵੇਂ ਗੱਲ ਕੋਈ ਕਰ ਲੂ? ਦਿਨ ਨਹੀਂ ਕਹਿੰਦੇ ਚੜ੍ਹਦਾ ਸਾਡੇ ਬਿਨਾਂ। ਦਿਨ ਜਿਹੜੇ ਚੜ੍ਹਾਉਣ ਵਾਲੇ ਸੀ ਤੁਰ ਗਏ, ਬਾਕੀ ਤੁਰ ਜਾਣਗੇ, ਬਾਅਦ 'ਚ ਅਸੀਂ ਤੁਰ ਜਾਣਾ ਹੈ, ਨਵਿਆਂ ਨੇ ਆਉਣਾ ਹੈ। ਪਰ
ਮਤਲਬ ਸਾੜਾ ਦੇਖ ਕੇ ਵੀ ਇਹ ਕਿਵੇਂ ਹੋ ਗਈ ਗੱਲ, ਇਹ ਕਿਵੇਂ ਹੋ ਗਈ। ਤਾਂ ਸਾਡੀ ਰੱਖੀ ਇੱਟ ਕਿਉਂ ਕੋਈ ਚੱਕੇ। ਪਰ ਇਹ ਤਾਂ ਟਰਾਂਜੀਸ਼ਨ ਹੈ, ਮਤਲਬ ਸਾਰਿਆਂ ਨੇ ਹੋ ਤੁਰਨਾ, ਨਵਿਆਂ ਨੇ ਆਉਣਾ। ਇਹ ਤਾਂ ਟਾਈਮ ਆ ਆਪਣਾ ਆਪਣਾ। ਅਸੀਂ ਸਮਾਜ ਸੁਧਾਰਕ ਹਾਂ ਜਿਹੜੇ ਆ ਮਾਈਕ 'ਤੇ ਬੈਠੇ ਹਾਂ, ਅਸੀਂ ਲੋਕਾਂ ਨੂੰ ਮੱਤਾਂ ਦਿੰਦੇ ਹਾਂ। ਪਰ ਤੁਰੇ ਜਾਂਦੇ ਜਾਂ ਸਾਈਕਲ ਦੇ ਗਜਾਂ 'ਚ ਡੰਡਾ ਫਸਾਉਂਦੇ ਨਾ ਕਿਸੇ ਦੇ, ਅਗਲਾ ਮੂਧੇ ਭਾਅ ਦੇ ਕੇ ਗਰਦਨ ਦੀ ਜਿਹੜਾ ਮਣਕਾ ਤੜਵਾਉਂਦਾ, ਫਿਰ ਕਹਿੰਦਾ ਕਿਉਂ ਆਵੇਂਗਾ ਦੁਬਾਰਾ, ਲੈ ਸਵਾਦ। ਸੋ ਇਹ ਬਹੁਤ ਜਾਣੀ ਅਸੀਂ ਇਹ ਬਹੁਤ ਵੱਡੀ ਘਾਟ ਹੈ ਸਾਡੇ 'ਚ। ਅਤੇ ਅਸੀਂ ਕਿਸੇ ਪਾਸੇ ਹੁਣ ਹਰ ਇੱਕ ਦਾ ਆਪਣਾ ਆਪਣਾ ਕੰਮ ਹੈ। ਮੈਂ ਉਹ ਜਦ ਨਹੀਂ ਕਰਨਾ, ਮੈਂ ਉਹਦੇ 'ਤੇ ਹਾਂ ਗਲਤ ਕੁਛ ਹੋ ਰਿਹਾ, ਉਹਦੇ 'ਤੇ ਮੈਂ ਗੱਲ ਆਪਾਂ ਜ਼ਰੂਰ ਕਰ ਸਕਦੇ ਹਾਂ ਸੁਸਾਇਟੀ 'ਚ ਵੀ ਯਾਰ ਆਹ ਗਲਤ ਹੋ ਰਿਹਾ, ਇਹਨੂੰ ਠੀਕ ਕਰੋ। ਇਹ ਨਹੀਂ। ਖਬਰਾਂ ਤੋਂ ਪਹਿਲਾਂ ਮੈਂ ਸਾਰੇ ਕਾਲਰਸ ਨਾਲ ਗੱਲ ਕਰਨੀ ਚਾਹੁੰਦਾ ਜੀ। 5-6 ਮਿੰਟ ਨੇ ਅਤੇ 5-6 ਕਾਲਰ ਨੇ। ਧਾਲੀਵਾਲ ਜੀ, ਲਾਈਨ ਨੰਬਰ 2। ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਆਪਣੇ ਜਿਹੜੇ ਭਾਈ ਸਾਹਿਬ ਕਹਿ ਕੇ ਗਏ ਆ ਵੀ ਏਦਾਂ ਬੰਦੇ ਆ ਫਲਾਣੇ ਆ, ਉਹਨੂੰ ਇਹ ਚਾਹੀਦਾ ਵੀ ਹਰ ਬੰਦਾ ਮਾੜਾ ਨਹੀਂ ਹੁੰਦਾ, ਹਰ ਬੰਦਾ ਚੰਗਾ ਨਹੀਂ ਹੁੰਦਾ, ਮਾੜੇ ਦੇ ਨਾਲ ਚੰਗਾ ਵੀ ਤੁਰਿਆ ਆ। ਤੇ ਐ ਨਹੀਂ ਕਿਸੇ ਦੇ ਕੋਲੋਂ ਫਾਲ ਠੋਕਾ ਕਰਾ ਲੂਗਾ, ਕੋਈ ਫਾਇਦਾ ਨਹੀਂ। ਤੇ ਇਹਨੂੰ ਸਿੱਖ ਇਤਿਹਾਸ ਪੜ੍ਹਿਆ ਹੀ ਨਹੀਂ, ਇਹਨੂੰ ਸਿੱਖ ਕੌਮ ਬਾਰੇ ਪਤਾ ਹੀ ਹੈ ਨਹੀਂ। ਬਾਈ ਜੀ ਤੁਸੀਂ ਆਪਣੀ ਗੱਲ ਕਰੋ ਪਲੀਜ਼। ਧਾਲੀਵਾਲ ਸਾਹਿਬ ਤੁਸੀਂ ਆਪਣਾ ਦਿਓ। ਉਹਨਾਂ ਨੇ ਕੋਈ ਤੁਕ ਪੜ੍ਹੀ ਹੈ ਜਿਹੜੀ ਗੋਰਿਆਂ ਨੇ ਸਾਡੇ ਬਾਰੇ ਲਿਖੀ ਹੈ, ਤੁਸੀਂ ਆਪਣੀ ਗੱਲ ਕਰੋ। ਤੁਹਾਨੂੰ ਕੀ ਪਤਾ ਵੀ ਉਹਨਾਂ ਨੇ ਇਤਿਹਾਸ ਪੜ੍ਹਿਆ ਜਾਂ ਨਹੀਂ ਪੜ੍ਹਿਆ। ਤੇ ਪਲੀਜ਼ ਆਪਣੀ ਗੱਲ ਕਰੋ। ਮੈਂ ਆਪਣੀ ਇਹੀ ਗੱਲ ਹਾਂ ਕਰੋ, ਫਿਰ ਆਪਣੀ ਕਰੋ। ਆਪਣੀ ਕਮਿਊਨਿਟੀ ਦੇ ਬੰਦੇ ਬੜੇ ਤਕੜੇ ਵਰਕਰ ਆ ਔਰ ਬੜੇ ਹਾਰਡ ਵਰਕਰ ਆ, ਔਰ ਜਿੱਥੇ ਨਹੀਂ ਗੋਰੇ ਕੰਮ ਕਰਦੇ ਫੋਰਸਨ ਜ਼ੋਨ ਦੇ ਵਿੱਚ, ਉੱਥੇ ਵੀ ਜਾ ਕੇ ਕਰਦੇ ਆ। ਕੰਮ ਦੀ ਗੱਲ ਨਹੀਂ ਜੀ ਮੈਂ ਕਰ ਰਿਹਾ, ਕੰਮ ਤਾਂ ਸਾਨੂੰ ਪਤਾ ਵੀ ਅਸੀਂ CN ਦੀਆਂ CP ਦੀਆਂ ਰੇਲਾਂ ਪਾਈਆਂ। ਅਸੀਂ ਕਰੈਕਟਰ ਦੀ ਗੱਲ ਕਰਦੇ ਹਾਂ ਵੀ ਇੱਕ ਦੂਜੇ ਨੂੰ ਸਹਾਰਦੇ ਕਿਉਂ ਨਹੀਂ। ਉਹ ਸਮਾਂ ਜਿਹੜਾ ਤੁਸੀਂ 60-50 ਸਾਲ ਪਹਿਲਾਂ ਦਾ ਗੱਲ ਕਰਦੇ ਹੋ, ਜਦ ਸਾਰੇ ਕੁੱਲੀਆਂ 'ਚ ਰਹਿੰਦੇ ਸੀ, ਅੱਜ ਜਦ ਮਹਿਲਾਂ 'ਚ ਰਹਿੰਦੇ ਆ, ਇੱਕ ਦੂਜੇ ਨੂੰ ਕਿਉਂ ਨਹੀਂ ਸਹਾਰਦੇ, ਗੱਲ ਇਹ ਕਰ ਰਿਹਾ ਮੈਂ। ਸਰ ਜਗਜੀਤ ਸਿੰਘ ਬਰਾੜ ਸਾਹਿਬ, ਨਿੱਕੀ ਜੀ ਗੱਲ 'ਚ ਆਪਾਂ ਜੀ ਮੈਂ ਤਾਂ ਜਿਹੇ ਜੀ ਮੱਤ ਉਹ ਨਹੀਂ ਦੱਸ ਸਕਦਾ। ਕਰੋ ਜੀ। ਇੱਕ ਤਾਂ ਜਿਹੜੀਆਂ ਇਲੈਕਸ਼ਨ ਹੁੰਦੇ ਆ ਨਾ ਪਿੰਡਾਂ ਦੇ ਵਿੱਚ, ਵੋਟਾਂ ਵਗੈਰਾ ਪੰਚਾਇਤ ਦੀਆਂ ਆ ਗਈਆਂ, ਕੋਆਪਰੇਟਿਵ ਸੁਸਾਇਟੀ ਦੀਆਂ ਆ ਗਈਆਂ, ਈਵਨ ਗੁਰਦੁਆਰਿਆਂ ਦੀਆਂ ਵੀ ਕਮੇਟੀਆਂ ਬਣੀਆਂ, ਇਹਨਾਂ ਤੇ ਪਾਬੰਦੀ ਲੱਗਣੀ ਚਾਹੀਦੀ ਹੈ। ਅਸੈਂਬਲੀ ਤੇ ਲੋਕ ਸਭਾ ਦੀਆਂ ਵੋਟਾਂ 2 ਹੀ ਪਾਉਣੀਆਂ ਚਾਹੀਦੀਆਂ। ਇੱਥੇ ਇਹ ਹਾਲ ਹੈ। ਇਹਦੇ ਨਾਲ ਹੀ ਲੋਕਾਂ 'ਚ ਵੈਰ ਵਿਰੋਧ ਜ਼ਿਆਦਾ ਵਧਿਆ। ਦੂਜਾ ਜੀ ਸਾਡੀ ਮੱਤ ਹੈ, ਝੋਟਾ ਕੱਟੇ ਨੂੰ ਕਿਉਂ ਨਹੀਂ ਵੇਖ ਕੇ ਰਾਜੀ। 1-2 ਸਾਲ ਦੇ ਕੱਟੇ ਮਗਰ ਝੋਟੇ ਨੇ ਪੈ ਹੀ ਜਾਣਾ। ਇਹ ਸਾਡੀ ਬੁੱਧ ਦਾ ਅਸਰ ਹੈ ਜੀ। ਸਾਡੇ ਉਹਨਾਂ ਦਾ ਦੁੱਧ ਪੀਂਦੇ ਰਹੇ ਅਸੀਂ ਮਹੀਨਿਆਂ ਦਾ। ਮੇਰੇ ਤਾਂ ਆਹ ਜੱਟੂ ਜਿਹੇ ਵਿਚਾਰ ਹੈ ਜੀ। ਬਹੁਤ ਸਹੀ ਨੇ ਜੀ, ਸਹੀ ਨੇ। ਹੁਣ ਤਾਂ ਪਰ ਗਾਵਾਂ ਦਾ ਪੀਨੇ ਆ ਇੱਥੇ ਤਾਂ ਮੈਂ ਹੈ ਨਹੀਂ ਮੱਝਾਂ ਦਾ। ਲੱਕੀ ਧਾਲੀਵਾਲ ਜੀ, ਲਾਈਨ ਨੰਬਰ 5। ਗਿੱਲ ਸਾਹਿਬ ਵੀਰ ਜੀ, ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਮੈਂ 3 ਗੱਲਾਂ ਕਰਨੀਆਂ ਕੁਝ ਸੈਕਿੰਡਾਂ ਦੇ ਵਿੱਚ ਹੀ। ਕਰ ਦਿਓ ਜੀ। ਪਹਿਲੀ ਗੱਲ ਤਾਂ ਸਾਰਿਆਂ ਨੂੰ ਨਹੀਂ ਕਹਿੰਦਾ, ਆਪਣੀ ਕਮਿਊਨਿਟੀ ਲੱਤਾਂ ਖਿੱਚਣ ਦੇ ਵਿੱਚ ਤੇ ਜਿਹੜਾ ਦੂਸਰਾ ਕੰਮ ਕਰਦਾ ਉਹਦੇ ਲਈ ਟੋਏ ਪੱਟਣ ਦੇ ਲਈ ਬਹੁਤ ਮੂਹਰੇ ਆ। ਸਾਰਿਆਂ ਨੂੰ ਨਹੀਂ ਕਹਿੰਦਾ ਮੈਂ, ਜਿਹੜੇ ਕਰਦੇ ਆ ਜਿਹੜੇ। ਨੰਬਰ 2 ਮੈਂ ਇੱਕ ਤੁਹਾਨੂੰ ਐਗਜ਼ਾਮਪਲ ਦੇਣਾ ਚਾਹੁੰਦਾ। ਜਿਸ ਮੌਕੇ ਤੁਹਾਡੀ ਇਲੈਕਸ਼ਨ ਮੌਕੇ ਜਿਹੜੇ ਬੰਦਿਆਂ ਨੇ ਗਦਾਰੀ ਕੀਤੀ ਸੀ, ਉਹ ਤੁਹਾਡੇ ਸਾਹਮਣੇ ਹੀ ਸਾਰਾ ਕੁਛ ਆ ਗਿਆ। ਤੇ ਜਿਹੜੇ ਕੌਫੀਆਂ ਪੀ ਕੇ ਨਾਲ ਤੇ ਗਾਹਾਂ ਮੀਟਿੰਗਾਂ ਜਾ ਕੇ ਕਿੱਥੇ ਕਰਦੇ ਸੀ। ਬਾਕੀ ਜਿਹੜੀ ਰਹੀ ਗੱਲ ਹੁਣ ਆਪਣੀ ਕਮਿਊਨਿਟੀ ਦੀ, ਇੱਕ ਤੁਹਾਨੂੰ ਮੈਂ ਨਿੱਕਾ ਜਿਹਾ ਐਗਜ਼ਾਮਪਲ ਦੇ ਦੇਵਾਂ। ਆਪਾਂ ਲਿੰਟਨ ਬੇਰੀ ਆਪਾਂ ਫੈਰ ਮੌਕੇ ਆਪਾਂ ਗਏ ਆ, ਸਾਰੇ ਰਣਵੀਰ ਹੋਣਾ ਨੇ ਵੀ ਸਾਰਿਆਂ ਨੇ ਬਹੁਤ ਕੁਛ ਕੀਤਾ ਜਿੰਨੇ ਕਰ ਸਕਦੇ ਸੀ ਜੀ। ਉਹਦੇ ਵਿੱਚ ਮੈਨੂੰ ਸੁਣਨ ਨੂੰ ਮਿਲਿਆ, ਤੁਸੀਂ ਦੇਖੋ ਕਿੰਨੀ ਹਾਸੋਹੀਣੀ ਗੱਲ ਆ। ਮੇਰੇ ਪਿੱਛ ਪਿੱਛੇ ਗੱਲ ਹੋਈ, ਇਹ ਟਰੱਕ ਤੇ ਗੇੜੇ ਲਾਏ ਆ ਇਹਨਾਂ ਨੇ ਆਪ ਦੀ ਮਸ਼ਹੂਰੀ ਕਰਨ ਦੀ ਖਾਤਰ। ਦੇਖੋ ਇਹ ਆਪ, ਫੇਰ ਉਹਨਾਂ ਨੇ ਤਾਂ ਮੈਨੂੰ ਸਿੱਧਾ ਤਾਂ ਨਹੀਂ ਮੈਨੂੰ ਮੈਸੇਜ ਮਿਲਿਆ, ਪਰ ਮੈਂ ਬੈਕ ਮੈਸੇਜ ਦੇ ਦਿੱਤਾ ਬਈ ਜੇ ਤੁਸੀਂ ਕਰ ਸਕਦੇ ਸੀ ਮਸ਼ਹੂਰੀ ਭਾਈ, ਤੁਸੀਂ ਕਾਹਤੋਂ ਨਹੀਂ ਕਰ ਸਕੇ। ਲਿਆਉਂਦੇ ਟਰੱਕ, ਪਾਉਂਦੇ ਤੇਲ, ਬਿਲਕੁਲ ਛੱਡ ਕੇ ਆਉਂਦੇ, ਬਿਲਕੁਲ ਠੀਕ ਹੈ। ਆਪਦੇ ਗੇੜੇ ਛੱਡਦੇ, ਟਰੱਕ ਲਿਜਾਂਦੇ, ਟਾਈਮ ਦਿੰਦੇ। ਤੁਸੀਂ ਵੀ ਗਿੱਲ ਸਾਹਿਬ ਆਉਣਾ ਆਪਦਾ ਇੰਨਾ ਟਾਈਮ ਕੀਮਤੀ ਛੱਡ ਕੇ
ਤੇ ਰੇਡਵੇ ਉੱਤੇ ਵੀ ਲੋਕਾਂ ਦੇ ਅੱਗੇ ਰਿਕੁਐਸਟ ਕਰਕੇ ਕਿੰਨਾ ਕੁਛ ਵੱਧ ਚੜ ਕੇ ਸਾਰਿਆਂ ਨੇ ਆਪਣਾ ਆਪਣੀ ਜਗ੍ਹਾ ਤੇ ਪਾਇਆ। ਆਪਾਂ ਨਾਂ ਲੈਣ ਲੱਗ ਜਾਈਏ, ਬਹੁਤ ਵੱਡੀ ਲਾਈਨ ਇਹ ਹੈਗੀ ਆ, ਲਿਸਟ ਹੈਗੀ ਆ। ਤੇ ਤਾਂ ਕਰਕੇ ਇੱਕ ਮੈਂ ਹੋਰ ਐਗਜ਼ਾਮਪਲ ਦੇਣੀ ਚਾਹੂੰਗਾ। ਦੇਖੋ, ਇੱਕ ਕਿਸੇ ਜੰਗਲ ਨੂੰ ਅੱਗ ਲੱਗ ਗਈ, ਉੱਥੇ ਸਾਰੇ ਜਾਨਵਰ ਬੁਝਾ ਰਹੇ ਆ, ਇੱਕ ਚਿੜੀ ਵੀ ਬੁਝਾ ਰਹੀ ਆ। ਬਿਲਕੁਲ, ਸਾਥੀਆਂ ਨੇ ਚਿੜੀ ਨੂੰ ਖੜੀ ਕਰਕੇ ਪੁੱਛਿਆ ਵੀ ਇੱਕ ਤੇਰੀ ਚੁੰਝ ਨਿੱਕੀ ਜੀ, ਇਹ ਵੱਡੀ ਅੱਗ ਲੱਗੀ ਨੂੰ ਕੀ ਕਰੇਂਗੀ? ਚਿੜੀ ਦਾ ਮੂਹਰੋਂ ਇਹ ਆਨਸਰ ਸੀ, ਮੈਨੂੰ ਇਹ ਨਹੀਂ ਪਤਾ ਕਿ ਮੇਰੀ ਚੁੰਝ ਦੇ ਨਾਲ ਇਹ ਅੱਗ ਬੁਝੇ ਜਾਂ ਨਾ ਬੁਝੇ, ਮੈਂ ਆਪਣਾ ਕੰਮ ਕਰ, ਮੇਰਾ ਨਾਂ ਅੱਗ ਲਾਉਣ ਵਾਲਿਆਂ ਵਿੱਚ ਨਹੀਂ ਆਊਗਾ, ਬੁਝਾਉਣ ਵਾਲਿਆਂ ਵਿੱਚ ਆਊਗਾ। ਸਵਾਦ ਲਿਆ ਕਰਨ ਵਾਲਾ ਸਾਨੂੰ ਇਹ ਕਰਨਾ ਚਾਹੀਦਾ। ਥੈਂਕ ਯੂ ਵੀਰ ਜੀ, ਥੈਂਕ ਯੂ। ਇਹੀ ਆ ਕਹਾਣੀ। ਹਰਪਾਲ ਸਪਰਾ ਜੀ, ਲਾਈਨ ਨੰਬਰ 6। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਪਰਾ ਜੀ। ਅੱਛਾ ਸਰ, ਆਪਾਂ ਕਦੇ ਮਿਲੇ ਤਾਂ ਹੈ ਨਹੀਂ, ਖੈਰ ਕਦੇ ਜੀ। ਨੋਵਾ ਤੁਸੀਂ ਲਈ ਆ ਉੱਥੇ ਇੰਡੀਆ 'ਚ ਸੜੀ, ਮੈਂ ਇੱਥੇ ਜਾਣਾ ਕੈਨੇਡਾ 'ਚ। ਏਦਾਂ ਕਾਹਦੋਂ ਕਰਦੇ ਆ? ਤੇ ਤੁਸੀਂ ਨਾ ਹੁਣ ਬੈਠੇ, ਤੁਸੀਂ ਇੱਥੇ ਚੇਅਰ ਤੇ ਬੈਠੇ ਆ, ਮੈਂ ਤੁਹਾਡਾ ਐਵੇਂ ਕੋਟ ਪੈਂਟ ਟਾਈ ਤੁਹਾਡੀਆਂ ਮੁੱਛਾਂ ਦਾ ਦੇਖ ਕੇ ਸੜੀ ਜਾਵਾਂ, ਮੈਂ ਖੜੀਆਂ ਕਰ ਨਹੀਂ ਸਕਦਾ। ਇਹ ਲੋਕ ਆਪਣੇ ਇੱਦਾਂ ਕਰਦੇ ਆ। ਤਾਂ ਗੱਲ ਕਰਦਾ ਜੀ ਮੈਂ ਕੁੜੀ ਦੀ ਜਿਹੜੀ ਸਵੇਰੇ ਆਈ ਸੀ, ਮੈਨੂੰ ਨਹੀਂ ਪਤਾ, ਮੈਂ ਕਿਉਂਕਿ ਥੋੜਾ ਚਿਰ ਹੋਇਆ ਮੈਨੂੰ ਇੱਥੇ ਨੂੰ, ਮੈਨੂੰ ਇਲੈਕਸ਼ਨਾਂ ਬਾਰੇ ਇੱਥੇ ਤਾਂ ਨਹੀਂ ਪਤਾ। ਜੀ। ਜਿੱਦਾਂ ਉਹ ਕੁੜੀ ਨੇ ਕਿਹਾ ਵੀ ਆਪਣੇ ਨਾਲ ਦੇ ਤੁਰੇ ਫਿਰਦੇ, ਆਪਣੀਆਂ ਲੱਤਾਂ ਖਿੱਚਦੇ ਆ, ਉਹ ਏਦਾਂ ਕਰਦੇ ਆ ਜੀ ਲੋਕ। ਇੰਡੀਆ 'ਚ ਵੀ ਕਰਦੇ, ਇੱਥੇ ਵੀ ਕਰਦੇ, ਸਾਰੀ ਦਿਹਾੜੀ ਨਾ ਕੰਪੇਨਿੰਗ ਦੇ ਉਹਦੇ ਨਾਲ ਤੁਰੇ ਫਿਰਨ। ਜਦੋਂ ਰਾਤ ਨੂੰ ਘਰੇ ਜਾਣਾ ਹੈ ਨਾ, ਤਾਂ ਘਰ ਵਾਲੀ ਨੇ ਪੁੱਛਣਾ ਕਿੱਥੋਂ ਆਏ ਆ ਜੀ? ਮੈਂ ਫਲਾਨਿਆਂ ਦੀ ਕੁੜੀ ਨਾਲ ਗਿਆ ਸੀ ਜੀ ਉਹ ਕੰਪੇਨਿੰਗ ਤੇ। ਲੈ ਛੱਡੋ ਖੜਾ ਜੀ, ਉਹਨੇ ਕਿਹੜਾ ਜਿੱਤਣਾ। ਇਹ ਆਪਣੇ ਲੋਕ ਏਦਾਂ ਕਰਦੇ ਆ ਜੀ। ਜੇ ਲੰਬੜਾਂ ਦਾ ਉੱਥੇ ਇੰਜਣ ਚੱਲਦਾ, ਉਹਦਾ ਪਟਾ ਕਿੱਦਾਂ ਲਾਉਣਾ, ਬੜਾ ਪਾਣੀ ਕੱਢਦਾ ਉਹ ਫਲਾਨੀ ਦੀ ਪਨੀਰੀ ਝੋਨੇ ਦੀ ਬੜੀ ਥੋੜੀ, ਉਹ ਲਾਉਣੀ ਕਿੱਦਾਂ ਆ? ਇਹ ਏਦਾਂ ਲੋਕ ਕਰਦੇ, ਕਰਨੀ ਨਹੀਂ ਚਾਹੀਦੀ। ਬੜੀ ਮਿਹਰਬਾਨੀ ਕਰਦਾ। ਥੈਂਕ ਯੂ ਬਾਈ ਜੀ। ਜਿਹੜਾ ਪੋਲੀਟੀਕਲੀ ਨਾ ਇੰਨੀ ਸ਼ਰਮ ਆਉਂਦੀ ਹੈ, ਕਮਿਊਨਿਟੀ ਦੇ ਬੰਦੇ ਜਿਹੜੇ ਲੀਡਰ ਕਹਾਉਂਦੇ ਨੇ, ਆਹ ਹੋਣ ਵਾਲੀਆਂ ਇਲੈਕਸ਼ਨਾਂ 'ਚ ਉਹ ਖੜੇ ਕਿਸੇ ਦੇ ਕੈਂਪੇਨ 'ਚ ਜਾ ਕੇ ਮਦਦ ਕਿਤੇ ਕਰਨ। ਆਹ ਕਰੈਕਟਰ ਆ ਤੁਹਾਡਾ? ਤੁਸੀਂ ਖੈਰ ਖੁਆਹ ਸਮਝਦੇ ਹੋ ਕਿਸੇ ਦੇ, ਉੱਥੇ ਤੁਸੀਂ ਖੜਦੇ ਹੋ, ਉੱਥੇ ਤੁਸੀਂ ਜਾਂਦੇ ਹੋ, ਪਰ ਮਦਦ ਤੁਸੀਂ ਦਿਲੋਂ ਕਿਸੇ ਦੀ ਹੋਰ ਕਰ ਰਹੇ ਹੋ। ਇਹ ਕੀ? ਉਹਦਾ ਹੁਣ ਜਵਾਬ ਪਤਾ ਕੀ ਹੋਵੇ? ਉਹਨੇ ਮੇਰੇ ਨਾਲ ਕੀਤੀ ਸੀ, ਇਹ ਜਵਾਬ ਆ। ਫਿਰ ਉਹਦੇ 'ਚ ਤੇ ਤੁਹਾਡੇ 'ਚ ਕੀ ਫਰਕ ਹੋਇਆ ਬਈ? ਖੜੋ ਜਿੱਥੇ ਖੜਨਾ ਹੈ, ਐਨ ਬਿੱਬ ਕੇ ਖੜੋ, ਲਾਈਨ ਖਿੱਚ ਕੇ ਖੜੋ ਵੀ ਮੈਂ ਇੱਥੇ ਹਾਂ, ਤੇ ਇਹ ਕੋਈ ਜਿੱਤੇ ਕੋਈ ਹਰੇ, ਮੈਂ ਇੱਥੇ ਮਦਦ ਕਰਦਾ। ਸਮਝ ਨਹੀਂ ਆਉਂਦੀ। ਅਸੀਂ ਇਹ ਰਾਜਨੀਤੀ ਇਹੋ ਜਿਹੀ ਆ? ਨਹੀਂ, ਇਸ ਤਰ੍ਹਾਂ ਨਹੀਂ ਹੈ ਰਾਜਨੀਤੀ। ਸਿੱਧਾ ਕਰਨਾ ਚਾਹੀਦਾ, ਜਿਹਦੇ ਨਾਲ ਤੁਹਾਡਾ ਸੰਬੰਧ ਹੈ ਉਹ ਨਾਲ ਰਹੋ, ਜਿਹਦੇ ਨਾਲ ਨਹੀਂ ਸੰਬੰਧ ਉਹਨੂੰ ਛੱਡ ਦਿਓ। ਸੋ ਪਹਿਲੇ ਘੰਟੇ ਦੇ ਵਿੱਚ ਆਪਾਂ ਗੱਲਬਾਤ ਜਿਹੜੀ ਕੀਤੀ ਹੈ, ਉਹਦੇ ਦੇ ਵਿੱਚੋਂ ਅਸੀਂ ਕਮਿਊਨਿਟੀ ਦੇ ਤੌਰ 'ਤੇ ਕੁਛ ਸਿੱਖ ਸਕੀਏ, ਕੋਈ ਗੱਲ ਕਰ ਸਕੀਏ, ਅਤੇ ਕਮਿਊਨਿਟੀ ਦੇ ਤੌਰ 'ਤੇ ਅਸੀਂ ਭਾਈਚਾਰੇ ਦੇ ਤੌਰ 'ਤੇ ਪਿਆਰ ਨਾਲ ਰਹਿ ਸਕੀਏ, ਬਹੁਤ ਜ਼ਰੂਰੀ ਹੈ। ਜਿਹਦਾ ਜਿਹੜਾ ਕੰਮ ਹੈ ਉਹਨੂੰ ਉਹ ਕੰਮ ਕਰਨ ਦੀਏ, ਆਪਾਂ ਆਪਣਾ ਕਰੀਏ। ਜੇ ਕਿਸੇ ਨੂੰ ਚੰਗਾ ਨਹੀਂ ਕਿਸੇ ਲਈ ਕਰ ਸਕਦੇ, ਮਾੜਾ ਨਾ ਕਰੀਏ। ਇਹ ਥੋੜ੍ਹੇ ਜਿਹੇ ਬੇਸਿਕ ਚੀਜ਼ਾਂ ਨੇ। ਨਹੀਂ, ਬੰਦਾ ਜਦ ਹਟਦਾ, ਕੁਦਰਤ ਦੇ ਖਿਲਾਫ ਜਾਂਦਾ ਹੈ, ਕੁਦਰਤ ਉਹਨੂੰ ਸਬਕ ਸਿਖਾਉਂਦੀ ਹੈ, ਝਟਕਾ ਦਿੰਦੀ ਹੈ। ਇਹ ਨਹੀਂ ਜਿਹੜੀ ਗੱਲ ਵੀ ਨਹੀਂ ਤੁਸੀਂ ਮਰਜ਼ੀ ਨਾਲ ਕਰਕੇ ਵੀ ਲੰਘ ਜਾਓ, ਇਸ ਤਰ੍ਹਾਂ ਨਹੀਂ ਹੁੰਦਾ। ਆਰਥਿਕਤਾ ਦੇ ਬਾਰੇ ਬੈਂਕ ਆਫ ਕੈਨੇਡਾ ਦੇ ਪਹਿਲੇ ਜਿਹੜਾ ਸਾਬਕਾ ਗਵਰਨਰ ਨੇ ਮਾਰਕ ਖਾਰਨੇ ਨੇ ਇਹ ਕਿਹਾ ਸੈਨੇਟ ਕਮੇਟੀ ਨੂੰ ਥਰਸਡੇ ਨੂੰ, ਅਤੇ ਕਿ ਸਾਡੇ ਲਈ ਬਹੁਤ ਔਖਾ ਇਕਨੋਮਿਕ ਸਮਾਂ ਆ ਰਿਹਾ। ਅਤੇ ਪਰ ਉਹਨਾਂ ਨੇ ਕਿਹਾ ਵੀ ਲਿਬਰਲ ਸਰਕਾਰ ਦਾ ਜਿਹੜਾ ਹੁਣ ਫਿਸਕਲ ਡਿਸਿਪਲਨ ਹੈ ਮਹਿੰਗਾਈ ਦੇ ਖਿਲਾਫ, ਅਤੇ ਪਰ ਉਹਨਾਂ ਨੇ ਕਿਹਾ ਵੀ ਆਰਥਿਕ ਮੰਦਵਾੜਾ ਜਿਹੜਾ ਗਲੋਬਲੀ ਹੈ ਅਤੇ ਕੈਨੇਡਾ ਦੇ ਵਿੱਚ ਵੀ ਹੋਏਗਾ। ਉਹ ਕਿੰਨਾ ਕੁ ਹੁੰਦਾ ਡਿਪੈਂਡ ਕਰਦਾ ਹੈ ਕਿਹੜੀ ਜਗ੍ਹਾ ਤੁਸੀਂ ਰਹਿੰਦੇ ਹੋ, ਇਹਦਾ ਬੜਾ ਫਰਕ ਹੈ। ਜਿਵੇਂ ਪਿਛਲਾ ਵੀ ਰਿਸੈਸ਼ਨ ਸਾਨੂੰ ਸਰੀ ਦੇ ਵਿੱਚ ਵੱਡਿਆਂ ਸ਼ਹਿਰਾਂ 'ਚ ਪਤਾ ਹੀ ਨਹੀਂ ਲੱਗਿਆ। ਰਾਜਨੀਤੀ ਦੇ ਵਿੱਚ ਸਥਿਰਤਾ ਅਤੇ ਰਾਜਨੀਤੀ ਦਾ ਪਲੜਾ ਇੱਕ ਦਿਨ 'ਚ ਕਿਵੇਂ ਘੁੰਮਦਾ। 44 ਦਿਨਾਂ ਦੀ ਪ੍ਰਧਾਨ ਮੰਤਰੀ ਬਣ ਕੇ ਜਿਹੜੀ ਟਰੱਸ ਨੇ ਰਾਜਨੀਤੀ ਦੇ ਵਿੱਚੋਂ ਪ੍ਰਧਾਨ ਮੰਤਰੀ 44 ਦਿਨ ਰਹੀ, ਰਿਜ਼ਾਈਨ ਕਰਤਾ। ਹੁਣ ਨਵਾਂ ਜਿਹੜਾ ਕਿਉਂਕਿ ਉਹਦੇ ਸੀਨੀਅਰ ਮਿਨਿਸਟਰ ਨੇ ਜਿਹੜੇ
ਉਹਨਾਂ ਨੇ ਰਿਜ਼ਾਈਨ ਕਰ ਦਿੱਤਾ ਸੀ ਟੈਕਸ ਪਾਲਿਸੀਜ਼ 'ਤੇ। ਹੁਣ ਨਵਾਂ ਜਿਹੜਾ ਪ੍ਰਧਾਨ ਮੰਤਰੀ ਚੁਣਿਆ ਜਾਣਾ। ਯੂਕਰੇਨ ਅਤੇ ਰਸ਼ੀਆ ਦੀ ਲੜਾਈ ਆ ਜਿਹੜੀ, ਉਹਦੇ 'ਤੇ ਅਮਰੀਕਾ ਅਤੇ ਰੂਸ ਦੇ ਰੱਖਿਆ ਮੰਤਰੀਆਂ ਨੇ ਆਪਸ ਵਿੱਚ ਗੱਲਬਾਤ ਕੀਤੀ ਹੈ। ਰੇਅਰ ਕਾਲ ਹੈ, ਇਹ ਪਹਿਲੀ ਵਾਰ ਹੋਈ ਹੈ, ਅਤੇ ਦੇਖਦੇ ਹਾਂ ਕਿਵੇਂ ਠੀਕ ਰਹੂ। ਅਤੇ ਅਫਰੀਕਾ ਦੇ ਵਿੱਚ ਬਹੁਤ ਮੰਦਾ ਹਾਲ ਹੈ। ਚੈਡ ਦੇ ਵਿੱਚ 70-80 ਬੰਦੇ ਮਾਰੇ ਗਏ ਨੇ। ਵਿਰੋਧੀ ਧਿਰ ਨੇ ਜਦ ਉੱਥੇ ਰੈਬਲ ਗਰੁੱਪਸ ਨੇ ਜਦ ਹੁਣ ਨਵੀਂ ਇੱਕ ਸਰਕਾਰ ਚੁਣੀ ਜਾ ਰਹੀ ਸੀ ਤਾਂ ਉੱਥੇ ਬੜੀ ਗੜਬੜ ਹੋਈ ਅਤੇ ਉਹਨਾਂ ਦਾ ਮੇਨ ਜਿਹੜਾ ਆਫਿਸ ਸੀ ਉਹਨੂੰ ਅੱਗ ਲਾਉਣ ਦੀ ਗੱਲਬਾਤ ਕੀਤੀ ਤਾਂ ਵਿਰੋਧੀਆਂ ਨੇ ਤਾਂ ਉੱਥੇ ਗੋਲੀ ਚੱਲੀ, 70 ਜਣੇ ਮਾਰੇ ਗਏ ਨੇ ਉੱਥੇ। ਚੈਡ ਦੇ ਵਿੱਚ ਹਾਲ ਬਹੁਤ ਮਾੜਾ ਅਤੇ ਬਾਕੀ ਹੜ੍ਹ ਅਤੇ ਬੁਰਕੀਨਾ ਫੈਸੋ ਦੇ ਵਿੱਚ ਸਾਰੇ ਮਤਲਬ ਉੱਧਰ ਦੀਆਂ ਖਬਰਾਂ ਵੀ ਵੱਡੀਆਂ ਨਹੀਂ ਆ ਰਹੀਆਂ, ਪਰ ਬਹੁਤ ਕੁਝ ਹੋ ਰਿਹਾ। ਪਾਕਿਸਤਾਨ ਦੇ ਵਿੱਚ ਵੀ ਰਾਜਨੀਤੀ ਬਹੁਤ ਜ਼ੋਰ ਕਰ ਰਹੀ ਹੈ। ਪ੍ਰਧਾਨ ਮੰਤਰੀ ਇਮਰਾਨ ਖਾਨ ਨੂੰ ਡਿਸਕੁਆਲੀਫਾਈ ਕਰਨ ਦੀ ਗੱਲਬਾਤ ਚੱਲ ਰਹੀ ਹੈ, ਪਰ ਦੇਸ਼ ਇਮਰਾਨ ਖਾਨ ਨਾਲ ਬਹੁਤ ਜੁੜ ਰਿਹਾ। ਜਿਹੜਾ ਹੜ੍ਹਾਂ ਨੇ ਬਹੁਤ ਮਾੜਾ ਹਾਲ ਕੀਤਾ ਹੈ। ਦੁਨੀਆ ਦੇ ਵਿੱਚ ਸਹਾਇਤਾ ਚਾਹੀਦੀ ਹੈ। ਪਾਕਿਸਤਾਨ ਦੇ ਵਿੱਚ ਹੜ੍ਹਾਂ ਨੇ ਬਹੁਤ ਬਰਬਾਦੀ ਜਿਹੜੀ ਉਹ ਲਿਆਂਦੀ ਹੈ। ਦੂਸਰੇ ਪਾਸੇ ਤੁਹਾਡੇ ਸੂਬੇ ਦੇ ਵਿੱਚ ਲੀਡਰ ਜਿਹੜੇ ਨੇ NDP BC NDP ਦੇ ਡੇਵਿਡ ਈਬੀ ਬਣ ਗਏ ਨੇ। ਉਹ ਪਹਿਲੇ 100 ਦਿਨਾਂ ਦਾ ਉਹਨਾਂ ਨੇ ਆਪਣਾ ਜਿਹੜਾ ਪਲਾਨ ਰੱਖਣਾ। 100 ਉਹਨਾਂ ਨੂੰ ਮੁੱਖ ਮੰਤਰੀ ਦੇ ਤੌਰ 'ਤੇ ਕੱਚ ਚੁਕਾਈ ਜਾਂਦੀ ਹੈ। ਇਹ ਪਤਾ ਲੱਗੇਗਾ ਵੱਧ ਤੋਂ ਵੱਧ ਹਫ਼ਤਾ ਹੋ ਸਕਦਾ, ਇੱਕ ਹਫ਼ਤੇ ਦੇ ਵਿੱਚ ਹੀ ਉਹਨਾਂ ਨੂੰ 100 ਚੁਕਾਈ ਜਾਵੇ। ਅਤੇ ਆਪਾਂ ਦੁਰਾਏ ਦਾ ਗਰੁੱਪ ਜਿਹੜਾ ਹੈ ਉਹ ਇਸ ਗੱਲ 'ਤੇ ਬਹੁਤ ਗੁੱਸੇ ਹੈ ਬਈ ਸਾਡੇ ਨਾਲ ਠੀਕ ਨਹੀਂ ਹੋਇਆ। NDP ਕਹਿ ਰਹੀ ਸੀ ਕਿ ਮੈਂਬਰ ਜ਼ਿਆਦਾ ਗ੍ਰੀਨ ਪਾਰਟੀ ਦੇ ਨੇ ਅਤੇ ਜਿਨ੍ਹਾਂ ਨੇ ਸਾਡੀ ਪਾਰਟੀ 'ਚ ਕੁਛ ਨਹੀਂ ਕੀਤਾ, ਜੇ ਉਹ ਕੱਲ੍ਹ ਨੂੰ ਇਲੈਕਸ਼ਨ ਜਿੱਤ ਕੇ ਸਿੱਧੀ ਮੁੱਖ ਮੰਤਰੀ ਬਣ ਜਾਂਦੀ ਹੈ ਤਾਂ ਇਹ ਗੜਬੜ ਹੈ। ਸੋ ਉਹਨਾਂ ਨੇ ਡਿਸਕੁਆਲੀਫਾਈ, ਚੀਫ ਇਲੈਕਟੋਰਲ ਆਫਿਸਰ ਨੇ ਜਿਹੜਾ ਉਹਨਾਂ ਨੂੰ ਡਿਸਕੁਆਲੀਫਾਈ ਕੀਤਾ। ਰਾਜਨੀਤੀ ਬੜੇ ਰੰਗ ਲੈ ਰਹੀ ਹੈ। ਫੈਡਰਲ ਦੇ ਵਿੱਚ ਜਿਹੜਾ ਘੱਟ ਗਿਣਤੀ ਦੀ ਸਰਕਾਰ ਆ, ਕਿੰਨਾ ਸਮਾਂ ਚੱਲਦੀ ਹੈ, 25 ਤੱਕ ਟਰਮ ਹੈ। ਇਹ ਡਿਪੈਂਡ ਕਰਦਾ ਕਿ ਪ੍ਰਧਾਨ ਮੰਤਰੀ ਅਤੇ ਜਗਮੀਤ ਸਿੰਘ ਦੀ ਆਪਸ ਵਿੱਚ ਜਿਹੜੀ ਅੰਡਰਸਟੈਂਡਿੰਗ ਆ ਉਹ ਕਿੰਨਾ ਕੁ ਚਿਰ ਚੱਲਦੀ ਹੈ। ਪ੍ਰਧਾਨ ਮੰਤਰੀ ਨੇ ਸਰੀ ਦੇ ਵਿੱਚ ਕੱਲ੍ਹ ਗੇੜਾ ਲਾਇਆ, ਫੰਡ ਰੇਜ਼ਿੰਗ ਉਹਨਾਂ ਦਾ ਹੋਇਆ। ਕਮਿਊਨਿਟੀ ਨੇ ਜਿਹੜਾ ਤਾਜ ਕਨਵੈਨਸ਼ਨ ਸੈਂਟਰ 'ਚ ਥਿਆੜੇ ਉਹਨਾਂ ਦੇ ਹਾਲ ਦੇ ਵਿੱਚ ਵਿਰੋਧ ਵੀ ਹੋਇਆ ਪ੍ਰਧਾਨ ਮੰਤਰੀ ਦਾ ਉੱਥੇ। ਅਤੇ ਸੁਖ ਧਾਲੀਵਾਲ ਹੁਣੀ MP ਦੇ ਤੌਰ 'ਤੇ ਆਪਣੇ ਪ੍ਰਧਾਨ ਮੰਤਰੀ ਦੇ ਨਾਲ ਰਹੇ ਅਤੇ ਹੁਣੇ ਹੀ ਉਹ ਚੋਣ ਲੜ ਕੇ ਹਟੇ ਨੇ। ਜਿੰਨੀ ਸਿਮਜ਼ ਉਹਨਾਂ ਨੇ ਵੀ ਆਪਣੀ ਵਿਕਟੋਰੀਆ ਨੌਕਰੀ ਦੁਆਰਾ ਸਾਂਭ ਲੈਣੀ ਹੈ। ਅਤੇ ਬਾਕੀ ਪ੍ਰਧਾਨ ਮੰਤਰੀ ਦਾ ਕੱਲ੍ਹ ਇੱਕ ਸਕੂਲ ਦੇ ਵਿੱਚ ਜਾਣਾ ਅਤੇ ਬੱਚਿਆਂ ਨਾਲ ਬਹਿਣਾ, ਇਹ ਦੀਵਾਲੀ ਦੇ ਸੰਬੰਧ 'ਚ ਉਹ ਆਏ ਸੀ। ਇੱਕ ਜਿਹੜੇ ਨੀਤੀ ਘਾੜੇ ਨੇ ਇਸ ਨੂੰ ਇਲੈਕਸ਼ਨ ਦੇ ਤੌਰ 'ਤੇ ਵੀ ਵੇਖ ਰਹੇ ਨੇ ਵੀ ਕਿਤੇ ਮੌਸਮ ਬਹਾਰ ਦੇ ਵਿੱਚ ਇਲੈਕਸ਼ਨ ਨਾ ਆ ਜਾਵੇ ਫੈਡਰਲ। ਅਤੇ ਇਸੇ ਤਰ੍ਹਾਂ ਹੀ ਡੇਵਿਡ ਈਬੀ ਦੇ ਬਾਰੇ ਵੀ, ਕਿਉਂਕਿ ਉਹ ਆਪਣਾ ਮੈਂਡੇਟ ਨਾ ਲੈ ਲੈਣ, ਸਿਰ 'ਤੇ ਗੱਲ ਹੋਏਗੀ ਜਾਂ ਨਹੀਂ ਇਹ ਹਾਲੇ ਕਹਿਣਾ ਔਖਾ ਹੈ। ਸੌਖੀਆਂ ਨਹੀਂ ਇਲੈਕਸ਼ਨਾਂ ਕਰਨੀਆਂ। ਇੱਕ ਤੁਹਾਨੂੰ ਜਾਂਦੇ ਜਾਂਦੇ ਖਬਰ ਗੱਲਬਾਤ ਪੌਲੀਆ ਉਹਨਾਂ ਨਾਲ ਸ਼ੁਰੂ ਕਰਨ ਤੋਂ ਪਹਿਲਾਂ ਦੱਸਾਂ ਕਿ ਅਸੀਂ ਪੰਜਾਬ ਦੇ ਵਿੱਚ ਸੋਚਦੇ ਹਾਂ ਕਿ ਕੌਮੀਅਤ ਤੌਰ 'ਤੇ ਸਾਨੂੰ ਘੱਟ ਗਿਣਤੀ ਦੇ ਤੌਰ 'ਤੇ ਸਾਡੇ ਪਾਣੀ ਅਤੇ ਟਾਕਾ ਅਤੇ ਪਾਣੀ ਸਾਡਾ ਬਰਬਾਦ ਕਰ ਦਿੱਤਾ, ਪੋਲਿਊਟ ਕਰ ਦਿੱਤਾ। ਤੁਹਾਨੂੰ ਮੈਂ ਅੱਜ ਇੱਕ ਗੱਲ ਸੁਣਾਉਣਾ ਬਈ ਉੱਤਰ ਪ੍ਰਦੇਸ਼ 'ਚ ਕੀ ਹੋ ਰਿਹਾ। ਅਤੇ ਗੰਗਨੌਲੀ ਦਾ ਜਿਹੜਾ ਏਰੀਆ, ਉੱਥੇ ਹਰ ਘਰ ਦੇ ਵਿੱਚ 100-125 ਕਿਲੋਮੀਟਰ ਆ ਦਿੱਲੀ ਤੋਂ ਇਹ ਗੰਗਨੌਲੀ, ਜਿੱਥੇ ਹਰ ਘਰ 'ਚ ਇੱਕ ਕੈਂਸਰ ਦਾ ਮਰੀਜ਼ ਹੈ।
5000 ਦੇ ਕਰੀਬ ਉੱਥੇ ਦੀ ਵਸੋਂ ਆ, 180 ਕਿਲੋਮੀਟਰ ਆ ਰਾਜਧਾਨੀ ਤੋਂ। ਪਾਣੀ ਪਲਿਊਟ ਕਰ ਦਿੱਤਾ। ਜਿਹੜੇ ਨਾ ਪੰਜਾਬ ਦੇ ਵਿੱਚ ਪੈਸੇ ਵਾਲੇ ਪੰਜਾਬ ਨੂੰ ਉਜਾੜ ਰਹੇ ਨੇ, ਉਹੀ ਲੋਕ ਨੇ ਜਿਹੜੇ ਉਹ ਬਾਕੀ ਸੂਬੇ ਦੇ ਪੈਸੇ ਵਾਲੇ ਨਾਲ ਕਿਸੇ ਨਾਲ ਮਤਲਬ ਨਹੀਂ ਹੈ। 71 ਬੰਦੇ ਗੰਗਨੌਲੀ ਦੇ ਵਿੱਚ ਮਾਰੇ ਗਏ ਨੇ 2013 ਤੋਂ 18 ਤੱਕ, ਨੈਸ਼ਨਲ ਗ੍ਰੀਨ ਟ੍ਰਾਈਬਿਊਨਲ ਨੇ ਕਿਹਾ। ਪਾਣੀ ਉੱਥੇ ਦੇ ਜਿਹੜੇ ਯਮਨਾ ਦੀਆਂ ਇਹ ਛੋਟੀਆਂ ਟ੍ਰਾਈਬਿਊਟਰੀਜ਼ ਨੇ, ਛੋਟੇ ਦੇ ਉਹਦੇ ਜਿਹੜੇ ਨਦੀਆਂ ਜਾਂ ਨਾਲੇ ਕਹਿ ਲਓ, ਉਹ ਸਾਰੇ ਪੋਲਿਊਟ ਹੋ ਗਏ। ਕ੍ਰਿਸ਼ਨਾ ਜਿਹੜਾ ਦਰਿਆ ਉਹਦੇ ਆਲੇ ਦੁਆਲੇ, ਅਤੇ ਪਾਣੀ ਜਿਹੜਾ ਉਹਦੇ ਵਿੱਚ ਸ਼ੂਗਰ ਮਿੱਲ ਵਾਲਿਆਂ ਨੇ, ਉਸ ਤੋਂ ਬਾਅਦ ਡਾਈ ਇੰਡਸਟਰੀ ਨੇ ਸਿੱਟਤਾ ਜਾ ਕੇ ਅਤੇ ਉਜਾੜਤਾ। ਮਤਲਬ ਬਹੁਤ ਬੁਰਾ ਹਾਲ ਹੈ ਅਤੇ ਲੋਕ ਮਰ ਰਹੇ ਨੇ। ਸੋ ਇਹ ਨਹੀਂ ਹੈ ਕਿ ਇਹ ਇਕੱਲਾ ਜਿਹੜਾ ਹੈ ਇਕੱਲਾ ਪੰਜਾਬ ਦੇ ਵਿੱਚ ਹੀ ਹੈ। ਇਹ ਸਮਝਣ ਦੀ ਲੋੜ ਹੈ ਕਿ ਪੈਸੇ ਵਾਲਿਆਂ ਨੇ ਇੰਡਸਟਰੀਅਲ ਪੋਲਿਊਸ਼ਨ ਆ ਜਿਹੜਾ ਅੜਾਤਾ, ਬੁਰਾ ਹਾਲ ਕਰਤਾ। ਗੰਗਾ ਅਤੇ ਯਮੁਨਾ ਦੀਆਂ ਇਹ ਜਿਹੜੀਆਂ ਕਾਲੀ, ਕ੍ਰਿਸ਼ਨਾ, ਹਿੰਡੌਨ, ਇਹ ਦਰਿਆ ਨੇ। ਮੇਰਠ, ਬਾਗਪਤ, ਸਹਾਰਨਪੁਰ, ਗੌਤਮ ਬੁੱਧ ਨਗਰ, ਗਾਜ਼ੀਆਬਾਦ, ਇਹ ਜ਼ਿਲ੍ਹਿਆਂ ਦੇ ਵਿੱਚ ਲੋਕ ਬਹੁਤ ਬੁਰੇ ਹਾਲਾਂ 'ਚ ਨੇ। ਉਹ ਪਾਣੀ ਜਿਹੜਾ ਹੈ ਧਰਤੀ 'ਚ ਜੀਰ ਗਿਆ ਅਤੇ ਨਲਕਿਆਂ ਦੇ ਵਿੱਚੋਂ ਪਾਣੀ 'ਚੋਂ ਜ਼ਹਿਰ ਆ ਰਹੀ ਹੈ, ਲੋਕ ਮਰ ਰਹੇ ਨੇ। ਇਹ ਸਲਾਟਰ ਹਾਊਸ ਨੇ, ਦੇਖੋ ਤੁਸੀਂ ਸਲਾਟਰ ਹਾਊਸ ਕਿਹੜੇ ਨੇ। ਸਲਾਟਰ ਹਾਊਸ ਦੇ ਵਿੱਚ ਸਲਾਟਰ ਹਾਊਸ ਉਹਨਾਂ ਨੂੰ ਵੱਡਿਆਂ ਨੂੰ ਕਹਿੰਦੇ ਜਿਹੜੀ ਬੀਫ ਇੰਡਸਟਰੀ ਹੈ। ਸ਼ੂਗਰ ਮਿਲ, ਸਲਾਟਰ ਹਾਊਸ, ਪੇਪਰ ਮਿਲ, ਡਾਈ ਮੇਕਿੰਗ ਇੰਡਸਟਰੀ, ਡਿਸਟਿਲਰੀਜ਼, ਸਾਰਾ ਕੁਛ ਆਪਣਾ ਪਾਣੀ ਹੈ ਜਿਹੜਾ ਇਹਨਾਂ ਦਰਿਆਵਾਂ 'ਚ ਪਾ ਰਹੇ ਨੇ। ਸੋ ਜਦ ਕਦੇ ਸਿੱਖ ਇਹ ਗੱਲ ਤੇ ਕਹਿੰਦੇ ਨੇ ਨਾ ਵੀ ਸਾਨੂੰ ਟਾਰਗੇਟ ਕੀਤਾ ਗਿਆ ਸੈਂਟਰ ਵੱਲੋਂ, ਆ ਦੇਖ ਲਓ ਯੂਪੀ ਦਾ ਹਾਲ, 110 ਕਿਲੋਮੀਟਰ ਆ, ਆਹ ਕੁਛ ਚੱਲ ਰਿਹਾ। ਸੋ ਇਹਦੇ 'ਤੇ ਹੁਣ ਕੋਈ ਨਹੀਂ ਪੁੱਛ ਰਿਹਾ। ਦੇਖ ਲਓ, ਮਤਲਬ ਮਰ ਰਹੇ ਨੇ ਬੰਦੇ ਅਤੇ ਪੰਚਾਇਤਾਂ ਉੱਥੇ ਦੀਆਂ ਬੈਠੀਆਂ ਨੇ। ਇਹਨੂੰ ਅੱਜ ਅਲ ਜਜ਼ੀਰਾ ਨੇ ਛਾਪਿਆ, ਬਹੁਤ ਵੱਡਾ ਆਰਟੀਕਲ ਹੈ, ਪੜ੍ਹਨ ਵਾਲਾ ਪਲੀਜ਼। ਹਾਊ ਰਿਵਰ ਪੋਲਿਊਸ਼ਨ ਇਜ਼ ਕਿਲਿੰਗ ਪੀਪਲ ਇਨ ਐਨ ਇੰਡੀਅਨ ਵਿਲੇਜ, ਗੰਗਨੌਲੀ ਪਿੰਡ ਹੈ। ਸੋ ਇਹ ਬਿਲਕੁਲ ਹੁਣ ਅਗਰ ਸਾਰੇ ਬੱਚੇ ਅਪਾਹਜ ਪੈਦਾ ਹੋ ਰਹੇ ਨੇ, ਮਤਲਬ ਕੁਝ ਨਹੀਂ ਹੈ। ਹੁਣੇ ਗੱਲਬਾਤ ਆਪਾਂ ਸ਼ੁਰੂ ਕਰਦੇ ਹਾਂ। ਕੰਜ਼ਰਵੇਟਿਵ ਪਾਰਟੀ ਦੇ ਲੀਡਰ ਐਂਡ ਲੀਡਰ ਆਫ ਆਪੋਜੀਸ਼ਨ ਆਨਰੇਬਲ ਪੀਰੇ ਪੋਲੀਐਵ ਦੇ ਨਾਲ ਗੱਲਬਾਤ ਸ਼ੁਰੂ ਕਰਦੇ ਹਾਂ ਅਤੇ ਉਹਨਾਂ ਨੂੰ ਉਹਨਾਂ ਦਾ ਲੀਡਰ ਬਣ ਕੇ ਅਤੇ ਕਿਹੜੇ ਇਸ਼ੂ ਨੇ ਜਿਨ੍ਹਾਂ ਦੇ ਬਾਰੇ ਉਹ ਗੱਲਬਾਤ ਕਰਨੀ ਚਾਹੁੰਦੇ ਨੇ, ਅਤੇ ਹੁਣੇ ਗੱਲਬਾਤ ਸ਼ੁਰੂ ਕਰਦੇ ਹਾਂ ਜੀ। ਮੈਂ ਜ਼ੂਮ 'ਤੇ ਕੋਸ਼ਿਸ਼ ਕਰ ਰਿਹਾ ਸੀ ਪਰ ਕੋਈ ਨਾ ਕੋਈ ਇਸ਼ੂ ਸੀ, ਗੱਲਬਾਤ ਨਹੀਂ ਸੀ ਹੋ ਰਹੀ। ਮਿਸਟਰ ਪੋਲੀਐਵ, ਗੁੱਡ ਮਾਰਨਿੰਗ। ਆਈ ਐਮ ਸੌਰੀ ਵੀ couldn't get through Zoom. Hello there. Yes. Thank you, and thank you for joining. Excellent. Happy to do it. Thank you so much, and I'm really sorry we couldn't get through the Zoom, and thank you again. I'm happy to join you, sir. Thank you. Let us start with your leadership campaign. Get us through that journey now as a role of leader, sitting in House of Commons, across the aisle, and day-to-day business there. How you are feeling now? I feel great. We're putting Canadians first, fighting for their paychecks, their savings, their homes, their country. As you know, Harjit, Canadians are suffering right now with 40-year highs in inflation, with a 32% increase in violent crime. House prices have doubled and our young people are stuck living in their parents' basements. It's not going well in Canada today, but we have a strong conservative opposition fighting to make things right, and I'm glad to be part of that. Lately, while I was following you in question period, there was a term, triple taxes. What are those? Can you elaborate more? Well, the Trudeau government, with the support of the NDP, wants to triple the carbon tax, which will increase home heating, gas, the cost of everything, really. As you know, British Columbia has its own carbon tax, but the federal government
led by Justin Trudeau in his coalition with the NDP, want to force BC to triple that tax. That will raise gas prices, home heating is going to go up, and then all of the groceries will become more expensive because, of course, they have to be produced by farmers and delivered by truckers, all of whom will be paying higher taxes. So this triple tax will mean more expenses for the average Canadian family, which they can't afford right now. So we have to stop this triple tax, and that's why Conservatives are launching petitions and raising the alarm bell in the House of Commons. We want Canadians to be able to keep the heat on at their homes, so we're going to keep the heat on the government. Mr. Poilievre, there is a news also that Liberal government is going to put $4.7 billion for Canadian families. How that is? Well, their plans, they've got a number of proposals. One is to rebate some of people's GST, and we supported that because it allows some people to save their homes before they go bankrupt. But it won't. It's not enough to solve the problem. We have to stop out of control inflation. Inflation is at a 40-year high. The reason is the cost of government is driving up the cost of living. $500 billion of inflationary deficits mean more money buying fewer goods, which leads to higher prices. Inflationary taxes increase the cost of businesses and workers to create those goods. The more Liberals spend, the more things cost. It's just inflation. That said, we can reverse this. I'm proposing the government cap its spending and cut its waste, that we phase out the deficit and cancel the tax increases, and then we remove red tape to speed up building permits in Canada so we can grow more food, build more homes, and produce more energy here in Canada. So instead of creating more cash, let's create more of what cash buys. Food, homes, energy. And another issue I would like to bring your attention, in Financial Post, there was an article from one of their long-term minister, Navdeep Bains, and another co-writer with him is Elder C. Marcus. They were saying that 80% of our large employers don't have talented, skilled workers. We are running out of it. How you take this? Well, first we have to reward work in this country. Right now we punish people for working. You know, if you're a single mother with 3 kids and you earn $55,000, if you go out and earn another dollar, you lose 80 cents of it to clawbacks and taxes. So you're punished for earning money in this country, and therefore fewer people want to go out and are able to make the sacrifice to go out and earn more. We need to reform our tax system and our benefits to reward work. Secondly, we need to speed up economic immigration, make it easier for businesses, farmers who spot a talented future immigrant to sponsor them here on a work permit and then quickly convert that work permit into a permanent residency and eventually citizenship. So we bring in immigrants to fill these job opportunities. It's good for them to earn big paychecks and bring their families here eventually, and that we can have a bigger, stronger economy for all of us. And on these policies, I would like to suggest there, to grow our GDP, we need the highest quality of immigration. What about offering master's and PhD students in fields such as data sciences, artificial intelligence, biotech, and immediate PR upon their graduation? And while these students attend schools, they would get unrestricted permission to work. Do you agree with this? Yes, I do. I think that I think the government has made that announcement, but I believe that a long time ago that the cap on the work hours for students who want to work more was unhelpful. I don't think anybody should be forced to work more, but if they choose to go more than 20 hours, there should be no rule preventing it. Mr. Poilievre, a few days ago, a fifth estate documentary from CBC showed how young students from Punjab, from my home province, are becoming victim of deception, exploitation by snake oil immigration consultants, 3-room colleges, and evil employers.
How do you plan to restructure the student visa policies? Okay, well, student visas, first of all, we have to remove the regulatory red tape and simplify and streamline the process. Second, we need to make it simpler for students who come here on a visa to eventually become permanent residents and citizens. We need students. They're the perfect age. They're young. Yes. They're educated, and they are, they graduate, let's say they're 22 years old. They have 40 years of their work life ahead of them. They're exactly the types of people we need in Canada. Hardworking, law-abiding, intelligent, great future Canadians. So let's make that dream a reality for them and for us. And in our last interview, you were talking about faith-based organizations. Canadians must ensure the students are fully integrated into Canadian society and don't form their ghettos. We are well aware of ghettos. This is not a fancy word. And how these faith-based organizations, gurdwaras and churches, play in welcoming role. Do you have idea? Do you have some suggestions on this? Well, listen, I think that it's wonderful that we have freedom of religion in Canada, that people of all different backgrounds can practice their faith without discrimination and without interference from the government. That's why so many people come here. They can be, it doesn't matter if your name is Singh or Smith, Martin or Mohammed. You can practice the faith you choose and gather with your fellow congregants to enjoy and celebrate in that faith. And we need this to be the freest country in the world for people of all religions to enjoy that for themselves, enjoy their worship and their fellow worshipers. Another issue is health care. I've been going through from last 3 days. One of our sister from our community gave birth in Surrey Memorial Hospital 3 days ago, and she was forcibly discharged from that unit because they need another patient to get in. It's none of any nurses or doctors' fault because infrastructure issue. And once she got out, she had pain due to her stitches, and her beautiful baby had some symptoms of jaundice. So she's alone. Her husband is in Punjab. She's trying to get her husband on visit visa, and she applied for her PR also. Local 2 MPs, she was back and forth. Finally, because she moved from Calgary, I would like to give appreciation also one of your finance critic, Jasraj Hallan. Finally, she got Jasraj Hallan. Jasraj immediately helped her. So we are collapsing our healthcare system. What would like you to say on that? Well, these are the kinds of heartbreaking stories that we're hearing right across the country. The healthcare system is collapsing for a number of reasons. One of the reasons is that we basically don't have enough medical professionals, whether it's doctors or nurses. And one solution that I've offered is that we need to speed up the recognition of foreign credentials so that immigrant doctors and nurses can get licenses to practice. So my goal is to sign a voluntary deal with the provinces that they should set a 60-day standard. Within 60 days of an immigrant professional applying to work in their field, they should have a yes or no based on their tested abilities, not based on where they come from. And that we should work to allow future immigrants to begin working on their credentials before they even get to Canada by providing them with study modules abroad. So when they're in the application phase of immigrating to Canada, they can also be preparing to get a license when they arrive, and they can get immediately to work. I'm also going to back up 30,000 small study loans that will allow immigrants to, if they have to, take some time off work, study up to the Canadian standard, and then work in the profession for which they were trained in their birth country. So these are some ideas I have to bring more medical professionals into the system so that people can actually get the care they need.
As for, I think the other part of the case, if I understood it right, is that the lady was not able to have her husband come on a visitor visa. Is that, do I have that right? Yeah. Yeah, we've got this massive backlog. And, it's amazing. We have the same number of public servants in the system, but somehow they're not able to process the backlog that is built up. It's not good enough to blame COVID anymore. COVID was, the lockdowns were 2 years ago. Most of the immigration processing work is public servants were able to do it from home via their intranet services. So there's no excuse for this monstrous delay that immigrants are experiencing when they're trying to apply for visitor visas for their family or refugee claims or any other thing. These things need to be sped up, and our system needs to be put back on pace rather than the slow motion that leads to so many heartbreaking tragedies. And how you will fix it if you become Prime Minister? Well, it's time to have a Prime Minister that rolls up his sleeve and does the real work of government. Because right now we have a Prime Minister who's not interested in that. He's interested in the show business. Photo ops, fancy hashtags, and celebration of his personality rather than sitting down, rolling up his sleeves, and getting the job done. I will get my public servants focused on results. I will tell them this is a backlog that is unacceptable, and I will be monitoring it every single week for progress, and I will insist that the deputy ministers push the officials to get through the backlog and get people the answers they deserve. I would like to discuss this Arrive Can Also app. You were asking again and again in question period about 54 million price tag for Arrive Can app, and you were asking about the subcontractors list. And Mr. Prime Minister is not giving that answer. What is the story behind? Well, that's what we want to find out. First of all, Trudeau said this app was only going to cost $80,000. Now it's cost $54 million. There's about a dozen contractors who got multi-million-dollar contracts to build this thing. And it still does. And in the end, it didn't work. And so we tried to figure out who got the money, and we found that some of the companies didn't even have a head office. They just listed a home address. They got $9 million. One company got $9 million in contracting. They don't even have an office. They operate out of their home. And I don't know what kind of home-based business does $9 million of business with the government. And so today we had even worse revelation. We found out one of the companies on the list that the government said got a $1.2 million contract. They came out and said, we didn't get the money. We didn't do the work. We have nothing to do with this. They don't understand why the Trudeau government is saying they got the money. So the question is, where did the $1.2 million go? And if money is flying out the door like this they've lost track of where it went, how much of the rest of the federal government's dollars are being completely wasted and squandered while Canadians can't afford food on their table? Another international news, OPEC countries want to cut their crude oil, and U.S. is asking again and again for Saudi Arabia, and we have our own fossil fuel based in Fort Mac, and we have all natural gas, and there's terminal under construction at Kitimat in BC. You are planning on that. How we can ship this oil and gas to Atlantic coast so they can go for international market, and what are those plans? Well, first of all, every time Justin Trudeau kills an energy project, dictators around the world celebrate because it means that they get to dominate the energy market while Canadian workers are left out in the cold. So what I propose is that we allow our energy sector to grow and grow greener by incentivizing reductions in greenhouse gases among the largest companies so that they can bring our oil to surface and produce it and upgrade it with the lowest emissions of any country on earth. And that will allow us to displace dirty foreign dictator oil while protecting the environment at the same time. The International Energy Agency says that the world will consume 60 to 100 million barrels of oil every day for the next 20 years. We want that to be Canadian oil, not dictator oil. So I would propose to remove the government gatekeepers
to replace Trudeau's anti-energy law with a new law that protects the environment, consults First Nations, but gets things built so that we can supply the world with the most ethical and environmentally responsible oil and gas for as long as the world needs it. As we are running end of our interview for today's time, you are running for the highest office in Canada. The role requires decisiveness. Please share with our listener some examples of your ability and willingness to decisive. Yes, well, I've been very decisive and clear that I would reverse the tax increases that the Trudeau government, with the help of the NDP, is imposing. I will cap government spending and cut government waste so that we can phase out the deficits that are causing inflation. I'll remove the government gatekeepers that are preventing our energy workers from producing oil and gas and other valuable minerals, and instead replace it with solid rules that help our environment. And I will encourage our farmers to produce more homegrown food here in Canada so that we have more affordable groceries for our people. These are all some of the decisive steps that I'm going to take. My purpose, Harjit, is to put your listeners first. Their paychecks, their savings, their homes, and their country. This all depends upon trust. How do you decide whom to trust? And how does someone earn your trust? Well, through their conduct. You watch what they do and say, and you listen to them and determine whether or not they have earned it. And when I get to know a person and look them in the eye, and I can trust that they are doing politics for the right reasons, then I trust them and make them a part of my team. You know, I was very proud to bring Jasraj Halan and the great Tim Uppal on as part of my team of trust. Jasraj, as you know, is my new Shadow Minister of Finance. Yes, one of the most important roles in the entire government. Then you have Tim Uppal, who is my deputy leader. Both are proud members of the South Asian community, and both have my trust, and that's why they are in my shadow cabinet. Communities say and feel thank you to you because our two Sikhs with the turban sitting beside you, and we are hopeful for this nation, as Trudeau also got Sikh politicians in his cabinet. And Monday is Diwali. Diwali is from our Hindu brothers and sisters, and Bandi Chhor Divas is from Sikhs, and our sixth Guru fought to the evils and stood for truthness. And thank you again for joining us. Looking forward to get you in studio, and I apologize again not to get through Zoom and wasted some minutes. No problem. Can I just say I want to wish everybody a wonderful Diwali. And Bandi Chhor Divas. Yes. Bandi Chhor Divas, on behalf of Tim Uppal and Jasraj Halan and the entire Conservative team, we will be attending celebrations across the country, and I hope that everyone has a lively, rejuvenating Diwali festival, and that it is a time to celebrate the triumph of good over evil and freedom over oppression, and that in the end all will be made right. Mr. Poilievre, thank you again for joining us from your busy schedule, and our heartiest wishes to you and to your family on this great occasion on Monday. Wish you all the best. Thank you. Thank you very much, Harjit. Wonderful to be with you. I look forward to seeing you when I'm out west. Bye now. Thank you. Bye-bye. ਪੀਰੇ ਪੌਲੀਐਵ ਗੱਲਬਾਤ ਕਰ ਰਹੇ ਸੀ ਜੀ, ਉਹਨਾਂ ਨਾਲ ਸਾਰੇ ਵਿਸ਼ੇ ਸਾਡੇ ਬੱਚਿਆਂ ਦੇ ਜਿਹੜੇ ਮੈਂ ਟੱਚ ਕੀਤੇ, ਉਹਨਾਂ ਦਾ ਰੋਲ ਤੇ ਟ੍ਰਿਪਲ ਟੈਕਸ ਦੀ ਉਹ ਗੱਲ ਕਰ ਰਹੇ ਨੇ, ਕਾਰਬਨ ਟੈਕਸ ਦੀ, ਐਮਪਲੋਇਮੈਂਟ ਇੰਸ਼ੋਰੈਂਸ CPP ਅਗਲੇ ਸਾਲ ਵਧਣ ਜਾ ਰਹੀ ਹੈ, ਉਹਦੇ ਬਾਰੇ ਉਹ ਗੱਲ ਕਰਦੇ ਨੇ। ਅਤੇ ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਪਲੀਜ਼ ਕੁਐਸਚਨ ਪੀਰੀਅਡ ਨੂੰ ਵਾਚ ਕਰੋ YouTube 'ਤੇ। ਅਫੀਸ਼ੀਅਲ ਜਿਹੜੀ ਆਪੋਜੀਸ਼ਨ ਹੈ, ਆਪੋਜੀਸ਼ਨ ਦਾ ਜਿਹੜਾ ਲੀਡਰ ਹੈ, ਉਹਨੂੰ ਸਰਕਾਰ ਤੋਂ ਸਵਾਲ ਕਿਸ ਤਰ੍ਹਾਂ ਪੁੱਛਣੇ ਚਾਹੀਦੇ ਆ। ਮਿਸਟਰ ਪੌਲੀਐਵ ਨੂੰ ਤੁਸੀਂ ਪਲੀਜ਼ ਵਾਚ ਕਰਿਓ,
ਤੇ ਮਿਸਟਰ ਟਰੂਡੋ ਆਪਣੀ ਐਬਿਲਿਟੀ ਜਵਾਬ ਦਿੰਦੇ ਨੇ, ਸਰਕਾਰ 'ਚ ਰਹਿੰਦਿਆਂ ਬਹੁਤ ਕੰਮ ਨੇ ਜਿਹੜੇ ਸਾਰੇ ਸਹੀ ਨਹੀਂ ਹੁੰਦੇ, ਐਂਟੀ ਇਨਕੰਬੈਂਸੀ ਹੁੰਦੀ ਹੈ। ਪਰ ਉਹ 2015 ਦੇ ਪ੍ਰਾਈਮ ਮਿਨਿਸਟਰ ਨੇ, 7 ਵਰ੍ਹੇ ਹੋ ਗਏ। ਉਹਨਾਂ ਤੋਂ ਬਾਰ-ਬਾਰ ਇਹ ਪੁੱਛਿਆ ਗਿਆ ਗਵਰਨਮੈਂਟ ਦੇ ਵਿੱਚ ਜਦ ਤੁਸੀਂ ਆਉਣੇ ਹੋ ਤਾਂ ਸਾਡੇ ਸਕਿਲਡ ਵਰਕਰ ਕੈਟੇਗਰੀ 'ਚ ਕਿਵੇਂ ਆਉਣਗੇ, ਬੰਦੇ ਕਿਵੇਂ ਆਉਣਗੇ, ਤੇ ਨਾਲ ਉਹਨਾਂ ਜਿਹੜੀ ਵੱਡੀ ਗੱਲ ਕਰ ਰਹੇ ਨੇ ਫੋਰਨ ਕ੍ਰੈਡੈਂਸ਼ੀਅਲਸ ਨੂੰ ਸਰਟੀਫਾਈਡ ਕਰਨ, ਉਹ ਬਹੁਤ ਇੱਕ ਵੱਡਾ ਇਸ਼ੂ ਹੈ। ਉਹ ਕਹਿੰਦਾ ਮੈਂ ਫਿਕਸ ਕਰਾਂਗਾ, ਬੈਕਲੌਗ ਹੈ ਸਾਡਾ ਫੋਸਲ ਫਿਊਲ ਇੰਟਰਨੈਸ਼ਨਲ ਮਾਰਕੀਟ 'ਚ ਕਿਵੇਂ ਜਾਊ, ਉਹ ਉਹਨਾਂ ਨਾਲ ਗੱਲ ਕੀਤੀ। ਅਤੇ ਸਾਡੇ ਗੁਰਦੁਆਰਾ ਚਰਚ ਨਵੀਂ ਕਮਿਊਨਿਟੀ ਨਾਲ ਇੰਟੀਗ੍ਰੇਟ ਕਿਵੇਂ ਹੋ ਸਕਦੇ ਨੇ, ਸਾਡੇ ਵਿਦਿਆਰਥੀਆਂ ਦਾ ਗੈਟੋ ਨਾ ਬਣੇ। ਇੱਕ ਭੈਣ ਜੀ ਜਿਹੜੀ ਪਿਛਲੇ 2 ਦਿਨਾਂ ਤੋਂ ਦੁਖੀ ਆ, ਇਕੱਲੀ ਹੈ, ਜਿਸ ਨੇ ਬੇਬੀ ਨੂੰ ਜਨਮ ਦਿੱਤਾ, ਪਰ ਜਗ੍ਹਾ ਨਾ ਹੋਣ ਕਰਕੇ ਸਰੀ ਮੈਮੋਰੀਅਲ ਹੌਸਪੀਟਲ 'ਚੋਂ ਦੂਜੇ ਦਿਨ ਉਹਨੂੰ ਡਿਸਚਾਰਜ ਕੀਤਾ ਗਿਆ। ਸਟਿਚਸ ਦੇ ਵਿੱਚ ਪੇਨ ਹੋ ਗਈ। ਉਹਨੇ ਕਿਹਾ ਮੈਨੂੰ ਮੋਰਫੀਨ ਦੇ ਦਿਓ। ਉਹ ਕਹਿੰਦੇ ਅਸੀਂ ਮੋਰਫੀਨ ਨਹੀਂ ਤੈਨੂੰ ਦੇ ਸਕਦੇ ਜਾਂ ਤੂੰ ਘਰੇ ਜਾਣਾ। 2 ਦਿਨ ਐਮਰਜੈਂਸੀ ਆਉਂਦੀ ਰਹੀ। 2 ਦਿਨ ਬੱਚੇ ਤੋਂ 1 ਦਿਨ ਬਾਅਦ ਜਵਾਕ ਨੂੰ ਪੀਲੀਏ ਦਾ ਥੋੜ੍ਹਾ ਜਿਹਾ ਨੁਕਸਾਨ ਸੀ, ਬੱਚੇ ਨੂੰ ਲੈ ਕੇ, ਅਤੇ ਫੈਮਿਲੀ ਡਾਕਟਰ ਨਹੀਂ ਹੈ ਕੋਲ। 10 ਲੱਖ ਬੰਦਿਆਂ ਕੋਲ ਫੈਮਿਲੀ ਡਾਕਟਰ ਨਹੀਂ BC ਦੇ ਵਿੱਚ, ਅਤੇ ਡਾਕਟਰ ਸਾਡੇ ਚਲਾਉਂਦੇ ਫਿਰਦੇ ਨੇ ਊਬਰ, ਸਾਡੇ ਫਿਰਦੇ ਨੇ ਸਿਕਿਉਰਿਟੀਆਂ 'ਤੇ। ਅਤੇ ਇਵੈਂਚੁਅਲੀ ਉਹ ਕਹਿੰਦੀ ਵੀ ਮੇਰਾ ਘਰ ਵਾਲਾ ਹੀ ਸੱਦ ਦਿਓ। ਮੈਂ ਉਹਨੂੰ PR ਵੀ ਅਪਲਾਈ ਕੀਤੀ ਆ, ਵਿਜ਼ਿਟ ਵੀਜ਼ਾ ਸੱਦ ਦਿਓ, ਆਈ ਐਮ ਅਲੋਨ। ਲੋਕਲ MPਆਂ ਦੇ ਦਫ਼ਤਰਾਂ ਉਹਨੇ ਕੱਢੇ, ਗੱਲ ਨਾ ਬਣੀ। ਫਿਰ ਕੈਲਗਰੀ 'ਚ ਜਸਰਾਜ ਹੱਲਣ, ਕਿਉਂਕਿ ਕੈਲਗਰੀ ਮੂਵ ਹੋਏ ਸੀ, ਉਹਨੇ ਮੁੰਡੇ ਨੇ ਮਦਦ ਕੀਤੀ। ਇਹ ਵੀ ਉਹਨਾਂ ਨਾਲ ਸਵਾਲ ਕੀਤਾ। ਲਓ ਜੀ, ਸੋਮਵਾਰ ਨੂੰ ਮੁੜਦੇ ਹਾਂ ਫਿਰ, ਅਤੇ ਤੁਹਾਡੇ ਨਾਲ ਗੱਲਬਾਤ ਹੋਏਗੀ ਦੀਵਾਲੀ ਦੀ। ਮੇਰੇ ਤੋਂ ਬਾਅਦ ਹੁਣੇ ਦਾ ਨਵਜੋਤ ਢਿੱਲੋਂ ਸ਼ੋਅ। ਰੱਬ ਰਾਖਾ।